ਅਸਲਾਮੁਅਲੈਕੁਮ ਜੀ। ਵਾਲੈਕੁਮ ਸਲਾਮ। ਕੀ ਹਾਲ ਚਾਲ ਹੈ? ਅਲਹਮਦੁਲਿਲਾਹ ਰੱਬਿਲ ਆਲਮੀਨ। ਕੀ ਨਾਮ ਆਪਣਾ ਜੀ? ਮੁਹੰਮਦ ਇਕਬਾਲ। ਮੁਹੰਮਦ ਇਕਬਾਲ ਸਾਹਿਬ, ਤੁਹਾਡੇ ਅੱਬਾ ਜੀ ਦਾ ਕੀ ਨਾਮ? ਗੁਲਾਮ ਅਹਿਮਦ ਜੀ। ਗੁਲਾਮ ਅਹਿਮਦ। ਅਤੇ ਆਪਣੀ ਕੌਮ ਕਿਹੜੀ? ਰਾਈ। ਰਾਈ। ਅਤੇ ਤੁਸੀਂ ਇਸ ਵਕਤ ਕਿਹੜੇ ਪਿੰਡ ਬੈਠੇ ਹੋ? ਇੱਥੇ ਜੀ। ਹਾਂਜੀ, ਇੱਥੇ 254 ਆਬਾਦੀ ਗੰਗਾ ਸਿੰਘ। ਅੱਛਾ, ਅਤੇ ਪਿੱਛੇ ਦੇਸਾਂ 'ਚ ਆਪਣਾ ਪਿੰਡ ਕਿਹੜਾ ਸੀਗਾ? ਜੰਡ ਸੀਗਾ ਜੀ, ਡਿਸਟ੍ਰਿਕਟ ਹੁਸ਼ਿਆਰਪੁਰ ਸੀ, ਤਹਿਸੀਲ ਦਸੂਆ ਸੀ। ਤਹਿਸੀਲ ਦਸੂਏ ਤੋਂ ਇੰਨਾ ਕੀ ਸੀਗਾ, 1.5-2 ਮੀਲ ਹੀ, ਇੱਕ ਮੀਟਰ। ਅੱਛਾ, ਨਹੀਂ ਜੰਡ ਸੀਗਾ ਪਿੰਡ? ਜੰਡ। ਅੱਛਾ, ਇਹੜਾ ਜੰਡ ਪਿੰਡ ਸੀਗਾ। ਹਾਂਜੀ, ਇਹਦੇ ਆਂਢ ਗੁਆਂਢ ਕੋਈ 2-4 ਪਿੰਡਾਂ ਦੇ ਨਾਂ ਲਵੋ ਤਾਂ? ਅਤੇ ਕੋਟਲੀ ਇਹ ਸੀਗਾ ਦੱਖਣ ਦੇ ਪਾਸੇ। ਅੱਛਾ, ਦਸੂਆ ਸੀਗਾ ਚੜ੍ਹਦੇ ਪਾਸੇ, ਛਾਂਗੜੇ ਸੀਗੇ ਕੁਤਬ ਦੇ ਪਾਸੇ, ਅਤੇ ਲਹਿੰਦੇ ਪਾਸੇ ਪਿੰਡ ਕੋਈ ਨਹੀਂ ਸੀ, ਦੂਰ ਸੀਗਾ, ਦਰਿਆ ਸੀ, ਦਰਿਆ ਬਿਆਸ, ਤਾਂ ਇੱਕ ਨਹਿਰ ਸੀਗੀ, ਤਾਂ ਸਾਡੀ ਜ਼ਮੀਨ ਉੱਥੋਂ ਤਾਂ ਹੀ ਸੀ, ਵੈਸੇ ਦਰਿਆ ਤਾਂ ਹੀ। ਲੋਕ ਜਿਹੜੇ ਹਲਵਾਈ ਕਰਦੇ ਸੀ ਨਾ, ਮਲਬੇਬੰਦੀ ਨਹੀਂ ਸੀ, ਮਲਬੇਬੰਦੀ ਨਜ਼ਰ ਤਾਂ ਇੱਥੇ ਆ ਨਾ, ਉੱਥੇ ਨਹਿਰੀ ਪਾਣੀ ਹੈ ਨਹੀਂ ਸੀ, ਸਾਡੇ ਆਲੇ ਦੁਆਲੇ ਕੋਈ 5-10 ਪਿੰਡਾਂ ਦੇ ਵਿੱਚ ਖੂਹ ਵੀ ਹੈ ਨਹੀਂ ਸੀ। ਬਰਾਨੀ ਫਸਲ ਹੁੰਦੀ ਸੀ, ਜਦੋਂ ਬਾਰਿਸ਼ ਘੱਟ ਹੁੰਦੀ ਸੀ ਉਦੋਂ ਫਸਲ ਵੱਧ ਹੁੰਦੀ ਸੀ, ਜਦੋਂ ਫਸਲ ਬਹੁਤੀ ਹੋਣੀ ਉਹ ਫਲੱਡ ਆਉਣਾ, ਪਹਾੜ ਲਾ ਕੇ ਸੀ ਨਾ ਕੋਹ ਸੁਲੇਮਾਨ, ਬਾਰਿਸ਼ ਹੋਣੀ ਉਹ ਫਲੱਡ ਆਉਣਾ ਅਤੇ ਫਸਲ ਘੱਟ ਜਾਣੀ। ਅੱਛਾ, ਇਹ ਜਿਹੜਾ ਤੁਹਾਡਾ ਪਿੰਡ ਜੰਡ ਸੀਗਾ, ਹਾਂਜੀ, ਇਹ ਸਾਰਾ ਮੁਸਲਮਾਨਾਂ ਦਾ ਪਿੰਡ ਸੀ? ਸਾਰਾ ਹੀ ਮੁਸਲਮਾਨਾਂ ਦਾ। ਤੁਹਾਡੀ ਬਰਾਦਰੀ ਬੈਠੀ ਸੀ? ਸਾਡੀ ਬਰਾਦਰੀ ਜਿਹੜੀ ਸੀ ਉਹ ਰਾਏ ਸੀ, ਉਹ ਸੀਗੇ 10 ਘਰ, ਅਤੇ ਬਾਕੀ ਸਾਰੇ ਜੱਟ ਸੀਗੇ। ਜੱਟਾਂ 'ਚ ਜੱਟ ਗੁੰਜੇ ਸੀਗੇ, ਮੁਸਲਮਾਨ ਨਹੀਂ। ਉਹਨਾਂ ਦੀ ਗੋਤ ਕੀ ਸੀਗੀ? ਇੱਕ ਤਾਂ ਲੋਲੇ ਸਦਾਉਂਦੇ ਸੀ, ਇੱਕ ਮਨਸੂ ਮਲਤਾਨੀਆਂ ਸਦਾਉਂਦੇ ਸੀ, ਇੱਕ ਬਲੀਮ ਸਦਾਉਂਦੇ ਸੀ, ਹੈਜੀ, ਬਸ ਇਹ ਤਿੰਨੋਂ ਹੀ ਗੋਤਾਂ ਸੀ। ਅਤੇ ਪਿੰਡ ਦੀ ਨੰਬਰਦਾਰੀਆਂ ਕਿੰਨੀਆਂ ਸੀਗੀਆਂ? ਪਿੰਡ ਦੀ ਨੰਬਰਦਾਰੀਆਂ ਜੀ 2 ਸੀਗੀਆਂ। ਇਹ ਅਲਾਹੀ ਬਖਸ਼ ਨੰਬਰਦਾਰ, ਤਾਂ ਦੂਜਾ ਜਿਹੜਾ ਉਹ ਫੌਤ ਹੋ ਗਿਆ ਸੀ, ਉਹਦਾ ਪੁੱਤ ਨੰਬਰਦਾਰ ਸੀ ਸਾਈਦ, ਉਹਨੇ ਅਸੀਂ ਦੇਖਿਆ ਜਿਹੜਾ ਨੰਬਰਦਾਰ ਸੀਗਾ, ਅਤੇ ਪਹਿਲਾਂ ਸਾਈਦ ਉਹਦਾ ਪੁੱਤ ਦੇਖਿਆ, ਉਹ ਤਾਂ ਮੇਰੇ ਕੋਲ ਇੱਥੇ ਵੀ ਆਉਂਦਾ ਰਿਹਾ ਨਾ। ਠੀਕ ਹੋ। ਅਤੇ ਪਿੰਡ ਦੇ ਵਿੱਚ ਆਪਣਾ ਸਕੂਲ ਸੀਗਾ? ਨਹੀਂ ਜੀ, ਪਿੰਡ ਸਕੂਲ ਨਹੀਂ ਸੀ, ਸਾਡੇ ਤੋਂ ਦਸੂਆ ਬਿਲਕੁਲ ਲੱਗ ਗਏ ਸੀ। ਅੱਛਾ, ਅਤੇ ਬੱਚੇ ਜਿੰਨੇ ਵੀ ਸੀਗੇ ਉਹ ਉੱਥੇ ਹੀ ਬਿਆਨਦੇ ਹੁੰਦੇ ਸੀ। ਠੀਕ ਹੋ। ਅਤੇ ਇਹ ਜਿਹੜਾ ਨਾਲ ਕੋਈ ਪਿੰਡ ਦੇ ਵਿੱਚ ਮਸਜਿਦ ਵੀ ਪੱਕੀ ਹੋਣੀ ਬਣਾਈ ਹੋਈ? ਮਸਜਿਦ? ਹਾਂਜੀ, ਮਸਜਿਦ ਸਾਡੇ ਪਿੰਡ 'ਚ ਸੀਗੀਆਂ, ਸਾਡੇ ਪਿੰਡ 'ਚ ਵੀ ਸੀਗੀ, ਪਿੰਡ ਹੀ ਮੁਸਲਮਾਨਾਂ ਦੇ ਸੀ। ਨਹੀਂ, ਮਕਸਦ ਜਿਹੜਾ, ਅੱਛਾ, ਤੁਹਾਡਾ ਇਲਾਕਾ ਸਾਰਾ ਮੁਸਲਮਾਨਾਂ ਦਾ? ਸਾਰਾ ਹੀ ਮੁਸਲਮਾਨ। ਨਜ਼ਦੀਕ ਕੋਈ ਸਿੱਖਾਂ ਦਾ ਜਾਂ ਕੋਈ ਪਿੰਡ ਹੋਵੇ? ਅੱਛਾ ਜੀ, ਮਸਜਿਦਾਂ ਸੀਗੀਆਂ ਸਾਰੇ ਹੀ। ਅੱਛਾ, ਸਾਡੇ ਆਲੇ ਦੁਆਲੇ ਜਿੰਨੇ ਪਿੰਡ ਵੀ ਸੀਗੇ ਨਾ, ਇਹ ਸਾਰੇ ਮੁਸਲਮਾਨਾਂ ਦੇ ਸੀ, ਜੱਟਾਂ ਦੇ ਵੀ ਸੀ, ਰਾਜਾਂ ਦੇ ਵੀ ਸੀਗੇ। ਤਾਂ ਸਾਤੋਂ ਦਸੂਆ ਸ਼ਹਿਰ ਲੱਗ ਗਈ ਸੀ, ਤਹਿਸੀਲ ਵੀ ਸੀ, ਥਾਣਾ ਵੀ ਸੀਗਾ, ਅਤੇ ਬਾਕੀ ਉੱਥੇ ਸਕੂਲ ਜਿਹੜੇ ਸੀਗੇ, ਇੱਕ ਵਰਨੈਕਲਰ ਸਾਇੰਸ ਸੀ, ਇੱਕ ਹਿੰਦੂਆਂ ਦਾ ਸਕੂਲ ਸੀਗਾ ਆਰੀਆ ਸਕੂਲ, ਦੂਸਰਾ ਇਸਲਾਮੀਆ ਹਾਈ ਸਕੂਲ ਸੀ। ਨਹੀਂ, ਇਹ ਤੁਹਾਡੇ ਉੱਥੇ ਦਸੂਆ ਸੀਗਾ ਜਾਂ ਪਿੰਡ? ਦਸੂਏ ਪਿੰਡ 'ਚ ਨਹੀਂ ਸੀ, ਪਿੰਡ ਦੇ ਵਿੱਚੋਂ ਸਾਤੋਂ ਅਤੇ 3 ਕਿਲੋਮੀਟਰ ਦੇ ਉਹ ਪਡੋਰੀ ਸਕੂਲ ਸੀ, ਉੱਥੇ ਸੀਗਾ 4th ਤਾਈਂ। ਪ੍ਰਾਇਮਰੀ ਮੈਂ ਉੱਥੇ ਕੀਤੀ ਸੀ, ਪਡੋਰੀ, ਫਿਰ ਮੈਂ ਬਾਅਦ ਦੇ ਵਿੱਚ ਜਾ ਕੇ ਤਾਂ ਇਸਲਾਮੀ ਹਾਈ ਸਕੂਲ 5th ਦੇ ਵਿੱਚ ਦਾਖਲ ਹੋ ਗਿਆ ਸੀ। ਅਤੇ ਲਾਗੇ ਸਾਡੇ ਸਿੱਖਾਂ ਦੇ ਪਿੰਡ ਜਿਹੜੇ ਸੀਗੇ ਨਾ, ਉਹ ਇੱਕ ਸੀਗਾ ਗੱਲਵਾਲੀ, ਬਸ ਦੂਰ ਉਹ ਵੀ, ਘੱਟੋ ਘੱਟ ਜ਼ਿਆਦਾ ਘੱਟੋ ਘੱਟ ਹੋਊ ਤਾਂ 7-8 ਮੀਲ ਦੇ ਫਾਸਲੇ 'ਤੇ ਹੋਊਗਾ, ਬਾਕੀ ਸਾਰੇ ਹੀ ਉਤਾਂ 'ਚ ਜਾ ਕੇ ਬਾਅਦ ਇਹਨਾਂ ਦੇ ਪਿੰਡ ਦੇ ਨਾਲ ਪਿੰਡ ਜਿਹੜਾ ਸੀ ਨਾ, ਅਤੇ ਉਹ ਸੀਗਾ ਜੀ ਗੱਲਵਾਲ। ਗੱਲਵਾਲ ਦਾ ਇੱਕ ਸਿੱਖ ਮਾਸਟਰ ਸਾਨੂੰ ਪੜ੍ਹਾਉਂਦਾ ਰਿਹਾ, ਗੁਰਦੇਵ ਸਿੰਘ ਉਹਦਾ ਨਾਂ ਸੀ, ਬਾਕੀ ਮੁਸਲਮਾਨ ਹੀ ਸੀ। ਅਤੇ ਤੁਹਾਡੇ ਜਿਹੜੇ ਹਾਣੀ ਸੀਗੇ ਜਮਾਤੀਆਂ ਦੇ ਵਿੱਚੋਂ, ਪ੍ਰਾਇਮਰੀ ਤੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ, ਉੱਥੇ ਜਿਹੜੇ ਉਸ ਵਕਤ ਤੁਸੀਂ ਸਕੂਲ ਦਾਖਲ ਹੋਏ, ਉਹ ਦਿਨ ਯਾਦ ਆ ਵੀ ਕਦੋਂ ਸਕੂਲ ਦਾਖਲ ਹੋਏ ਸੀ? ਇਹ ਗੱਲ ਹੈਗੀ ਜੀ, ਇਹ ਸਾਡੇ ਬਾਦਲ ਸਾਹਿਬ ਨੇ ਨਾ, ਮੇਰਾ ਜਿਹੜਾ ਸੀ ਨਾ ਦਾਖਲੇ ਦਾ ਫਾਰਮ, ਉਹਦੇ 'ਚ ਮੇਰੀ ਉਮਰ ਨਹੀਂ ਲਿਖੀ ਸੀ, ਡੇਟ ਆਫ ਬਰਥ ਮਤਲਬ ਲਿਖੀ ਨਹੀਂ, ਪਾਸ ਹੋ ਗਿਆ ਮੈਂ 4th ਜਮਾਤ 'ਚੋਂ, ਜਾ ਕੇ 5th ਜਮਾਤ 'ਚ ਦਾਖਲ ਹੋ ਗਿਆ, ਉੱਥੇ ਵੀ ਕਿਸੇ ਨੇ ਨਹੀਂ ਲਿਖੀ। ਜੇਲੇ ਮੈਟ੍ਰਿਕ ਦੇ ਇਮਤਿਹਾਨ ਦਾ ਦਾਖਲਾ ਦੇਣ ਦਾ ਦਿਨ ਆਏ ਨਾ, ਉਸ ਵੇਲੇ ਹੈਡਮਾਸਟਰ ਨੇ ਮੈਨੂੰ ਸੱਦਿਆ, ਬਈ ਤੇਰੀ ਡੇਟ ਆਫ ਬਰਥ ਹੈ ਨਹੀਂ, ਮੈਂ ਜਾ ਆਪਣੇ ਉੱਥੋਂ ਪੁਰਾਣੇ ਪ੍ਰਾਇਮਰੀ ਸਕੂਲ 'ਚੋਂ ਲਿਆ, ਉੱਥੇ ਗਿਆ ਤਾਂ ਉਹਨਾਂ ਨੇ ਕਿਹਾ ਜੀ ਆਪੇ ਸਾਡੇ ਕੋਲ ਹੈ ਨਹੀਂ ਡੇਟ ਕੋਈ ਵੀ। ਫਿਰ ਮੈਂ ਮੀਆਂ ਨੂੰ ਆਣ ਕੇ ਦੱਸਿਆ, ਮੀਆਂ ਮੈਨੂੰ ਕਹਿਣ ਲੱਗਾ ਵੀ ਤੂੰ ਇੱਦਾਂ ਕਰ, ਥਾਣੇ ਚਲਾ ਜਾਈ ਅਤੇ ਉੱਥੋਂ ਕਢਾਈ, ਕਿਉਂ ਉਦੋਂ ਜ਼ਮਾਨੇ 'ਚ ਅੰਗਰੇਜ਼ਾਂ ਜ਼ਮਾਨੇ ਥਾਣਿਆਂ ਦੇ ਵਿੱਚ
ਚੌਂਕੀਦਾਰ ਲਿਖਾਉਂਦੇ ਹੁੰਦੇ ਥਾਣੇ, ਹਾਂਜੀ ਉੱਥੋਂ ਕਿਵੇਂ 3 ਮਾਰਚ 1929 ਹਾਂਜੀ ਪੈਦਾਇਸ਼ ਆ, ਫਿਰ ਦਾਖਲਾ ਉਹ ਇੱਕ ਸਾਲ ਫੇਰ ਘਟੇ ਅਜੇ ਹੈਡ ਮਾਸਟਰ ਸਾਹਿਬ ਮੰਨਣ ਨਾਲ ਮੈਂ ਰੋਵਾਂ, ਮੈਂ ਕਿਹਾ ਫਿਰ ਸਾਲ ਜਾਣ ਦਾ ਜਾਇਆ ਉਹ ਜਿਹੜੇ ਫਿਰ ਸਾਡਾ ਬਾਬਾ ਵਿਜੈਲਦਾਰ ਸੀ ਲਾਗੇ ਪਿੰਡ ਸੀ ਉਹਨਾਂ ਦਾ ਅਤੇ ਥੋੜ੍ਹੀ ਦੂਰੀ ਜਿੱਦਾਂ ਇੱਥੋਂ 4-5 ਮੈਂ ਲੱਭੇ ਹੋਏ, ਮੈਂ ਮਾਮੇ ਨੂੰ ਤਾਂ ਨਹੀਂ ਆਖਿਆ ਮਿੰਜੇ ਨੂੰ ਆਖਿਆ ਅਤੇ ਮਿੰਜਾ ਫਿਰ ਗਿਆ, ਮਿੰਜਾ ਕਹਿਣ ਲੱਗਾ ਜੀ ਤੇ ਤੁਹਾਡੇ ਹੱਥ ਦੇ ਵਿੱਚ ਹੈਗਾ ਤਾਂ ਤੁਸੀਂ ਆਪੇ ਇਹਨੂੰ ਕਿਤਾਬ ਲਾ ਕੇ ਤਾਂ ਕਰ ਲਓ, ਫਿਰ ਉਹਨਾਂ ਨੇ ਹਰਬਾਸ ਨੇ ਆਪੇ 1 ਸਾਲ ਉਮਰ ਬੁਲਾ ਕੇ ਦਿੱਤਾ ਮੇਰਾ ਦਾਖਲਾ ਭੇਜਿਆ, ਇੱਦਾਂ ਹੋਈ ਸੀ। ਨਹੀਂ ਸਕੂਲੇ ਤੁਹਾਨੂੰ ਜਾਣ ਦਾ ਪਹਿਲਾ ਦਿਨ ਯਾਦ ਆ ਜਿਵੇਂ ਤੁਹਾਡੇ ਮਾਂ ਪਿਓ ਜਾਂ ਕੋਈ ਵੱਡਾ ਬਜ਼ੁਰਗ ਸਕੂਲੇ ਛੱਡਣ ਗਿਆ ਹੋਵੇ? ਜਿਵੇਂ ਨਹੀਂ ਜੀ, ਉਹਦੀ ਵਜ੍ਹਾ ਸੀ ਕਿ ਸਾਡੇ ਪਿੰਡ ਦਾ ਹੀ ਟੀਚਰ ਸੀ ਸਾਡੀ ਬਰਾਦਰੀ ਦਾ ਹੀ, ਉਹ ਹੀ ਮੈਂ ਨਾਲ ਲੈ ਗਿਆ ਤਾਂ ਉਹਨੇ ਦਾਖਲ ਕਰਾ ਦਿੱਤਾ, ਬਸ ਅੱਲਾ ਅੱਲਾ ਖੈਰ ਚੱਲਾ। ਅੱਛਾ ਹਾਂਜੀ ਠੀਕ ਹੋ ਗਿਆ। ਉਸਲੇ ਫਿਰ ਜਿਹੜੇ ਸਕੂਲੇ ਤੁਸੀਂ ਪੜ੍ਹਦੇ ਸੀ ਬੱਚੇ ਟਾਟਾ ਦੇ ਬਹਿੰਦੇ ਸੀਗੇ ਜਾਂ ਕੀ ਹਿਸਾਬ ਕਿਤਾਬ ਸੀਗਾ? ਉੱਥੇ ਬੱਚੇ ਸੀਗੇ ਜੀ, ਸਾਡੇ ਪਿੰਡ ਦੇ ਵੀ 5-6 ਸੀਗੇ ਅਤੇ ਨਾਲ ਹਮਜ਼ਾ ਸੀਗਾ ਪਿੰਡ, ਉੱਥੇ ਦੇ ਵੀ 5-6 ਮੁੰਡੇ ਸੀਗੇ, ਪਡੋਰੀ ਦੇ ਬਹੁਤੇ ਸੀਗੇ, ਹੋਰ ਵੀ ਜਿਹੜੇ ਸੀਗੇ ਬਾਲੇ ਦੇ ਉੱਥੇ ਵੀ 5-7 ਮੁੰਡੇ ਸੀਗੇ, ਇਸ ਵਾਸਤੇ ਉੱਥੇ ਉੱਥੇ ਚੰਗੀ ਸੀਗੇ, 40-45 ਬੱਚੇ ਉਸ ਵੇਲੇ ਪੜ੍ਹਦੇ ਸੀ ਅਤੇ ਚੌਹਾਂ ਜਮਾਤਾਂ 'ਚ ਪਹਿਲੀ ਦੂਸਰੀ ਤੀਸਰੀ ਅਤੇ ਚੌਥੀ ਦੇ ਵਿੱਚ, ਪ੍ਰਾਇਮਰੀ ਚੌਥੀ ਤੱਕ ਹੁੰਦੇ ਸੀ, ਚੌਥੀ ਤਾਈਂ ਨਹੀਂ ਤੁਸੀਂ ਬਹਿੰਦੇ ਥੱਲੇ ਜ਼ਮੀਨ ਦੇ? ਹਾਂਜੀ ਤੱਪੜ ਵਿਛਾ ਕੇ ਨਾ ਅਤੇ ਉਹ ਨਟਾਟ ਜਿਹਨਾਂ ਨੂੰ ਕਹਿੰਦੇ ਉਹ ਉਹਨਾਂ ਦੇ ਉੱਤੇ ਬੈਠੇ ਬੈਠੀ ਦਾ ਸੀ। ਅੱਛਾ ਅਤੇ ਇਸਲਾਮੀਆ ਸਕੂਲ ਦੇ ਵਿੱਚ ਤਾਂ ਫਿਰ ਬੈਂਚ ਤਾਂ ਡੈਸਕ ਸੀਗੇ, ਡੈਸਕਾਂ ਦੇ ਵਿੱਚ ਤੇ ਫਿਰ ਨਹੀਂ ਪੁੱਜੇ ਬੈਠੇ। ਅਤੇ ਜਦੋਂ ਬੱਚੇ ਛੋਟੇ ਹੁੰਦੇ ਤੁਸੀਂ ਸਕੂਲਾਂ 'ਚ ਖੇਡਾਂ ਕਿਹੜੀਆਂ ਖੇਡਦੇ ਹੁੰਦੇ ਸੀ? ਅਸੀਂ ਜੀ ਪਹਿਲਾਂ ਤਾਂ 7 ਦੌੜ ਲਾਉਂਦੇ ਹੁੰਦੇ, 7 ਮੀਲ ਦਾ ਨਿਸ਼ਾਨ ਜਿਹੜਾ ਸੀਗਾ ਨਾ ਉਹ ਮੇਰਾ ਖਿਆਲ ਆ ਵੀ 3-4 ਖੇਤ ਹੋਊਗਾ ਅਤੇ ਮੁੰਡਿਆਂ ਨੂੰ ਚੌਂ ਚੌਂ ਨੂੰ ਦੜਾਉਣਾ, ਹਾਂਜੀ ਵੀ ਹੱਥ ਲਾ ਕੇ ਆਓ, ਉਹ ਜਿਹੜੇ ਪਹਿਲਾਂ ਉਹਦਾ ਫਿਰ ਉਹ ਖੇਡਣ। ਫਿਰ ਸਕੂਲ ਦੇ ਵਿੱਚ ਸਾਨੂੰ ਉਹਨਾਂ ਨੇ ਗੇਂਦ ਨਾਲ ਖਿਲਾਉਣਾ, ਫੁੱਟਬਾਲ ਤਾਂ ਹੈ ਹੀ ਨਹੀਂ ਸੀ, ਗੇਂਦ ਦੇ ਨਾਲ ਖੇਡਦੇ ਰਹਿਣਾ ਅਸੀਂ ਜਿੱਦਾਂ ਵਾਲੀਬਾਲ ਖੇਡੀ ਦਾ ਇਸ ਤਰੀਕੇ ਦੇ ਨਾਲ। ਫਿਰ ਜਿਵੇਂ ਜਿਵੇਂ ਖੇਡਦੇ ਖੇਡਦੇ ਮੁੰਡੇ ਭੇੜ ਪੈਂਦੇ? ਭੇੜੇ ਭੇੜ ਘੱਟ ਹੀ ਭੇੜਦੇ ਸੀ, ਉੱਦਾਂ ਘੋਲ ਮਸੋਲਾ ਬਥੇਰਾ ਕਰਨਾ ਲੇਕਿਨ ਲੜੇ ਨਹੀਂ। ਜਿਹੜੇ ਮਾਸਟਰ ਹੁੰਦੇ ਸੀ ਉਹ ਪੜ੍ਹਾਉਣ ਦੇ ਉਹ ਸਖਤੀ ਕਰਦੇ ਸੀਗੇ ਬੱਚਿਆਂ ਦੇ? ਨਾ ਨਾ ਸਖਤੀ ਨਹੀਂ ਸੀ, ਮਾਸਟਰ ਪੜ੍ਹਾਉਂਦੇ ਹੀ ਬਹੁਤ ਸੋਹਣਾ ਸੀ। ਅੱਛਾ ਹਾਂਜੀ, ਉਹ ਤਾਂ ਬਲਕਿ ਇੱਥੋਂ ਤਾਂ ਸੀਗੇ ਵੀ ਜੇ ਅਮਲਾ ਲਿਖਾਉਣੀ ਨਾ ਜਿਸ ਮੁੰਡੇ ਦੀਆਂ 3 ਗਲਤੀਆਂ ਹੋਣੀਆਂ ਉਹਨੂੰ ਉਹਨਾਂ ਨੇ ਕਹਿਣਾ ਵੀ ਤੂੰ ਮੁੜ ਕੇ ਲਿਖ ਯਾਦ ਕਰ ਅਤੇ ਫਿਰ ਉਹਨੂੰ ਮੁੜ ਕੇ ਲਿਖਾਉਣੀ ਅਮਲਾ ਲਿਖਾ ਕੇ, ਫਿਰ ਜੇ ਉਹਦੀ ਗਲਤੀ 1 ਅੱਧੀ ਆ ਤਾਂ ਫਿਰ ਮਾਫ਼ ਆ, ਨਹੀਂ ਤਾਂ ਮੁੜ ਕੇ ਦੂਜੀ ਵਾਰੀ ਫਿਰ ਉਹਨੂੰ ਕਹਿਣਾ ਕਵਿਤੇ ਖੜਾ ਹੋ ਕੇ ਯਾਦ ਕਰ ਅਤੇ ਨਾਲ ਲਿਖ, ਫਿਰ ਫੱਟੀ ਧੋ ਕੇ ਸੁੱਕਣੀ ਪਾਉਣੀ, ਸੁੱਕਣੀ ਪਾ ਕੇ ਉਹ ਸੁੱਕ ਜਾਣੀ ਤਾਂ ਫਿਰ ਲਿਖਾਉਣੀ, ਫਿਰ ਜੇ ਸਹੀ ਹੋਵੇ ਤਾਂ ਫਿਰ ਛੱਡ ਦੇਣਾ ਫਿਰ ਨਹੀਂ। ਉਹ ਜਿਹੜਾ ਤੁਹਾਡਾ ਪ੍ਰਾਇਮਰੀ ਸਕੂਲ ਸੀਗਾ ਉਹਦੇ ਕਮਰੇ ਪੱਕੇ ਬਣੇ ਸੀ ਜਾਂ ਕੱਚੇ ਬਣੇ ਸੀ? ਨਹੀਂ ਜੀ, ਉਹਦੇ ਕਮਰੇ ਜਿਹੜੇ ਸੀਗੇ ਉਹ ਕੱਚੀਆਂ ਇੱਟਾਂ ਦੇ ਸੀ, ਉੱਤੇ ਟੀਨ ਦੀ ਛੱਤ ਸੀ ਅਤੇ ਉਹ ਛੱਤ ਵੀ ਜਿਹੜੀ ਸੀ ਨਾ ਉਹ 4-4, 5-5 ਫੁੱਟ ਜਿਹੜੀ ਉਹ ਅਗਾਂਹ ਕੱਢੀ ਹੋਈ ਸੀਗੀ ਅਤੇ ਕਮਰੇ ਸੀਗੇ 2, ਹਾਂਜੀ ਅਤੇ 2 ਕਮਰੇ ਜਿਹੜੇ ਸੀਗੇ ਉਹ ਛੋਟੇ ਛੋਟੇ ਸੀਗੇ, ਇੱਕ ਕਮਰੇ 'ਚ ਮਾਸਟਰ ਹੋਣੀ ਕਦੀ ਕਦੀ ਰੋਟੀ ਪਕਾ ਲੈਂਦੇ ਹੁੰਦੇ, ਚਾਹ ਤਾਂ ਹੈ ਹੀ ਨਹੀਂ ਸੀ ਨਾ ਕਿਸੇ ਨੂੰ ਪਤਾ ਹੀ ਸੀ ਵੀ ਚਾਹ ਹੁੰਦੀ ਕੀ ਚੀਜ਼ ਆ, ਉਹ ਜੇ ਭੁੱਖ ਭੱਖ ਲੱਗਣੀ ਤਾਂ ਮੁੰਡਿਆਂ ਨੂੰ ਕਹਿਣਾ ਕਿ ਪਡੋਰੀ ਵਾਲਿਆਂ ਨੂੰ ਵੀ 2 ਰੋਟੀਆਂ ਲੈ ਭਾਵੇਂ 4 ਨੇ ਲੈ, ਉੱਥੇ ਵੀ ਬਹਿ ਕੇ ਉਹਨਾਂ ਨੇ ਖਾਣੀ ਅਤੇ ਏਡੀ ਆਈ ਨੇ ਜੇ ਲਿਆਉਣਾ ਉਸ ਵੇਲੇ ਵੀ ਉਹਦੀ ਉੱਥੇ ਹੀ ਖਿਦਮਤ ਕਰਨੀ ਆ, ਕਮਰੇ 'ਚ ਨਹੀਂ ਉਹਨਾਂ ਹੀ ਛੋਟਿਆਂ ਕਮਰਿਆਂ ਦੇ ਵਿੱਚ, ਉਹ ਬਹੁਤ ਛੋਟੇ ਕਮਰੇ ਸੀਗੇ ਜਿੱਦਾਂ ਇੱਕ ਗਾਰਡਰ 'ਤੇ ਪਾਇਆ ਜਾਵੇ ਨਾ 10 ਫੁੱਟ ਚੌੜਾ ਤਾਂ 12 ਫੁੱਟ ਲੰਮਾ ਇੰਨਾ ਕਰੇਗਾ। ਜਿਵੇਂ ਉਸਲੇ ਬੱਚੇ ਸਿਆਹੀ ਦੀ ਦੁਆਤ ਬਣਾਉਂਦੇ ਹੁੰਦੇ ਸੀ ਉਹਦੇ 'ਚ ਬੱਚਿਆਂ 'ਚ ਇਹ ਮੁਕਾਬਲਾ ਹੋਣਾ ਕਿ ਵੀ ਮੇਰੀ ਸਿਆਹੀ ਗੂੜੀ ਆ, ਸਾਡਾ ਤਾਇਆ ਸੀ ਇੱਕ ਬੜਾ ਵਲੀ ਅੱਲਾ ਸੀ ਸੂਫੀ ਅਬਦਰਮਾਨ ਦਾ ਨਾਂ ਸੀ, ਉਹਨੂੰ ਸਾਦਾ ਹੁੰਦਾ ਸੀ ਉਹ ਹਰ 11ਵੀਂ ਦੇ ਤਾਂ ਉਹਨ ਜਾਂ ਮੁਰਗੇ ਕਰਨੇ ਜਾਂ ਬਕਲਾ ਲੈਂਦਾ ਹੁੰਦਾ, ਉਹ ਹੁੱਕਾ ਪੀਂਦਾ ਸੀਗਾ? ਨਾ ਹੁੱਕਾ ਨਹੀਂ ਸੀ ਪੀਂਦਾ, ਇਹ ਸਾਡਾ ਤਾਇਆ ਵੀ ਨਹੀਂ ਸੀ ਹੁੱਕਾ ਪੀਂਦਾ, ਬਲਕਿ ਉਹਨਾਂ ਦੇ ਘਰ 'ਚ ਹੀ ਹੁੱਕਾ ਆਇਆ ਨਹੀਂ ਸੀ,
ਉਹਦਾ ਬਾਪ ਜਿਹੜਾ ਸੀ ਨਾ ਉਹ ਸੀ ਗਰਦਾਵਰ ਅਤੇ ਇਹ ਐੱਫ ਐੱਸ ਸੀ ਕੱਟ ਕੇ ਥਾਣੇਦਾਰ ਭਰਤੀ ਹੋਇਆ ਸੀ ਇਹ ਜੇ ਨੇ ਅਤੇ ਇੱਥੇ ਮੁਰੱਬੇ ਮਿਲੇ ਨਾ ਅਤੇ ਝੱਗ ਦੇ ਵਿੱਚ ਕੋਈ ਬਜ਼ੁਰਗ ਸੀਗੇ ਉਹਨਾਂ ਦਾ ਮਰੀਦ ਹੋਣ ਗਿਆ ਉਹਨਾਂ ਨੇ ਕਿਹਾ ਮੈਂ ਨਹੀਂ ਤੈਨੂੰ ਮਰੀਦ ਕਰਨਾ ਇਸ ਵਾਸਤੇ ਕਿ ਤੂੰ ਰਿਸ਼ਵਤ ਲੈਣੀ ਆ ਅਤੇ ਜੇ ਬਈ ਤੂੰ ਅਸਤੀਫਾ ਦੇ ਦੇਵੇਂ ਤਾਂ ਤੈਨੂੰ ਬੇਹਿਸਾਬ ਪੈਸਾ ਲੱਭੇਗਾ ਲਓ ਜੀ ਹੁਣ ਫਿਰ ਅਸਤੀਫਾ ਦੇ ਕੇ ਆ ਕੇ ਬੈਤ ਕਰ ਲਈ ਫਿਰ ਤਾਂ ਜੰਡ ਦੇ ਵਿੱਚ ਹੀ ਸਾਡੇ ਪਿੰਡ ਦੇ ਵਿੱਚ ਹੀ ਨਾ ਇੰਨੀ ਦੁਨੀਆ ਉਹਦੇ ਮਗਰ ਆਉਂਦੀ ਸੀ ਜਿਹਦੀ ਹੱਦ ਕੋਈ ਨਹੀਂ ਮੇਰੇ ਅੱਖਣ ਅੱਖੇ ਦੇਖ ਵਾਕਿਆ ਤਾਂ ਬਈ ਉੱਦਾਂ ਤਾਂ ਬਹੁਤ ਆ ਇੱਕ ਸਿੱਖ ਲਿਆਏ ਇੱਕ ਸਿੱਖਣੀ ਤਗੜੀ ਚੁਣੀ ਕੁੜੀ ਜਵਾਨ ਅਤੇ ਉਹਨੂੰ ਨਾ ਬੱਧਾ ਆ ਮੰਜੇ ਦੇ ਉੱਤੇ ਉਹਨਾਂ ਲਿਆਣ ਕੇ ਰੱਖ ਦਿੱਤੀ ਅਤੇ ਕਹਿੰਦੇ ਵੀ ਬਾਬਾ ਜੀ ਇੱਦਾਂ ਕਰਕੇ ਗੱਲ ਹੈਗੀ ਆ ਵੀ ਇਹ ਸਮਝ ਨਹੀਂ ਆਉਂਦੀ ਸਾਨੂੰ ਵੀ ਕੀ ਗੱਲ ਆ ਬਾਬੇ ਹੁਣ ਕਹਿਣਗੇ ਖੋਲ ਦਿਓ ਉਹਨੂੰ ਖੋਲ ਦਿੱਤਾ ਉੱਠ ਕੇ ਖੜੀ ਹੋ ਗਈ ਸਾਈਂ ਹਲਵਾਣਾ ਇੱਦਾਂ ਗੂ ਪੜ ਕੇ ਨਾ ਹੂਰਾ ਹੂਰਾ ਮਾਰਨ ਲੱਗੀ ਅਤੇ ਉਹਨਾਂ ਨੇ ਇੱਦਾਂ ਫੂਕ ਮਾਰੀ ਉਹ ਬਹਿ ਗਈ ਆਰਾਮ ਨਾਲ ਜੇਲੇ ਉਹਨੇ ਦੋ ਫੂਕਾਂ ਮਾਰੀਆਂ ਅਤੇ ਉਹ ਕਹਿੰਦੀ ਹਾਏ ਮੈਂ ਸੜ ਗਈ ਹਾਏ ਮੈਂ ਰੁੜ ਗਈ ਹਾਏ ਮੈਂ ਸੜ ਗਈ ਹਾਏ ਮੈਂ ਰੁੜ ਗਈ ਬਾਬੇ ਹੁਣ ਕਹਿੰਦੇ ਵੀ ਦੱਸ ਤੈਨੂੰ ਕੋਈ ਗੱਲ ਕਹਿੰਦੇ ਜੀ ਫਲਾਨੀ ਬੇਰੀ ਤੋਂ ਬੇਰ ਖਾਂਦੀ ਸੀ ਉੱਥੋਂ ਮੈਨੂੰ ਜਿੰਨ ਚਿੰਬੜਿਆ ਸੀ ਦੋ ਦੌੜ ਕੇ ਆ ਕਹਿੰਦੇ ਬਸ ਠੀਕ ਆ ਜਾਓ ਹੁਣ ਅੱਛਾ ਇੱਕ ਹੋਰ ਆਇਆ ਸੀ ਬੰਦਾ ਕੁੜੀ ਕੁੜੀ ਆਈ ਹੈ ਉਹ ਗੈਂਠੀ ਨਾਲ ਜੁੜੀ ਹੋਈ ਦੋੜੀ ਤੇਰੀ ਹੋਈ ਹੋਈ ਸੀ ਅਤੇ ਉਹ ਜੇ ਲਿਆਈ ਆ ਅਤੇ ਲਿਆਣ ਕੇ ਉਹਨੂੰ ਰੱਖ ਦਿੱਤਾ ਫਿਰ ਸਾਈਂ ਹੁਣਾਂ ਨੇ ਮੈਨੂੰ ਫੂਕਾ ਮਾਰੀਆਂ ਫੂਕਾ ਮਾਰ ਕੇ ਕਹਿੰਦੇ ਉੱਠ ਕੇ ਖੜੀ ਹੋ ਜਾ ਇੱਥੋਂ ਫੜ ਕੇ ਖੜੀ ਕਰ ਦਿੱਤੀ ਅਤੇ ਛੁਹਾਰਾ ਇੰਨਾ ਪਤਾਸਾ ਲੈ ਕੇ ਨਾ ਅਤੇ ਇੱਦਾਂ ਆਪਣੀ ਲੱਭ ਮੁਬਾਰਕ ਲਾ ਕੇ ਤਾਂ ਉਹਦੇ ਮੂੰਹ 'ਚ ਬਾਹਰਤਾ ਉਹਨੂੰ ਕਹਿੰਦੇ ਚੁੱਕ ਮੰਜਾ ਆਪਣਾ ਚੱਲ ਲਓ ਜੀ ਬਿਲਕੁਲ ਤੰਦਰੁਸਤ ਗਈ ਅੱਛਾ ਫਿਰ ਇੱਥੇ ਦਾ ਵਾਕਿਆ ਸੁਣ ਲਓ ਉਹ ਵੀ ਮੇਰਾ ਅੱਖੀ ਦੇਖਿਆ ਵਾਕਿਆ ਅੰਗਰੇਜ਼ ਸੀਗਾ ਨਾਂ ਨਹੀਂ ਮੈਨੂੰ ਉਹਦਾ ਇਹ ਬੰਗਲਾ ਕਾਲਾ ਤੁਸੀਂ ਚਾਹ ਸੁਣਿਆ ਵੀ ਹੋਊਗਾ ਮਾਝੀ ਸੁਲਤਾਨ ਨੂੰ ਸੜਕ ਜਾਂਦੀ ਤਾਂ ਟੋਬਿਓ ਜਿਹੜੀ ਸੜਕ ਜਾਂਦੀ ਉਹਦੇ ਉੱਤੇ ਪਹਿਲਾ ਬੰਗਲਾ ਆ ਇੱਥੇ ਇੱਕ ਅੰਗਰੇਜ਼ ਆਇਆ ਨਾਲ ਉਹਦੀ ਬੀਵੀ ਸੀ ਤਾਂ ਇਹ ਸਾਈਂ ਹੁਣ ਕਿਤੇ ਚੱਲੇ ਸੀ ਇਹ ਪਿੰਡ ਆ ਗਿਆ ਪਿੰਡੋਂ ਬੰਗਲਾ ਦੀਦਾ ਸੱਤ ਅੱਠ ਮੁਰੱਬੇ ਆ ਥੋੜ੍ਹਾ ਬਲਕਿ ਅਤੇ ਆਣ ਕੇ ਕਹਿੰਦਾ ਭਾਈ ਜੀ ਮੇਰੀ ਇੰਨਾ ਚਿਰ ਹੋਇਆ ਸ਼ਾਦੀ ਹੋਈ ਨੂੰ ਅਤੇ ਪਹਿਲਾਂ ਤੁਹਾਨੂੰ ਪੁੱਛਿਆ ਵੀ ਸਾਈਂ ਹੁਣੀ ਹੈ ਕੌਣ ਆ ਉਹ ਫਿਰ ਦੱਸਿਆ ਵੀ ਆ ਤਾਂ ਘੋੜੀ 'ਤੇ ਸਵਾਰ ਉਹ ਤਾਂ ਕਿਤੇ ਚੱਲੇ ਆ ਉਹ ਦਿਗਾਹ ਹੋ ਗਿਆ ਬੀਬੀ ਨਾਲ ਲੈ ਗਏ ਕਹਿੰਦਾ ਵੀ ਬਾਬਾ ਜੀ ਸਾਡੇ ਬੱਚਾ ਹੈ ਨਹੀਂ ਨੌ ਦਸ ਸਾਲ ਹੋਏ ਸ਼ਾਦੀ ਹੋਈ ਅੱਛਾ ਉਹਨੂੰ ਕਹਿ ਆਪਣੀ ਬੀਵੀ ਨੂੰ ਮੇਰੀ ਘੋੜੀ ਹੇਠੋਂ ਦੀ ਲੰਘ ਜਾਏ ਘੋੜੀ ਹੇਠੋਂ ਦੀ ਲੰਘ ਗਈ ਹਾਂਜੀ ਅਗਲੇ ਸਾਲ ਜਨਾਬ ਮਠਿਆਈ ਲੈ ਕੇ ਤਾਂ ਆਏ ਫਿਰ ਬੱਚਾ ਲੈਂਦੇ ਤਾਂ ਉਹ ਫਿਰ ਇਹਨਾਂ ਦਾ ਮੋਗਾ ਜਿਹੜਾ ਫਿਰ ਨਹਿਰ 'ਚ ਕੀਤਾ ਸੀ ਇੱਦਾਂ ਹੋਈ ਸੀ ਅੱਛਾ ਤੁਸੀਂ ਉੱਥੇ ਪ੍ਰਾਇਮਰੀ ਜਿਵੇਂ ਪੜ੍ਹਦੇ ਸੀਗੇ ਦੱਸਿਆ ਕਿ ਬਈ ਉੱਥੇ ਦੇ ਟਾਟਾਂ ਦੇ ਬਹਿੰਦੇ ਸੀਗੇ ਤਖਤੀਆਂ ਲਿਖਦੇ ਸੀਗੇ ਮਾਸਟਰ ਪਿਆਰ ਨਾਲ ਪੜ੍ਹਾਉਂਦੇ ਸੀਗੇ ਤੁਸੀਂ ਆਪਣੇ ਹਿਸਾਬ ਨਾਲ ਇੰਨੇ ਪੰਜਾਂ ਛੇ ਸਾਲਾਂ ਦੇ ਹੋਵੋਗੇ ਜਦੋਂ ਤੁਹਾਨੂੰ ਸਕੂਲ ਦਾਖਲ ਕੀਤਾ ਮੈਂ ਜੀ ਉਹਨੇ ਬਸ ਡੇਟ ਆਫ ਬਰਥ ਦੱਸ ਦਿੱਤੀ ਹਾਂ ਬਸ ਠੀਕ ਆ ਅਤੇ ਅੱਛਾ ਫਿਰ ਇਹ ਦੱਸੋ ਵੀ ਤੁਸੀਂ ਆਪਣੇ ਘਰ ਦੇ ਵਿੱਚ ਜਿਵੇਂ ਬੱਚਾ ਜੰਮਦਾ ਵੱਡਾ ਹੁੰਦਾ ਤਾਂ ਉਹਨੂੰ ਥੋੜ੍ਹਾ ਜਿਹਾ ਸ਼ੌਕ ਹੁੰਦਾ ਘਰ 'ਚ ਕੁਝ ਵੱਡੇ ਬਜ਼ੁਰਗ ਦੇਖਦਾ ਵਾ ਆਪਣੇ ਮਾਂ ਪਿਓ ਦੇ ਨਾਲ ਨਾਲ ਤੁਸੀਂ ਕਿਹੜੇ ਕਿਹੜੇ ਚਿਹਰੇ ਦੇਖੇ ਆਪਣੇ ਘਰ ਦੇ ਵਿੱਚ ਮੈਂ ਜੀ ਤਿੰਨ ਭੈਣਾਂ ਤੋਂ ਚੌਥਾ ਮੈਂ ਪੈਦਾ ਹੋਇਆ ਅੱਛਾ ਭੈਣਾਂ ਤੁਹਾਡੀ ਬੜੀਆਂ ਸੀ ਹਾਂਜੀ ਕੀ ਨਾਮ ਉਹਨਾਂ ਦੇ ਉਹਨਾਂ ਵੱਡੀ ਦਾ ਨਾਮ ਜਮੀਲਾ ਸੀ ਉਹ ਵੀ ਵਿਚਾਰੀ ਬਹੁਤ ਹੋ ਗਈ ਛੋਟੀ ਦਾ ਨਾਮ ਮੰਨਾ ਸੀ ਉਹ ਵੀ ਬਹੁਤ ਹੋ ਗਈ ਉਹ ਤਾਂ ਛੋਟੀ ਦਾ ਨਾਮ ਬਲਕੀਰ ਸੀਗਾ ਉਹ ਵੀ ਬਹੁਤ ਤੁਸੀਂ ਕਿੰਨੇ ਭੈਣ ਭਾਈ ਸੀ ਅਤੇ ਅਸੀਂ ਜੀ ਤਿੰਨ ਭਾਈ ਅਤੇ ਤਿੰਨ ਹੀ ਭੈਣਾਂ ਅੱਛਾ ਅਤੇ ਭਾਈ ਜਿਹੜੇ ਇੱਕ ਭਾਈ ਜਿਹੜਾ ਸੀ ਨਾ ਉਹ ਤਾਂ ਫਿਰ ਇੱਥੇ ਆਣ ਕੇ ਸਨ 51 ਦੇ ਵਿੱਚ ਹੀ ਏਅਰਫੋਰਸ ਵਿੱਚ ਪਰ ਮੈਂ ਵੀ ਗਿਆ ਸੀ ਭਰਤੀ ਹੋਣ ਅਸੀਂ ਭਰਤੀ ਹੋ ਗਏ ਦੋਨੋਂ ਉਹ ਬਾਅਦ 'ਚ ਕਰਾਂਗੇ ਪਹਿਲਾਂ ਮੈਂ ਧਿਆਨ ਦੱਸਦਾ ਉਹ ਜੇਲੇ ਭਰਤੀ ਹੋ ਗਏ ਅਤੇ ਆ ਗਿਆ ਘਰ ਵੀ ਫਲਾਨੀ ਤਾਰੀਖ ਨੂੰ ਤੁਸੀਂ ਉਹ ਸਾਨੂੰ ਪਰਚੀਆਂ ਪੁਰਚੀਆਂ ਦੇ ਦਿੱਤੀਆਂ ਉਹਨਾਂ ਨੇ ਕਿਰਾਏ ਦੀਆਂ ਵੀ ਉੱਥੋਂ ਫਲਾਨੇ ਤੋਂ ਕਿਰਾਇਆ ਲੈ ਲੈਣਾ ਇੱਥੇ ਮੈਂ ਆਇਆ ਤਾਂ ਸਾਡੀ ਵਾਲਦਾ ਨੇ ਨਾ ਕਿਹਾ ਮੈਂ ਤੁਹਾਡਾ ਟਾਸਕ ਪਾਉਣਾ ਜੇ ਤੁਸੀਂ ਦੋਨੋਂ ਚਲੇ ਗਏ ਤਾਂ ਘਰ ਕੌਣ ਰਹੂਗਾ ਸਾਡੇ ਵਾਲਦ ਸਾਹਿਬ ਫੌਤ ਹੋ ਗਏ ਸੀ 5 January 1951 ਦੇ ਵਿੱਚ ਅਤੇ ਉਹ ਟਾਸਕ ਨਿਕਲਿਆ ਛੋਟੇ ਭਾਈ ਦੇ ਨਾਲ ਮੈਨੂੰ ਮਾਂ ਕਹਿਣ ਲੱਗੀ ਵੀ ਤੂੰ ਨਹੀਂ ਜਾਣਾ ਮੈਂ ਫਿਰ ਨਾ ਗਿਆ ਮੈਂ ਫਿਰ ਫੂਡ ਗ੍ਰੇਨ 'ਚ ਭਰਤੀ ਹੋਇਆ ਸੀ ਅਤੇ ਫੂਡ ਗ੍ਰੇਨ ਦਾ ਮਹਿਕਮਾ ਰਿਹਾ 3-4 ਸਾਲ ਉਹ ਮਹਿਕਮਾ ਖਤਮ ਹੋ ਗਿਆ ਤਾਂ ਮੈਂ ਘਰ ਆ ਗਿਆ
ਇੱਥੋਂ ਆਣ ਕੇ ਤਾਂ ਫਿਰ ਮੈਂ ਸਟੀਲ ਸੈਂਸਿੰਗ ਆਫਿਸ ਵਿੱਚ ਸਾਡੇ ਇੱਥੇ ਬਜ਼ੁਰਗ ਸੀਗੇ ਇੱਕ, ਉਹਨਾਂ ਦਾ ਲੜਕਾ, ਉਹ ਬਹੁਤ ਪੜ੍ਹਿਆ ਹੋਇਆ ਸੀ ਇੰਡੀਆ ਜ਼ਮਾਨੇ 'ਚ, ਬਾਬਾ ਦੋਸਤ ਬਹੁਤ ਉਹਦਾ ਨਾਂ ਸੀ, ਤਾਂ ਫੈਸਲਾਬਾਦ 'ਚ ਹੀ ਉਹਨੇ ਸਾਰੀ ਉਮਰ ਉਦੋਂ ਲੈਲਪੁਰ ਸੀ, ਇੱਥੇ ਹੀ ਸਾਰੀ ਜ਼ਿੰਦਗੀ। ਇੱਕ ਸ਼ਾਹ ਸਾਹਿਬ ਹੁੰਦੇ ਸੀ ਮੈਜਿਸਟਰੇਟ, ਉਹ ਬੜਾ ਸਖਤ ਬੰਦਾ ਸੀ, ਉਹਦੀ ਕੀਤੀ ਬਾਬੇ ਹੁਣ ਮੈਨੂੰ ਸੁਣਾਉਂਦੇ ਰਹੇ ਨਾ ਗੱਲਾਂ, ਇਹ ਭਈ ਉਹ ਸਖਤ ਇੰਨਾ ਸੀ ਵੀ ਜੇ ਪਿੱਛੋਂ ਕਿਸੇ ਨੂੰ 5 ਸਾਲ ਕੈਦ ਹੋ ਕੇ ਆਈ ਹੈ ਨਾ, ਜੇ ਕਿਸੇ ਨੇ ਸਿਫਾਰਿਸ਼ ਕੀਤੀ ਤਾਂ ਉਹਨੂੰ 2 ਸਾਲ ਹੋਰ ਬਿਤਾ ਦੇਣੇ, ਐਡਾ ਸਖਤ ਸੀ ਉਹਦਾ ਹੀ ਰਿਹਾ। ਅੱਛਾ ਉਹਨੂੰ ਉਹ ਫਿਰ ਇੱਥੇ ਜ਼ਮੀਨ ਅਲਾਟ ਹੋਈ, ਉਹਨਾਂ ਜ਼ਮੀਨ ਤਾਂ ਆਪਣੀ ਦਿੱਤੀ ਵੇਚ, ਉਸ ਵੇਲੇ 1000 ਨੂੰ ਵੇਚਦਾ ਸੀ ਮੁਰੱਬਾ ਇਹ ਖੇਤ, ਅਤੇ ਉਹ ਦੋ ਉਹਨਾਂ ਦੇ ਬੇਟੇ ਦਾ ਨਾਂ ਸੀ FM ਅਫਜ਼ਲ, ਬਹੁਤ ਪੜ੍ਹਿਆ ਲਿਖਿਆ ਸੀ ਇਹ। ਫਿਰ ਪਾਕਿਸਤਾਨ ਜਿੱਦਾਂ ਜਿੱਦਾਂ ਹੋ ਗਿਆ ਫਿਰ ਉਹ ਕਰਾਚੀ ਆ ਗਿਆ, ਹੈਂਜੀ ਮੈਂ ਫਿਰ ਸਟੀਲ ਸੈਂਸਿੰਗ ਆਫਿਸ 'ਚ ਹੀ ਰਿਹਾ। ਫਿਰ ਜਿਹੜੇ ਪਾਕਿਸਤਾਨ ਜਿੱਦਾਂ ਜਿੱਦਾਂ ਹੋਇਆ ਤਾਂ ਫਿਰ ਉਹ ਖਤਮ ਹੋ ਗਿਆ ਦਫ਼ਤਰ, ਮੈਂ ਖਿਆਲ ਆਣ ਕੇ 8-7 ਸਾਲ ਫਿਰ ਜ਼ਿਮੀਂਦਾਰਾ ਕੀਤਾ। ਜ਼ਿਮੀਂਦਾਰੀ ਤੋਂ ਬਾਅਦ ਫਿਰ ਸਾਡਾ ਤਾਇਆ ਦਾਦ ਭਾਈ, ਉਹ ਪ੍ਰੋਫੈਸਰ ਸੀ ਇਸਲਾਮੀਆ ਕਾਲਜ ਪਿਸ਼ਾਵਰ ਦੇ ਵਿੱਚ, ਉਹਨੂੰ ਖਤ ਲਿਖਿਆ ਮੇਰੇ ਵੱਡੇ ਲੜਕੇ ਨੇ, ਮੈਨੂੰ ਨਹੀਂ ਪਤਾ ਉਹ ਖਤ ਜੇ ਲਿਆਇਆ ਜਵਾਬ ਉਹਦਾ, ਅਤੇ ਉੱਤੇ ਲਿਖਿਆ ਭਈ ਮੇਰਾ ਵੀ ਤੂੰ ਜੌਹਰਾਬਾਦ ਚਲਾ ਜਾ, ਅਤੇ ਸਾਡੇ ਤਾਏ ਦਿੱਤੀ ਉਹਦੇ ਘਰ ਸੀਗਾ, ਤਾਂ ਉਹ ਸੀਗਾ ਕੇਲ ਮੈਨੇਜਰ ਫੈਕਟਰੀ ਦੇ ਵਿੱਚ ਇੱਥੇ ਜੌਹਰਾਬਾਦ, ਗੰਨੇ ਦੀ ਮਿਲ ਸੀ। ਮੈਂ ਉਹਦੇ ਕੋਲ ਚਲਾ ਗਿਆ ਉੱਥੇ ਜੀ, ਮੈਂ ਇੱਕ ਪਹਿਲਾਂ 5 ਦਿਨ ਮੈਂ ਕੁੜੀ ਰਿਹਾ, 5 ਦਿਨ ਬਾਅਦ ਇੱਕ ਐਲੀਵੇਟਰ ਟੁੱਟ ਗਿਆ, ਹੁਣ ਐਲੀਵੇਟਰ ਟੁੱਟਾ ਨਾ ਸਾਹਿਬ ਮੈਨੂੰ ਕਹਿੰਦਾ ਵੀ ਕਾਕਾ ਸੁਖਰੂਰ ਰਹਿ 'ਚ ਲੈ ਕੇ ਤਾਂ ਉੱਥੇ ਆ, ਮੈਂ ਹੋਰ ਮੁੰਡੇ ਵੀ ਲਿਆਉਣਾ, ਉਹ ਇੱਥੋਂ ਲੈ ਕੇ ਤਾਂ ਉਹ ਉੱਥੋਂ ਤਾਂ ਹੀ ਟੁੱਟਾ। ਉਹ ਮੈਂ ਜੇ ਉੱਥੇ ਗਿਆ ਤਾਂ ਮੇਰੇ ਦੇਹ 'ਚ ਆਈ ਵੀ ਮਸ਼ੀਨ ਦੇ ਅਸੀਂ ਗਲਾਸੇ ਜੂ ਕੱਸ ਲੈਂਦੇ ਪੱਠੇ ਕੁੱਦਣ ਲਾਏ ਦੇ, ਅਤੇ ਇਹ ਕਿਹੜਾ ਕੰਮ ਆ। ਉਹ ਮੈਂ ਇੱਦਾਂ ਮੁੱਕੀ ਮਾਰਾਂ ਤਾਂ ਉਹ ਨਟ ਬੋਲ ਟੁੱਟੇ ਤਾਂ ਟੁੱਟੇ ਹੋਏ ਤਾਂ ਅੱਗੇ ਸੀ, ਉਹ ਕੱਢ ਲਵਾਂ ਫੱਟੀ ਪਾ ਲਵਾਂ ਹੱਥ ਦਾ ਕੱਸ ਲਵਾਂ। ਉਹ ਜਿਹੜੇ ਸਾਹਿਬ ਆਇਆ ਨਾ ਮੁੰਡੇ ਲੈ ਕੇ, ਤਾਂ ਮੈਂ ਉਹ ਮੇਰਾ ਖਿਆਲ ਆ 8-10 ਫੁੱਟ ਜਿਹੜਾ ਸੀ ਨਾ ਉਹ ਸਹੀ ਕਰ ਲਿਆ, ਅਤੇ ਮੈਨੂੰ ਕਹਿੰਦਾ ਇਹ ਕਾਕਾ ਕਿਨ ਕੀਤਾ। ਮੈਂ ਕਿਹਾ ਜੀ ਇੱਥੇ ਕੋਈ ਬੰਦਾ, ਮੈਂ ਹੀ ਕੀਤਾ, ਹੋਰ ਕਿਨ ਕੀਤਾ। ਕਹਿੰਦਾ ਅੱਜ ਉਦੋਂ ਤੂੰ ਹੈਲਪਰ ਆ, ਹਾਂਜੀ ਫਿਰ ਮੈਂ ਹੈਲਪਰ ਹੋ ਗਿਆ। ਉਦੋਂ ਤਨਖਾਹ ਸੀਗੀ ਇਹ ਹੈਲਪਰ ਦੀ 72 ਰੁਪਈਏ ਅਤੇ ਨਾ ਕੁਲੀ ਦੀ, ਅਤੇ ਮੈਂ ਜਿਹੜਾ ਹੈਲਪਰ ਸੀ ਹੋ ਜਾਂਦਾ ਸੀ ਉਹਦੀ ਹੋ ਜਾਂਦੀ ਸੀ 105 ਰੁਪਈਏ। ਅੱਛਾ ਉਹ ਸੀਜ਼ਨ ਮੈਂ ਇੱਥੇ ਲਾਇਆ ਫਿਰ ਵਰਕਸ਼ਾਪ 'ਚ। ਉਹਦੇ ਬਾਅਦ ਸਾਹਿਬ ਮੈਨੂੰ ਕਹਿਣ ਲੱਗਾ ਯਾਰ ਤੇਰਾ ਦਿਮਾਗ ਬਹੁਤ ਕੰਮ ਕਰਦਾ ਤਾਂ ਤੂੰ ਬੋਲਰ 'ਤੇ ਚਲਾ ਜਾ ਜੇ ਤੂੰ ਇਮਤਿਹਾਨ ਪਾਸ ਕਰਨੇ ਤਾਂ। ਮੈਂ ਜੀ ਬੋਲਰ 'ਤੇ ਚਲਾ ਗਿਆ, ਉੱਥੇ ਮੈਂ 4 ਸਾਲ ਅਤੇ 10 ਮਹੀਨੇ ਰਿਹਾ। ਉਹ ਆਪਾਂ ਉਹਦੀ ਗੱਲ ਨਾ ਬਾਅਦ ਦੀ ਗੱਲ ਕਰਾਂਗੇ, ਸਾਡਾ ਹਾਲੇ ਉਸ ਉੱਥੇ ਹਾਲੇ ਨਹੀਂ ਪਹੁੰਚਣਾ, ਉਹ ਬਾਅਦ 'ਚ ਗੱਲ ਕਰਾਂਗੇ, ਹਾਲੇ ਸਿਰਫ ਅਸੀਂ ਉੱਥੇ ਜੰਡ ਪਿੰਡ 'ਚ ਰਹਿਣਾ ਵਾ। ਅੱਛਾ ਜੀ, ਤੁਸੀਂ ਸਾਨੂੰ ਜੰਡ ਪਿੰਡ ਦੇ ਬਾਰੇ ਦੱਸੋ ਕਿ ਬਈ ਉਹ ਕਿੱਦਾਂ ਦਾ ਪਿੰਡ ਸੀਗਾ, ਤੁਸੀਂ ਆਪਣਾ ਘਰ ਸਾਨੂੰ ਦੱਸੋ। ਸਾਡਾ ਘਰ ਜਿਹੜਾ ਸੀਗਾ ਜੀ, ਪਹਿਲਾਂ ਤਾਂ ਮੈਨੂੰ ਨਹੀਂ ਪਤਾ ਕਿੱਦਾਂ ਦਾ ਸੀ ਮੇਰੀ ਪੈਦਾਇਸ਼ ਤੋਂ, ਲੇਕਿਨ ਮੇਰੀ ਹੋਸ਼ ਦੇ ਵਿੱਚ ਫਿਰ ਸਾਡੇ ਬਾਲਕ ਸਾਹਿਬ ਨੇ ਬਣਾਇਆ ਸੀ 1,01,000 ਰੇਟ ਲੱਗੀ ਸੀ, ਇੰਨਾ ਸੁਥਰਾ ਘਰ ਸੀ। ਅਤੇ ਫਿਰ ਸਾਡੇ ਪਿੰਡ ਦੇ ਵਿੱਚ ਜੱਟ ਕੋਈ ਨਹੀਂ ਸੀ ਪੜ੍ਹਿਆ, ਇਹ ਰਾਹੀਂ ਜਿਹੜੇ ਸੀਗੇ ਨਾ 4-5 ਘਰ, ਇੱਕੋ ਬਾਬੇ ਦੀ ਔਲਾਦ ਸੀ, ਆਹ ਮੇਰੇ ਕੋਲ ਹਜੇ ਜਿਹੜਾ ਨਸਬ ਹੈਗਾ ਇਹ ਜਲੰਧਰ 'ਚੋਂ ਨਿਕਲ ਕੇ ਗਏ ਸੀ, ਅਤੇ 5 ਪੁਸ਼ਤਾਂ ਅਸੀਂ ਉੱਥੇ ਰਹੇ ਹਾਂ। ਉਹ 5 ਪੁਸ਼ਤਾਂ ਜਿਹੜੀਆਂ ਨਾ, ਕੋਈ ਟੀਚਰ ਸੀ, ਕੋਈ ਪਟਵਾਰੀ ਸੀ, ਅਤੇ ਕੋਈ ਸਭਾ ਛੁਪੀ ਹੋਣੀ ਥਾਣੇਦਾਰ ਹੋਏ, ਉਹਨੇ ਅਸਤੀਫਾ ਦੇ ਦਿੱਤਾ। ਉਹਦੇ ਬਾਅਦ ਫਿਰ ਜਿੰਨੇ ਵੱਡੇ ਵੱਡੇ ਸੀਗੇ, ਸਾਡਾ ਚਾਚਾ ਉਹ ਵਕੀਲ ਹੋਇਆ, ਵਕਾਲਤ ਕੀਤੀ ਉਹਨੂੰ, ਅਤੇ ਵਕਾਲਤ ਕਰਕੇ ਤਾਂ ਉਹ ਚਲਾ ਗਿਆ ਆਗਰੇ, ਆਗਰੇ ਰਿਹਾ, ਇੱਥੋਂ ਪਾਕਿਸਤਾਨ ਬਣੇ ਅਤੇ ਫਿਰ ਇੱਥੇ ਲਾਹੌਰ ਆ ਗਿਆ। ਇੱਦਾਂ ਤਾਂ ਬਾਬਾ ਸੁਲਤਾਨ ਬਖਸ਼ ਸੀਗਾ ਜੀ, ਇੱਕ ਜੱਟ ਸੀ, ਬਹੁਤ ਨੇਕ ਬੰਦਾ ਸੀ, ਇੰਨਾ ਬੰਦਾ ਤਾਂ ਮੈਂ ਦੇਖਿਆ ਹੀ ਨਹੀਂ ਜਿੰਨਾ ਉਹ ਨੇਕ ਸੀਗਾ। ਉਹ ਪਿੰਡ 'ਚ ਕੋਈ ਲੜਾਈ ਪੜ੍ਹਾਈ ਹੋਣ ਲੱਗੇ ਤਾਂ ਉਹ ਚੰਗੀ ਬੇਇੱਜ਼ਤੀ ਕਰਦਾ ਹੁੰਦਾ ਸੀ, ਕਹਿੰਦਾ ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਵੀ ਇੱਕ ਬਾਪ ਤੋਂ ਪੈਦਾ ਹੋਏ ਤੁਸੀਂ ਸਾਰੀ ਦੁਨੀਆ, ਤੁਸੀਂ ਇਹਦੇ ਲੜਦੇ। ਫਿਰ ਉਹ ਮੋਟਾ ਬਹੁਤ ਸੀ, ਸਾਡੀ ਦਾਦੀ ਜੀਂਦੀ ਸੀ, ਉਹਨੂੰ ਮਿਲਣਾ ਆਉਂਦਾ ਹੁੰਦਾ ਸੀ। ਕੀ ਨਾਂ ਸੀ ਆਪਣੀ ਦਾਦੀ ਦਾ? ਖੁਮਰਾ। ਅੱਛਾ। ਅਤੇ ਉਹਨੂੰ ਮਿਲਣਾ ਆਉਂਦਾ ਹੁੰਦਾ ਸੀ, ਹੁਣ 2-3 ਮਹੀਨੇ ਨਾ ਆਉਣਾ ਖੂਹ 'ਤੇ ਬੜੀ ਮੁਸ਼ਕਲ ਦੇ ਨਾਲ ਹੀ, ਅਤੇ ਮੇਰਾ ਖਿਆਲ ਆ 2 ਖੇਤ 'ਤੇ ਉਹਦੀ ਹੋਵੇ ਦੁਆਰ ਕਰਨਾ ਹੋਊਗਾ, ਤਾਂ ਮਾਂ ਨੇ ਮੈਨੂੰ ਦੂਰਾਂ ਨੇ ਕਹਿਣਾ ਵੀ ਉਹਦੇ ਕੋਲ ਜਾ ਕੇ ਬੈਠਿਆ ਕਰ, ਉਹ ਖਰਚਾ ਦੇ ਜਾਂਦੀ ਬਜ਼ੁਰਗਾਂ ਕੋਲ ਬੈਠਿਆ। ਮੈਂ ਫਿਰ ਉਹਦੇ ਕੋਲ ਬਹੁਤ ਬੈਠਦਾ ਰਿਹਾ, ਬੜਾ ਨੇਕ ਬੰਦਾ ਸੀ। ਅੱਛਾ। ਅਤੇ ਆਪਣੇ ਪਿੰਡ ਵਿੱਚ ਦੇ ਨੇੜੇ ਤੇੜੇ ਕੋਈ ਦਰਬਾਰ ਵੀ ਸੀਗਾ? ਹਾਂਜੀ, ਇਹ ਉਹ ਦਰਬਾਰ ਜਿਹੜਾ ਸੀ ਨਾ ਜੀ,
ਉਹ ਸੀਗਾ ਬਾਬਾ ਅਬਦੁੱਲਾ ਸ਼ਾਹ। ਉਹ ਮੈਂ ਮੈਂ ਉਹਨੂੰ ਦੇਖਿਆ ਬਾਬੇ ਨੂੰ, ਬਾਬੇ ਨੂੰ ਹੁਣ ਤੇ ਕਿੱਦਾਂ ਦੇਖਿਆ, ਪਾਲਕੀ ਦੇ ਵਿੱਚੋਂ ਆਇਆ ਤਾਂ ਚੌਂ ਮੁੰਡਿਆਂ ਨੇ ਪਾਲਕੀ ਚੁੱਕੀ, ਨਾਲ ਤਿੰਨ ਚਾਰ ਬੰਦੇ ਸੀ ਤਾਂ ਨਾਲ ਸਾਡੇ ਵਰਗੇ ਨਿਦਾਨ ਵੀ ਬਹੁਤ ਸੀ ਪਿੱਛੇ ਪਿੱਛੇ। ਸੋ ਉਹ ਜਿਹੜਾ ਮੈਂ ਨੰਬਰਦਾਰ ਧਿਆਨ ਦੱਸਿਆ ਵੀ ਉਹ ਮਰ ਗਿਆ ਸੀ, ਉਹ ਨੰਬਰਦਾਰ ਨੂੰ ਕਹਿੰਦਾ ਵੀ ਨੰਬਰਦਾਰ ਜੀ ਵੀ ਆਹ ਜਿਹੜਾ ਦੁੱਖ ਨਾ ਥਾਂ ਮੈਨੂੰ ਦੇ ਦਿਓ, ਮੈਂ ਫਲਾਣੀ ਤਰੀਕ ਨੂੰ ਫੌਤ ਹੋ ਜਾਣਾ। ਉਹ ਕਹਿਣ ਲੱਗਾ ਨਹੀਂ ਮੀਆਂ ਜੀ ਮੈਂ ਤਾਂ ਇੱਥੇ ਦਵਾਰਖਾਨਾ ਬਣਾਉਣਾ। ਕਹਿੰਦਾ ਚੁੱਕੋ ਪੁੱਤ ਪਾਲਕੀ ਬਿਰਾਨ ਖਾਨੇ ਦਿਓ, ਲਓ ਅਸੀਂ ਅੱਠਵੀਂ ਜਮਾਤ ਮੈਂ ਕੁਰਾਨ ਸ਼ਰੀਫ ਪੜ੍ਹਦਾ ਹੁੰਦਾ ਮਸੀਤ 'ਤੇ ਜਾਣਾ, ਦੌੜ ਕੇ ਲੰਘਣਾ ਵੀ ਇੱਥੇ ਜਿਹੜੇ ਜਿੰਨ ਰਹਿੰਦੇ। ਹਾਂਜੀ ਉਹ ਬਾਬੇ ਹੋਣਾ ਦੀ ਗੱਲ ਹੀ ਬਿਰਾਨ ਖਾਨੇ ਰਿਹਾ। ਅੱਛਾ ਪਿੰਡ ਦੇ ਵਿੱਚ ਖੂਹ ਸੀਗਾ? ਹਾਂਜੀ ਖੂਹ ਸੀਗਾ ਜੀ। ਅੱਛਾ ਇਹ ਦੋ ਖੂਹ ਸੀ, ਇੱਕ ਮਸਜਿਦ ਦੇ ਕੋਲ ਸੀ ਇੱਕ ਸਾਡੀ ਵੱਲ ਸੀਗਾ। ਅੱਛਾ ਅਤੇ ਪਾਣੀ ਸਾਡਾ ਜਿਹੜਾ ਸੀ ਬਹੁਤ ਮਿੱਠਾ ਪਾਣੀ ਸੀ। ਤੇ ਪਾਣੀ ਆਪਣਾ ਆਪ ਭਰਦੇ ਸੀਗੇ ਜਾਂ ਕੋਈ ਜਿਵੇਂ ਝੀਰ ਰੱਖੇ ਹੁੰਦੇ ਆ? ਝੀਰ ਵੀ ਭਰਦਾ ਸੀ ਤਾਂ ਬਾਅਦ ਲੋਕ ਆਪਣੇ ਵੀ ਘੜਿਆਂ 'ਤੇ ਪਾਣੀ ਬੁੱਢੀਆਂ ਲੈ ਆਉਂਦੀਆਂ ਸੀ ਖੂਹ ਦੇ ਵਿੱਚ। ਅੱਛਾ ਤੇ ਪਿੰਡ 'ਚ ਜਿਵੇਂ ਦਰਖਤ ਹੁੰਦੇ ਆ ਤੁਹਾਡੇ ਦਮਾਨੇ 'ਚ ਉੱਥੇ ਕਿਹੜੇ? ਸਾਡੇ ਜੀ ਸਾਡੀ ਦਾਦੀ ਨੇ ਮੈਨੂੰ ਦੱਸਿਆ ਸੀ ਸਾਡੇ ਪਿੰਡ 'ਚ ਦਾਇਰੇ 'ਚ ਇੱਕ ਪਿੱਪਲ ਸੀ ਚੰਗਾ ਮੋਟਾ ਜਿੱਡਾ ਕਮਰਾ ਦਾ ਜਿੱਡਾ ਮੋਟਾ ਸੀਗਾ। ਕਹਿੰਦੀ ਵੀ ਇੱਥੇ ਜੰਗਲੀ ਪਿਆ ਸੀ ਅਤੇ ਸ਼ੇਰ ਆਣ ਕੇ ਬੁੜਕਦੇ ਹੁੰਦੇ ਇੱਥੇ ਬੱਬਾ ਮਾਰਦੇ ਹੁੰਦੇ ਸੀ ਅਤੇ ਫਿਰ ਜਿਹੜੇ ਆਬਾਦ ਹੋ ਗਿਆ ਤਾਂ ਫਿਰ ਹਟ ਗਿਆ। ਅਤੇ ਉੱਥੇ ਫਿਰ ਜੀ ਇੱਕ ਬੇਰੀ ਸੀ, ਉਹ ਬੇਰੀ ਵੀ ਬਹੁਤ ਵੱਡੀ ਸੀ ਤਕਜ਼ੀਰੇ, ਦੋ ਬਰਲੇ ਸੀਗੇ ਆਹ ਜਿਹੜੇ ਐਨੇ ਐਂਡ ਕੈਨੂ ਨਹੀਂ ਲੱਗਦੇ ਹੁੰਦੇ ਲੰਬੇ ਲੰਬੇ ਉਹ ਸੀਗੇ, ਬੜੀ ਛਾਂ ਹੁੰਦੀ ਸੀਗੀ ਦੁਪਹਿਰ ਨੂੰ ਸਾਰੇ ਪਿੰਡ ਦੇ ਮੰਜੇ ਗਰਮੀਆਂ ਦੇ ਦਿਨਾਂ ਦੇ ਵਿੱਚ ਉੱਥੇ ਹੀ ਹੁੰਦੇ ਸੀਗੇ। ਅਤੇ ਸਾਡੇ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਵੀ ਬਾਬਾ ਉਹਦਾ ਦਵਾਨਖਾਨਾ ਸੀ, ਉਹਦਾ ਦਵਾਨਖਾਨਾ ਵੀ ਨਾਲ ਹੀ ਸੀਗਾ ਅਤੇ ਉਹ ਵੀ ਉਹਨੂੰ ਮੂੰਹ ਸੀ ਸਾਰੇ ਦੇ ਤਕੀ ਹਾਲ ਦੇ। ਅੱਛਾ ਫਿਰ ਤੁਸੀਂ ਪ੍ਰਾਇਮਰੀ ਤੋਂ ਹਾਈ ਸਕੂਲ ਜਾਂ ਮਿਡਲ ਸਟੈਂਡਰਡ ਚਲੇ ਗਏ? ਮੈਂ ਜੀ ਫਿਰ ਹਾਈ ਸਕੂਲ 'ਚ ਗਿਆ ਸੀ ਇਸਲਾਮੀਆ ਹਾਈ ਸਕੂਲ ਦੇ ਵਿੱਚ। ਉਹ ਕਿੱਥੇ ਸੀਗਾ ਇਸਲਾਮੀਆ ਹਾਈ ਸਕੂਲ? ਇਸਲਾਮੀਆ ਹਾਈ ਸਕੂਲ ਸੀਗਾ ਜੀ, ਦਸੂਆ ਸ਼ਹਿਰ ਹਨ ਇਹ ਲੰਘ ਜਾਣਾ ਤਾਂ ਅੱਗੇ ਆਉਂਦੀ ਸੀ ਤਹਿਸੀਲ। ਅੱਛਾ ਇੱਧਰ ਸੀਗਾ ਸਟੇਸ਼ਨ, ਇੱਧਰ ਤਹਿਸੀਲ ਸੀ, ਤਹਿਸੀਲ ਦੇ ਅੱਗੇ ਸੀਗਾ ਇਹ ਵੈਟਰੀਨਰੀ ਹਸਪਤਾਲ, ਉਹ ਤੋਂ ਤਿੰਨ ਕੁ ਬਲੱਬੇ ਅੱਗੇ ਸੀਗਾ ਜੰਗਲ ਦੇ ਵਿੱਚ ਹੀ। ਕੋਈ ਉੱਥੇ ਕਦੀ ਨਾ ਡਰ ਨਾ ਡੁੱਕਰ ਆਇਆ ਸੀ ਕਦੀ ਕਿਸੇ ਨੂੰ, ਬਲਕਿ ਮਿਲਟਰੀ ਆਉਂਦੀ ਹੁੰਦੀ ਸੀ। ਇੱਕ ਪੜਾਅ ਸੀਗਾ ਤਿੰਨਾਂ ਚੌਂ ਬਲੱਬਿਆਂ ਦੇ ਵਿੱਚ, 665 ਬੂਟੇ ਸੀ ਉਹਦੇ ਵਿੱਚ ਅੰਬ ਦੇ, ਉੱਥੇ ਮਿਲਟਰੀ ਆਉਂਦੀ ਹੁੰਦੀ ਸੀ, ਕਦੀ ਊਠ ਹੁੰਦੇ ਸੀ ਕਦੀ ਖੱਚਰਾਂ ਹੁੰਦੀਆਂ ਸੀ ਹੈਂਜੀ, ਅਤੇ ਇੱਕ ਅੱਧੀ ਜੀਪ ਵੀ ਹੋਣੀ। ਉਹ ਅਸੀਂ ਫਿਰ ਉਹਨਾਂ ਦੇ ਉਹ ਰਿਕਾਰਡ ਲਾਉਂਦੇ ਹੁੰਦੇ ਸੀ, ਇਹ ਉਹ ਇੱਕ ਗਾਣਾ ਆਉਂਦਾ ਹੁੰਦਾ ਸੀ ਇਹ ਗਰੀਬੋ ਕੋ ਹੰਸਨੇ ਕਾ ਟਾਈਮ ਨਹੀਂ ਮਿਲਦਾ, ਇੰਨਾ ਕੁ ਮੈਨੂੰ ਯਾਦ ਆ। ਅਤੇ ਉਹ ਉਹਨਾਂ ਨੇ ਲਾਉਣਾ, ਫਿਰ ਸਾਡੇ ਨਾਲ ਮੈਚ ਰੱਖਣਾ ਉਹਨਾਂ ਨੇ ਫੁੱਟਬਾਲ ਦਾ, ਅਤੇ ਪਰ ਮਿਲਟਰੀ ਜਿੱਤ ਕੇ ਨਹੀਂ ਜਾਂਦੀ ਸੀ, ਉਹਦੀ ਵਜ੍ਹਾ ਕਿ ਸਾਡੇ ਦੋਨੋਂ ਸਕੂਲ ਜਿਹੜੇ ਆਰੀਆ ਸਕੂਲ ਅਤੇ ਸਾਡਾ ਸਕੂਲ ਸੀ ਨਾ, ਇਹਦੇ ਵਿੱਚ ਮਾਸਟਰ ਜੀਜਰਮਾਨ ਉੱਧਰ ਮਾਸਟਰ ਗੇਂਦਾ ਰਾਮ ਸੀ, ਉਹ ਡਰਾਇੰਗ ਮਾਸਟਰ ਸੀ, ਅਤੇ ਮਾਸਟਰ ਜੀਜਰਮਾਨ ਜਿਹੜਾ ਸੀ ਨਾ ਇਹਨੇ ਬੀ ਏ ਕੀਤਾ ਸੀ, ਇਹ ਮੈਥਮੈਟਿਕਸ ਬਹੁਤ ਕਾਬਲ ਬੰਦਾ, ਇੱਥੇ ਆਣ ਕੇ ਵੀ ਹੈੱਡ ਮਾਸਟਰ ਹੋਇਆ। ਇਹ ਬਾਲੀ ਇਹਨਾਂ ਦੀ ਚੁੱਕਣੀ ਇੱਕ ਨਾਲ 5 ਰੁਪਈਏ ਰੱਖਦੇ ਹੁੰਦੇ ਸੀ ਵੀ ਜਿਹੜਾ ਬਾਲੀ ਚੁੱਕ ਲਿਆ 5 ਰੁਪਈਏ ਚੁੱਕ ਲਏ, ਤਾਂ ਉਹ ਕਿਸੇ ਤੋਂ ਚੁੱਕ ਨਹੀਂ ਸੀ ਹੁੰਦੀ, ਤਾਂ ਜਿੱਤਦੇ ਇਹੋ ਹੀ ਹੁੰਦੇ ਸੀ ਵਾਲੀਬਾਲ ਵੀ ਤਾਂ ਫੁੱਟਬਾਲ ਵੀ, ਤਾਂ ਕ੍ਰਿਕਟ ਤਾਂ ਹੈ ਹੀ ਨਹੀਂ ਨਾ ਦੇਖਿਆ ਸੀ। ਅੱਛਾ ਫਿਰ ਤੁਸੀਂ ਜਿਵੇਂ ਵੱਡੀਆਂ ਕਲਾਸਾਂ ਚਲੇ ਗਏ, ਤੁਹਾਡੇ ਜਮਾਤੀ ਸਿੱਖ ਵੀ ਹੋਣੇ? ਸਾਡੇ ਜਮਾਤੀ ਜੀ ਜੇ ਇੱਥੇ ਆਣ ਕੇ ਤਾਂ ਮਿਲਿਆ ਹੀ ਕੋਈ ਨਹੀਂ, ਦੋ ਮੁੰਡੇ ਆਏ ਜਾ ਕੇ ਉੱਥੇ ਸਿੱਖ ਤੁਹਾਡੇ ਨਾਲ ਜਮਾਤੀ ਸਿੱਖਾਂ ਦੇ ਮੁੰਡੇ ਨਹੀਂ ਸੀ? ਸਿੱਖਾਂ ਦੇ ਮੁੰਡੇ ਨਹੀਂ ਸੀ ਜੀ, ਮੁਸਲਮਾਨ ਸੀਗੇ ਤਾਂ ਸਿੱਖਾਂ ਦੇ ਮੁੰਡੇ ਵੀ ਵਿੱਚ ਹੈਗੇ, ਇਹਦੇ ਇੰਨੇ ਕਹੋ ਨਹੀਂ ਸੀ, ਤੁਸੀਂ 150 ਮੁੰਡਾ ਸੀ ਸਾਡੇ ਸਕੂਲ 'ਚ ਸਿੱਖਾਂ ਦਾ, ਜਿਹਦੇ ਨਾਲ ਮੇਰੇ ਵੀ ਪੜ੍ਹਦੇ ਭਲਾਵਾ ਸਿੰਘ ਅਤੇ ਜਾਗਰ ਸਿੰਘ, ਅਤੇ ਇੱਕ ਮੁੰਡਾ ਉਹਦਾ ਨਾਂ ਹੁਣ ਮੈਨੂੰ ਭੁੱਲ ਗਿਆ, ਉਹ ਦਿੱਲੀਓਂ ਆਇਆ ਸੀ ਅਤੇ ਮੌਲਵੀ ਸਾਹਿਬ ਸਾਨੂੰ ਪੜ੍ਹਾਉਂਦੇ ਸੀ ਫਾਰਸੀ, ਤਾਂ ਮੁੰਡਾ ਫਾਰਸੀ 'ਚ ਬੜਾ ਲਾਇਕ ਸੀ, ਉਹਨੂੰ ਕਹਿੰਦੇ ਆ ਉਹ ਕਾਕਾ ਤੂੰ ਫਲਾਣੇ ਦਾ ਪੋਤਾ? ਅਖੇ ਹਾਂਜੀ। ਕਹਿੰਦਾ ਉਹ ਤਾਂ ਦਿੱਲੀ ਚਲੇ ਗਿਆ ਸੀ, ਹੁਣ ਉਹ ਮੌਲਵੀ ਸਾਹਿਬ ਦੀ ਸ਼ਨਾਖਤ ਦੇਖੋ ਕਿੱਡੀ, ਕਹਿੰਦਾ ਜੀ ਅਸੀਂ ਦਿੱਲੀਓਂ ਹੀ ਆਏ ਹਾਂ। ਕਹਿੰਦਾ ਪੁੱਤ ਜਿੱਦਣ ਤੇਰੇ ਬਾਪ ਨੂੰ ਵਿਆਹੁਣ ਗਿਆ ਸੀ ਫਲਾਣੇ ਪਿੰਡ ਗਿਆ ਸੀ ਤਾਂ ਉਰਲੇ ਪਾਸੇ ਕਬਰਾਂ ਆ, ਤਾਂ ਮੈਂ ਨਾਲ ਗਿਆ ਸੀ ਅਤੇ ਬਰਾਤ ਦੇ ਹਾਂਜੀ, ਹੁਣ ਫਿਰ ਦੱਸੀ ਹੈ ਸਾਰੀ ਗੱਲ। ਅੱਛਾ ਉਹ ਜਿਹੜਾ ਤੁਸੀਂ ਦੋ ਮੁੰਡਿਆਂ ਦਾ ਨਾਂ ਲਿਆ ਆਪਣੇ, ਜਾਗਰ ਸਿੰਘ ਅਤੇ ਭਲਾਵਾ ਸਿੰਘ, ਇਹਨਾਂ ਦੇ ਅੱਬੇ ਦਾ ਨਾਂ ਕੀ ਸੀ? ਇਹਨਾਂ ਦੇ ਅੱਬੇ ਦਾ ਨਾਂ ਸੀ ਕਰਤਾਰ ਸਿੰਘ। ਉੱਥੇ ਪਿੰਡ ਦੇ ਵਿੱਚ ਹੀ ਰਹਿੰਦੇ ਸੀ? ਨਹੀਂ ਜੀ, ਇਹਨਾਂ ਦਾ ਪਿੰਡ ਸੀ ਝਿੰਗੜਾ, ਝਿੰਗੜਾ ਦੇ। ਆਹੋ ਕਦੀ ਕਦੀ ਉਹਨਾਂ ਨੇ ਮੈਨੂੰ ਕਹਿਣਾ ਯਾਰ ਖੱਟੇ ਦਾ ਗੋਸ਼ਤ ਪਕਾਏ ਅਸੀਂ ਆਵਾਂਗੇ, ਅੱਛਾ ਖੱਟੇ ਦਾ ਗੋਸ਼ਤ ਖਾ ਲੈਂਦੇ।
ਬੰਦਰ ਸੀ ਨਾ ਕਿਸੇ ਵੀ ਕਸਾਈ ਆਪ ਸੀ ਜੀ ਕੈਸਾਂ ਦੇ ਵਿੱਚ ਮਹੱਲਾ ਹੀ ਸੀ ਕਿਸਾਨਾਂ ਦਾ ਦੋ ਪੈਸੇ ਸ਼ੇਰ ਹੁੰਦਾ ਸੀ ਗੋਲ ਮੈਂ ਫਿਰ ਕੱਢੇ ਦਾ ਗੇਟ ਤੇ ਦੋ ਸ਼ੇਰ ਖਾਧਾ ਖਾੜ ਕੇ ਤਾਂ ਮਾਂ ਨੂੰ ਕਹਿਣਾ ਵੀ ਇਹਨੇ ਭੁੱਟ ਭਰ ਕੇ ਰੱਖੀ ਬਹੁਤ ਪਾਣੀ ਪੂਣੀ ਨਹੀਂ ਪਾਉਣਾ ਉਹਨਾਂ ਨੇ ਫਿਰ ਕਹਿ ਇਕੱਲਾ ਗੋਸ਼ਤ ਹੀ ਖਾਣਾ ਹਾਂਜੀ ਇੱਕ ਦੋ ਕਦੀ ਮਹੀਨੇ ਪਿੱਛੋਂ ਕਦੀ ਦੋ ਮਹੀਨੇ ਫਿਰ ਜਿਹੜੇ ਪਾਕਿਸਤਾਨ ਬਣਿਆ ਤਾਂ ਫਿਰ ਇੱਥੇ ਵੀ ਆਏ ਉਹ ਦੋਨੋਂ ਮਿਲੇ ਮੈਨੂੰ ਪਰ ਉਹ ਮਿਲੇ ਸ਼ਹਿਰ ਸੀ ਮਤਲਬ ਦਾਲੋ ਵਾਲੀ ਇੱਥੋਂ ਹੀ ਮੁੜ ਗਿਆ ਕਹਿਣ ਲੱਗੇ ਹੁਣ ਗਾਂਹ ਨਹੀਂ ਅਸੀਂ ਜਾਣਾ ਤਿੰਨ ਹੀ ਮਿਲਣਾ ਸੀ ਵੀ ਅਸੀਂ ਆਏ ਸੀ ਨਨਕਾਣੇ ਤਾਂ ਇੱਥੋਂ ਮੁੜ ਗਿਆ ਉਹ ਅੱਛਾ ਫਿਰ ਉਹ ਤੋਂ ਦੋ ਤਿੰਨ ਸਾਲ ਬਾਅਦ ਮੈਂ ਜਦੋਂ ਸਟੀਲ ਸੈਂਟਰ ਆਫਿਸ 'ਤੇ ਗੱਲ ਮੈਂ ਇੱਕ ਦਿਨ ਕੁਦਰਤੀ ਮੈਂ ਚਲਾ ਗਿਆ ਲਾਹੌਰ ਆਪਣੇ ਬਾਜ਼ਾਰ ਜਿਹੜਾ ਮਸ਼ਹੂਰ ਹੈਗਾ ਲਾਹੌਰ ਦਾ ਜਿਹਨੂੰ ਕਹਿੰਦੇ ਆ ਉਦਾਂ ਹੀ ਭੁੱਲ ਗਿਆ ਲੁਹਾਰੀ ਗੇਟ ਦੇ ਲਾਗੇ ਇੱਕ ਅਨਾਰਕਲੀ ਬਾਜ਼ਾਰ ਅਨਾਰਕਲੀ ਜੀ ਤਾਂ ਸਿੱਖ ਤਾਂ ਫਿਰ ਬਹੁਤ ਸਿੱਖਣੀਆਂ ਵੀ ਮੈਂ ਕਈਆਂ ਨੂੰ ਪੁੱਛਿਆ ਮੈਂ ਕਿਹਾ ਯਾਰ ਕੋਈ ਚਿੰਗੜਾ ਦੇ ਭਲਾਵਾ ਸਿੰਘ ਤਾਂ ਕਰਤਾਰ ਸਿੰਘ ਮੁੰਡੇ ਉਹ ਕਹਿਣ ਲੱਗੇ ਜੀ ਤੁਸੀਂ ਇੱਦਾਂ ਕਰੋ ਕੈਂਪ 'ਚ ਚਲੇ ਜਾਓ ਕੈਂਪ 'ਚੋਂ ਪਤਾ ਲੱਗੇਗਾ ਅੱਗੇ ਮੈਂ ਜਾਵਾਂ ਤਾਂ ਕਰਤਾਰ ਸਿੰਘ ਦੀ ਮਾਂ ਮਿਲ ਗਈ ਹਾਂਜੀ ਉਹਦੇ ਵਿੱਚ ਚਾਹ ਚੋ ਵੀ ਪੜਾਈ ਪਟਿਆਲੀ ਉਹ ਫਿਰ ਜੇ ਗੱਲ ਇੱਧਰ ਜੇ ਬਣ ਪੜ ਖਾ ਲਏ ਕਹਿੰਦੀ ਪੋਤੇ ਤਾਂ ਕੁਦਰਤ ਮੁਲਾਕਾਤ ਕਰਾ ਹਾਂਜੀ ਮੈਂ ਕਿਹਾ ਹੁਣ ਜਾਗਰ ਸਿੰਘ ਕੀ ਗੱਲ ਕਹਿੰਦੀ ਉਹ ਤਾਂ ਹੈਗਾ ਥਾਣੇਦਾਰ ਤਾਂ ਪਲਾਵਾ ਸਿੰਘ ਨੇ ਵਕਾਲਤ ਕਰ ਲਈ ਸੀ ਤਾਂ ਉਹ ਵਕਾਲਤ ਕਰਦਾ ਹੈਗਾ ਉਹ ਦੋਨੇ ਮੁੰਡੇ ਚੰਗੇ ਸੀਗੇ ਅਤੇ ਦੋਨੇ ਸਾਡੇ ਨਾਲ ਸੀ ਜਮਾਤ ਦੇ ਵਿੱਚ ਬਾਕੀ ਮੁੰਡੇ ਹੋਰਨਾਂ ਜਮਾਤਾਂ ਦੇ ਵਿੱਚ ਵੀ ਸੀਗੇ ਅਤੇ ਤਾਂ ਸਾਡੇ ਕਿਆਨੀ ਸਾਹਿਬ ਵੀ ਸੀਗੇ ਇੱਕ ਉਹ ਜਿਹੜੇ ਸਿੱਖਾਂ ਦੇ ਮੁੰਡਿਆਂ ਨੂੰ ਗੁਰਮੁਖੀ ਪੜ੍ਹਾਉਂਦੇ ਹੁੰਦੇ ਸੀ ਹੈਂਜੀ ਉਹਦੇ ਚਾਹੁੰਦੇ ਘਰ ਮੈਨੂੰ ਅਜੇ ਯਾਦ ਆ ਤੁਸੀਂ ਤਾਂ ਨਹੀਂ ਸੁਣਿਆ ਨਾ ਮੈਂ ਧਿਆਨ ਦੱਸਦਾ ਈੜੀ ਆੜਾ ਗੰਗਾ ਸੱਸਾ ਹਾਹਾ ਕੱਕਾ ਮੰਮਾ ਨੰਨਾ ਤੱਤਾ ਇਹ 26 ਅਲਬੇ ਦੇ ਏ ਬੀ ਸੀ ਦੇ ਵੀ ਅਤੇ ਇਹਨਾਂ ਦੇ ਵੀ ਉਹੀ ਸੀ ਹੈਂਜੀ ਉਹ ਸਾਨੂੰ ਯਾਦ ਸੀ ਹੁਣ ਤਾਂ ਭੁੱਲ ਭੱਲ ਗਿਆ 70-75 ਸਾਲ ਹੋ ਗਏ ਉਹ ਸਾਡਾ ਇੱਥੇ ਹੁੰਦਾ ਸੀ ਆਪਣਾ ਸਟੋਰ ਕੀਪਰ ਹੁਣ ਕਹਿਣਾ ਉਹ ਯਾਦ ਚੌਧਰੀ ਨੂੰ ਬੁਲਾਈ ਉਹ ਸਿੱਖਾਂ ਦੀਆਂ ਗੱਲਾਂ ਤੋਂ ਚਾਰ ਸੁਣ ਲਈਏ ਉਹ ਬੜਾ ਬਿਹਤਰ ਸੁਣਦਾ ਹੁੰਦਾ ਸੀ ਚੰਗੇ ਬੰਦੇ ਸੀ ਅੱਛਾ ਆਪਣੇ ਪਿੰਡ ਵਿੱਚ ਉਸ ਵਕਤ ਕਿਸੇ ਕੋਲ ਰੇਡੀਓ ਸੀਗਾ ਹਾਂਜੀ ਉਸ ਵਕਤ ਪਿੰਡ ਵਿੱਚ ਕਿਸੇ ਕੋਲ ਰੇਡੀਓ ਸੀਗਾ ਰੇਡੀਓ ਇਹ ਜੀ ਜਿਸ ਵੇਲੇ ਸਾਨੂੰ 39 'ਚ ਲੜਾਈ ਲੱਗੀ ਨਾ ਉਸ ਵੇਲੇ ਇੱਕ ਮੁੰਡਾ ਸੀਗਾ ਮੁਨਸ਼ੀ ਜੱਟ ਉਹ ਲਿਆਇਆ ਸੀ ਲੇਕਿਨ ਉਹ ਬੈਟਰੀ ਦੇ ਉੱਤੇ ਸੀਗਾ ਤਾਂ ਬੈਟਰੀ ਚਾਰਜ ਕਰਾਉਣੀ ਪੈਂਦੀ ਹੁੰਦੀ ਸੀ ਇਹ ਜਿਹੜੇ ਹੈਗੇ ਨਾ ਪਾਟਾ ਪੀਣ ਵਾਲੀਆਂ ਮਸ਼ੀਨਾਂ ਉਹਨਾਂ ਨੇ ਕੋਈ ਲਾਈ ਸੀ ਤਾਂ ਉਹਦੇ ਕੋਲੋਂ ਚਾਰਜ ਕਰਵਾ ਕੇ ਲਿਆਉਂਦਾ ਹੁੰਦਾ ਸੀ ਤਾਂ ਅਸੀਂ ਖਬਰਾਂ ਸੁਣ ਜਾਂਦੇ ਹੁੰਦੇ ਸੀ ਅਤੇ ਜੇ ਲਿਆ ਪਾਰਟੀਸ਼ਨ ਹੋਈ ਤਾਂ ਫਿਰ ਵੀ ਅਸੀਂ ਖਬਰਾਂ ਸੁਣੀਆਂ ਅਖਬਾਰ ਆਉਂਦੇ ਸੀ ਤੁਹਾਡੇ ਪਿੰਡ ਅਖਬਾਰ ਨਹੀਂ ਸੀ ਆਉਂਦੀ ਹਾਂ ਚਾਚਾ ਤਾਇਆ ਸਾਡਾ ਲਿਆਉਂਦਾ ਸੀ ਉਹ ਵੀ ਹੁਣ ਲਿਆਉਣੀ ਅਤੇ ਜਿਹੜੇ ਸੀਗੇ ਨਾ ਸੰਨਿਆਲੇ ਮੁਸਲਮਾਨ ਸੀ ਉਹਨਾਂ ਨੂੰ ਦੋ ਪੈਸੇ ਕਹਿਣਾ ਇੱਕ ਪੈਸਾ ਉਹਨੂੰ ਦੇਣਾ ਮੁੰਡਿਆਂ ਨੂੰ ਕਦੀ ਬਿੰਨ ਦੇਣਾ ਕਦੀ ਕਿਸੇ ਨੂੰ ਫਲਾਨਿਆਂ ਦੇ ਕੋਲੋਂ ਕੱਲ੍ਹ ਵਾਲੀ ਅਖਬਾਰ ਲੈ ਉਹ ਕੱਲ੍ਹ ਵਾਲੀ ਜਿਹੜੀ ਉਹ ਲਿਆਉਣ ਕੇ ਅੱਜ ਪੜ੍ਹ ਲੈਣੀ ਉਹਨੂੰ ਜਿੱਦਣ ਆਉਣਾ ਹਲ ਕਿਉਂ ਨਹੀਂ ਤਾਂ 15 16 ਦਿਨ ਹੀ ਆਉਂਦਾ ਹੁੰਦਾ ਸੀ ਬਸ ਉਹ ਤਾਂ ਸਾਨੂੰ ਪਤਾ ਹੀ ਨਹੀਂ ਸੀ ਵੀ ਅਖਬਾਰ ਹੁੰਦੀ ਕੀ ਚੀਜ਼ ਹੈ ਅੱਛਾ ਕਦੀ ਜਿਵੇਂ ਪਿੰਡ ਦੇ ਵਿੱਚ ਚੋਰੀ ਚਕਾਰੀ ਹੋ ਜਾਂਦੀ ਹੈ ਨਾ ਜੀ ਦੇਖ ਲਓ ਮੈਂ 8ਵੀਂ 10ਵੀਂ ਪਾਸ ਕੀਤੀ ਉੱਥੇ ਅੱਲਾ ਦੀ ਕਸਮ ਚੋਰ ਸੁਣਿਆ ਨਹੀਂ ਫਿਰ ਮੈਂ ਤੈਨੂੰ ਹੋਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਮੈਂ ਅਜੇ ਵੀ ਮੈਂ ਸੋਚਦਾ ਹੁੰਦਾ ਵੀ ਦੋ ਸੜਕਾਂ ਸੀ ਆਹ ਹੁਸ਼ਿਆਰਪੁਰ ਨੂੰ ਜਾਂਦੀ ਸੀ ਅਤੇ ਆਹ ਜਿਹੜੀ ਜਾਂਦੀ ਸੀਗੀ ਹਾਜੀਪੁਰ ਨੂੰ ਇੱਥੇ ਮੋਹਣੇ ਦੀ ਦੁਕਾਨ ਹੁੰਦੀ ਸੀ ਅੱਛਾ ਮੋਹਣਾ ਖੱਤਰੀ ਸੀ ਉਹ ਆਰੀਆ ਸਕੂਲ ਨੂੰ ਸੜਕ ਵੀ ਜਾਂਦੀ ਸੀ ਲਓ ਜੀ ਉੱਥੇ ਲਾਗੇ ਬੰਦਾ ਹੀ ਕੋਈ ਨਹੀਂ ਸੀ ਹੁੰਦਾ ਦੋ ਦੋ ਮਲੱਬੇ ਮਲੱਬੇ ਦਾ ਹੀ ਇੱਧਰ ਹੈੱਡ ਮਾਸਟਰ ਸਾਹਿਬ ਦੀ ਕੋਠੀ ਹੁੰਦੀ ਸੀ ਸੜਕ ਦੇ ਉੱਤੇ ਹੈਂਜੀ ਅੱਛਾ ਇੱਧਰ ਖੂਹ ਸੀ ਇੱਥੇ ਬਗੀਚੀ ਲੱਗੀ ਹੋਈ ਸੀ ਜਿਹੜੀ ਸਕੂਲ ਦੀ ਸੀਗੀ ਫੁੱਲ ਬੂਟੇ ਜਾਂ ਕਿੰਨੂ ਵਗੈਰਾ ਕਿੰਨੂ ਤਾਂ ਐਨੇ ਸੀ ਸੰਤਰੇ ਹੀ ਹੁੰਦੇ ਸੀ ਅਤੇ ਵਿੱਚ ਦੋ ਬੂਟੇ ਸੀਗੇ ਕਾਲੀਆਂ ਮਿਰਚਾਂ ਦੇ ਵੀ ਇੱਕ ਲੈਚੀਆਂ ਦਾ ਵੀ ਪਰ ਉਹਨਾਂ ਲੈਚੀਆਂ ਨਹੀਂ ਸੀ ਕਦੀ ਲੱਗੀਆਂ ਉਹ ਤਾਂ ਅੱਗੇ ਮਸਜਿਦ ਸੀਗੀ ਇਧਰਲੇ ਪਾਸੇ ਮਸਜਿਦ ਆਪਣੇ ਮਸਜਿਦ ਲਓ ਜੀ ਹੈੱਡਮਾਸਟਰ ਸਾਹਿਬ ਦਾ ਨਾ ਕੋਈ ਬਾਡੀਗਾਰਡ ਹੁੰਦਾ ਸੀ ਨਾ ਕੋਈ ਚੌਕੀਦਾਰ ਹੁੰਦਾ ਸੀ ਤਾਂ ਅੱਗੇ ਹੋਸਟਲ ਹੁੰਦਾ ਸੀ ਅਸੀਂ 8ਵੀਂ ਜਮਾਤ ਦੇ ਵਿੱਚ ਹੋਸਟਲ ਵਿੱਚ ਦਾਖਲ ਰਹੇ ਅੱਲਾ ਦੀ ਕਸਮ ਲੱਗੇ ਅਸੀਂ ਦੇਖਿਆ ਹੀ ਕਦੀ ਨਹੀਂ ਸੀ ਵੀ ਚੋਰ ਇੱਥੇ ਕੋਈ ਆਇਆ ਹੋਵੇ ਕਦੇ ਹੈਂਜੀ ਮੈਂ ਹੁਣ ਵੀ ਸੋਚਦਾ ਹੁੰਦਾ ਵੀ ਉਹ ਮਾਲੀ ਦੇ ਮੁੰਡੇ ਛੋਟੇ ਛੋਟੇ ਉਹਨਾਂ ਨੇ ਰਾਤ ਨੂੰ ਦੌੜੇ ਫਿਰਨਾ ਕੋਈ ਡਰ ਨਾ ਡੁੱਕਰ ਹੈ ਜੀ ਤਾਂ ਲਾਗੇ ਛਾਗੇ ਆਬਾਦੀ ਵੀ ਕੋਈ ਨਹੀਂ ਸੀ ਪੀ ਐੱਸ ਸਟੇਸ਼ਨ ਵੀ ਉੱਥੋਂ ਕਮ ਅਜ ਕਮ ਕਿਲੋਮੀਟਰ ਦੇ ਲਾਗੇ ਹੋਊ ਤਾਂ ਮੋਹਣੇ ਦੀ ਦੁਕਾਨ ਵੀ ਅਤੇ ਹੁਣ ਦੇਖ ਲਓ 6 ਮਰਬਿਆਂ ਦਾ ਫਾਸਲਾ ਵੀ ਬਹੁਤ ਹੁੰਦਾ ਹੈ ਜੀ ਤਾਂ ਉਹ ਉੱਥੇ ਡਰ ਡੁੱਕਰੀ ਚੋਰੀ ਹੋਈ ਨਹੀਂ ਕਦੀ ਸੀ ਅੱਛਾ ਫਿਰ ਇਹ ਦੱਸੋ
ਕਿ ਜਦੋਂ ਪਾਕਿਸਤਾਨ ਬਣਨ ਹਾਲੇ ਤਾਂ ਚਲੋ ਦੂਸਰੀ ਜੰਗ ਅਜ਼ੀਮ ਲੱਗ ਗਈ ਜਦੋਂ 1939 'ਚ ਜੰਗ ਲੱਗ ਗਈ ਹਾਂਜੀ ਉਹਨਾਂ ਦਿਨਾਂ 'ਚ ਅੰਗਰੇਜ਼ਾਂ ਨੇ ਜ਼ਬਰਦਸਤੀ ਲੋਕਾਂ ਨੂੰ ਭਰਤੀ ਕੀਤਾ ਫੌਜ ਵਿੱਚ ਨਹੀਂ ਜੀ ਹਾਂ ਜ਼ਬਰਦਸਤੀ ਨਹੀਂ ਸੀ ਕਰਦੇ ਸਾਡੇ ਪਿੰਡੋਂ ਵੀ ਹੋਏ ਭਰਤੀ ਬਲਕਿ ਸਾਡੇ ਉਹ ਮੁਜ਼ਾਹਰੇ ਸੀਗੇ ਉਹਨਾਂ ਦੇ ਦੋ ਮੁੰਡੇ ਭਰੇ ਹੋਏ ਨੂਰ ਤੇ ਅਹਿਮਦ ਅਲੀ ਹੋਰ ਵੀ ਪਿੰਡ 'ਚ ਹੋਏ ਮੈਨੂੰ ਇਹਨਾਂ ਦੋ ਦਾ ਪਤਾ ਕਿਉਂ ਅਸੀਂ ਪੜ੍ਹ ਜਾਂਦੇ ਸਾਡਾ ਉਹਨਾਂ ਦੇ ਤਿਲਕਾ ਸੀ ਸਾਡੀ ਦਾਦੀ ਤਾਂ ਉਹਨਾਂ ਦੀ ਮਾਂ ਜਿਹੜੀ ਸੀ ਨਾ ਉਹ ਭੈਣਾਂ ਬਣ ਜਾਂਦੀਆਂ ਸੀ ਅਤੇ ਉਹ ਜਿਹੜਾ ਬਾਬਾ ਸੁਲਤਾਨ ਬਖਸ਼ ਮੈਂ ਧਿਆਨ ਦੱਸਿਆ ਅਤੇ ਰਿਟਾਇਰ ਤਹਿਸੀਲਦਾਰ ਉਹਦਾ ਪੁੱਤ ਸੀ ਨੈਤ ਉਹ ਭਰਤੀ ਕਰਾਉਂਦਾ ਹੁੰਦਾ ਸੀ ਉਹ ਮੁੰਡਿਆਂ ਨੂੰ ਪੁੱਛਦਾ ਹੁੰਦਾ ਸੀ ਵੀ ਜੇ ਕਿਸੇ ਨੇ ਭਰਤੀ ਹੋਣਾ ਆਓ ਕਿਉਂ ਭਰਤੀ ਕਰਾਉਣ ਵਾਲੇ ਨੂੰ ਮੇਰੇ ਦੇਸ਼ 2 ਰੁਪਈਏ ਤਾਂ ਜਿਹੜਾ ਭਰਤੀ ਹੁੰਦਾ ਸੀ ਉਹਨੂੰ 4 ਰੁਪਈਏ ਹਕੂਮਤ ਦਿੰਦੀ ਸੀ ਉਹ ਫਿਰ ਲੈ ਕੇ ਮੈਨੂੰ ਵੀ ਇੱਕ ਵਾਰੀ ਗਿਆ ਲੈ ਕੇ ਗਿਆ ਹਾਂਜੀ ਪਰ ਮੈਂ ਭਰਤੀ ਹੋਣ ਤਾਂ ਨਹੀਂ ਸੀ ਗਿਆ ਮੈਂ ਤਾਂ ਦੇਖਣ ਗਿਆ ਸੀ ਮੇਰੇ ਵਾਲਦ ਸਾਹਿਬ ਪਿੱਛੇ ਪਹੁੰਚ ਗਿਆ ਹੁਸ਼ਿਆਰਪੁਰ ਮੈਂ ਡਰ ਗਿਆ ਮੈਂ ਕਿਹਾ ਲੈ ਬਈ ਇਹ ਤਾਂ ਹੁਸ਼ਿਆਰਪੁਰ 'ਚ ਭਾਵੇਂ ਜੁੱਤੀ ਪਹਿਲ ਲਾ ਪਈ ਹਾਂਜੀ ਪਰ ਅੱਲਾ ਕਰਮ ਹੋਇਆ ਮੈਨੂੰ ਗੁੱਸਾ ਜ਼ਰੂਰ ਹੋਇਆ ਮੈਂ ਕਿਹਾ ਮੈਂ ਭਰਤੀ ਹੋਣ ਨਹੀਂ ਆਇਆ ਬਲਕਿ ਨੈਤ ਦੀ ਬੇਇੱਜ਼ਤੀ ਕੀਤੀ ਵੀ ਤੂੰ ਐਵੇਂ ਮੁੰਡੇ ਲੈ ਗਿਆ ਨਾਲ ਹਾਂਜੀ ਉਹਦੀ ਦਿਹਾੜੀ ਖਰਾਬ ਕੀਤੀ ਅਤੇ ਨਹੀਂ ਤਾਂ ਜੋੜਨਾ ਨਹੀਂ ਸੀ ਅਤੇ ਆਮ ਵੀ ਕਰਾ ਲੈਂਦੇ ਸੀ ਸਾਡੇ ਨਾਲ ਇੱਕ ਮੁੰਡਾ ਪੜ੍ਹਦਾ ਹੁੰਦਾ ਸੀ ਸਰਦਾਰ ਨੇ ਇਹ ਉਹ ਸੀਗਾ ਡੋਗਰ ਅਤੇ ਉਹ ਪਹਾੜ ਦੇ ਲਾਗੇ ਦਾ ਸੀ ਹੁਣ ਭਰਤੀ ਹੋਣ ਜਾਣਾ ਤਾਂ ਸੀਗਾ ਨਾ ਲੈ ਕੇ ਭਰਤੀ ਹੁੰਦੀ ਸੀ ਰੋਜ਼ ਦੂਜੇ ਸਾਲ ਦੇ ਵਿੱਚ ਇੱਥੇ ਆਣ ਕੇ ਭਰਤੀ ਸਵਾ ਚਲੇ ਜਾਣਾ ਅਤੇ ਹੈਡਮਾਸਟਰ ਦੇ ਸਾਹਿਬ ਨੇ ਕਹਿਣਾ ਬਈ ਸਰਦਾਰ ਨੇ ਉਹ ਕਿਰਾਇਆ ਮੇਰੇ ਤੋਂ ਲੈ ਲਾ ਤੂੰ ਤਾਂ ਲਾਹੌਰ ਚਲਾ ਜਾ ਕਹਿਣ ਲੱਗਾ ਜੀ ਆਉਣ ਦਾ ਕਿਰਾਇਆ ਵੀ ਦਿਓ ਕਿਉਂਕਿ ਮੈਂ ਉਹ ਜਿਹੜੇ ਕਰਦੇ ਨਾ ਐਡਮਿਟ ਡਾਕਟਰੀ ਤਾਂ ਉਹ ਪੁੱਛਣ ਨਾ ਵੀ ਕਿੰਨੇ ਇੱਦਾਂ ਮਣਕੇ ਜਿਹਾ ਗਣਾਉਂਦੇ ਹੁੰਦੇ ਉਹ ਜੇ 5 ਹੋਣ ਤਾਂ ਮੈਂ 7 ਦੱਸਦਾ ਹੁੰਦਾ ਤਾਂ ਮੈਂ ਤਦੇ ਤਾਂ ਭਰਤੇ ਨਹੀਂ ਹੁੰਦਾ ਮੈਂ ਤਾਂ ਜਾਂ ਨਾਇਸ਼ ਕਰਦਾ ਹਾਂਜੀ ਇਹ ਉਹ ਬਹੁਤ ਸ਼ਤਾਨ ਬੰਦਾ ਸੀ ਇੱਦਾਂ ਕਰਦਾ ਹੁੰਦਾ ਸੀ ਉਹ ਅੱਛਾ ਫਿਰ ਇਹ ਦੱਸੋ ਕਿ ਬਈ ਜਦੋਂ ਜਰਮਨੀ ਦੇ ਜੰਗ ਲੱਗੀ ਹੈ ਠੀਕ ਹੈ ਨਾ ਤੁਹਾਨੂੰ ਉਹਦਾ ਸ਼ੋਰ ਹੈ ਜਰਮਨੀ ਦੇ ਜਦੋਂ ਬਰਤਾਨੀਆ ਦੀ ਜਦੋਂ ਜੰਗ ਲੱਗੀ ਸੀ ਇਹੀ ਦੇਖੋ ਜੀ ਮੈਨੂੰ ਉਹਦਾ ਪੂਰਾ ਪਤਾ ਬਈ ਹਿਟਲਰ ਨੇ ਜੇਲੇ ਹਮਲਾ ਕੀਤਾ ਨਾ ਅਤੇ ਇਹ ਫਰਾਂਸ ਵਾਲਿਆਂ ਨੇ ਤਾਂ ਉੱਦਾਂ ਹਥਿਆਰ ਸਿੱਟ ਦਿੱਤੇ ਸੀ ਅੱਛਾ ਉਹ ਇਸ ਤੋਂ ਸਿੱਟੇ ਸੀ ਕਿ ਇਹ ਸਾਰਾ ਸੀਗਾ ਸ਼ੀਸ਼ੇ ਦਾ ਤਾਂ ਸੜਕਾਂ ਸੀਗੀਆਂ ਰਬੜ ਦੀਆਂ ਅੱਛਾ ਅਤੇ ਉਹਨਾਂ ਨੇ ਕਿਹਾ ਵੀ ਜੇ ਇਹਨੇ ਕੋਈ ਬੰਬ ਮਾਰ ਦਿੱਤਾ ਜਾਂ ਗੋਲੀ ਚਲਾ ਦਿੱਤੀ ਤਾਂ ਬਰਬਾਦੀ ਹੋ ਜਾਣੀ ਉਹਨੂੰ ਕਿਹਾ ਭਾਈ ਤੂੰ ਇੱਦਾਂ ਹੀ ਕਬਜ਼ਾ ਕਰ ਲਾ ਇੱਥੋਂ ਫਿਰ ਉਹਨੇ ਇੰਗਲੈਂਡ 'ਤੇ ਕਰਨਾ ਸੀ ਹਮਲਾ ਅੱਛਾ ਉਹ ਅਖਬਾਰਾਂ 'ਚ ਅਸੀਂ ਪੜ੍ਹਿਆ ਜਿਹੜੇ ਇੰਗਲੈਂਡ 'ਤੇ ਹਮਲਾ ਕਰਨਾ ਸੀ ਉਹਨ ਸਮੁੰਦਰ ਨੂੰ ਵਿੱਚ ਕੋਈ ਐਸਾ ਕੈਮੀਕਲ ਸਿੱਟਿਆ ਜਿਹੜਾ ਕਹਿੰਦਾ ਸੀ 1 ਫੁੱਟ ਜੰਮ ਜਾਏ ਤਾਂ ਮੇਰੇ ਟੈਂਕ ਜਿਹੜੇ ਉੱਤੋਂ ਨਹੀਂ ਲੰਘ ਜਾਣਗੇ ਲੇਕਿਨ ਉਹ 1 ਫੁੱਟ ਨਹੀਂ ਜੰਮਿਆ ਸੀ ਉਹ ਜੰਮਿਆ ਸੀ ਥੋੜ੍ਹਾ 7-8 ਇੰਚ ਤਾਈਂ ਅਤੇ ਇਸ ਵਾਸਤੇ ਉਹ ਬਚ ਗਿਆ ਅੱਛਾ ਫਿਰ ਉਸੇ ਜ਼ਮਾਨੇ ਦੇ ਵਿੱਚ ਇਹ ਇੰਗਲੈਂਡ ਵਾਲਿਆਂ ਨੇ ਚਰਚਲ ਨੂੰ ਬਣਾ ਲਿਆ ਵਜ਼ੀਰ ਆਦਮ ਚਰਚਲ ਜਿਹੜਾ ਸੀ ਇਹ ਬਹੁਤ ਸਮਝਦਾਰ ਬੰਦਾ ਸੀ ਅਤੇ ਰੂਸ ਤਾਂ ਜਰਮਨੀ 1 ਪਾਸੇ ਸੀ ਹਾਂਜੀ ਹਿਟਲਰ ਦੇ ਨਾਲ ਸੀ ਇਹਨੇ ਕੀ ਕੀਤਾ ਆਪਣੇ ਜਹਾਜ਼ ਜਿਹੜੇ ਸੀ ਨਾ ਇਹ ਇੰਗਲੈਂਡ ਦੇ 3-4 ਜਹਾਜ਼ ਜਿਹੜੇ ਸੀ ਉਹਨਾਂ ਦਾ ਰੰਗ ਕਰਾਇਆ ਜਰਮਨੀ ਦਾ ਜਰਮਨੀ ਦਾ ਰੰਗ ਕਰਾ ਕੇ ਰੂਸ ਦੇ ਹਮਲਾ ਬੰਬਾਂ ਬਾਰੇ ਕਰਵਾ ਕੇ ਅੱਛਾ ਉਹ ਰੂਸ ਦਾ ਉਸ ਵੇਲੇ ਜਿਹੜਾ ਕੁਛ ਸਦਰ ਸੀ ਜਾਂ ਵਜ਼ੀਰ ਆਦਮ ਸੀ ਉਹਨੇ ਬੜਾ ਪਿੱਟਿਆ ਹਿਟਲਰ ਨੇ ਕਿਹਾ ਵੀ ਉਹਨੂੰ ਵੀ ਇਹ ਇੱਦਾਂ ਕਰਕੇ ਹੋਈ ਆ ਲੇਕਿਨ ਉਹ ਹਟੇ ਨਹੀਂ ਉਹ ਦੂਏ ਤੀਏ ਦਿਨ ਫਿਰ ਜਾ ਕੇ ਇੱਦਾਂ ਹੀ ਇਹਦਾ ਹਾਜ਼ਰ ਕਿਹਾ ਫਿਰ ਹਿਟਲਰ ਨਾਲ ਜੰਗ ਸ਼ੁਰੂ ਹੋ ਗਈ ਹੈ ਉਹ ਇਸੇ ਵਾਸਤੇ ਲੜਾਈ ਲੰਮੀ ਹੋਈ ਸੀ ਅੱਛਾ ਚਲੋ ਖੈਰ ਫਿਰ ਇਹ ਦੱਸੋ ਕਿ ਬਈ ਪਾਕਿਸਤਾਨ ਬਣਨ ਤੁਹਾਡੇ ਉੱਥੇ ਪਹਿਲੇ ਜਿਵੇਂ ਸਿਆਸੀ ਲੀਡਰ ਆਉਂਦੇ ਤਕਰੀਰਾਂ ਕਰਨ ਲਈ ਤੁਹਾਡੇ ਕੋਲ ਉੱਥੇ ਕੋਈ ਸਿਆਸੀ ਲੀਡਰ ਆਉਂਦੇ ਹੋਣ ਉਸ ਵੇਲੇ ਨਹੀਂ ਜੀ ਕੋਈ ਨਹੀਂ ਆਇਆ ਸੀ ਫਿਰ ਪਾਕਿਸਤਾਨ ਦਾ ਮੈਂ ਹੁਣ ਧਿਆਨ ਦੱਸਦਾ ਇਲੈਕਸ਼ਨ ਹੋਇਆ ਸੀ ਕਿਵੇਂ ਕਿਹੜੇ ਸਾਲ ਇਹ ਸਨ ਮੇਰਾ ਖਿਆਲ 1947 'ਚ ਹੋਇਆ ਇਹ 95% ਵੋਟਾਂ ਜਿਹੜੀਆਂ ਸੀ ਉਹ ਮੁਸਲਿਮ ਲੀਗ ਨੂੰ ਭੇਜੀਆਂ ਸੀ ਸਾਡੇ ਅਕਬਰ ਅਲੀ ਸੀਗਾ ਮੈਂਬਰ ਉਹ ਆਇਆ ਨਹੀਂ ਬਲਕਿ ਸਾਡੇ ਬਾਲਦ ਸਾਹਿਬ ਨੇ ਤਾਂ ਸਾਡੇ ਚਾਚੇ ਤਾਏ ਜਿੰਨੇ ਵੀ ਸੀਗੇ ਪਟਵਾਰੀ ਸੀ ਗੌਰਮੈਂਟ ਨੇ ਕਿਹਾ ਸੀ ਨਾ ਵੀ ਤੁਸੀਂ ਜਿੰਨੇ ਅਫਸਰ ਆ ਸਾਡੀ ਵੱਲ ਵੋਟ ਦਿਓ ਇਹਨਾਂ ਨੇ ਜ਼ਬਾਨੀ 'ਤੇ ਕਹਿ ਤਾ ਲੇਕਿਨ ਵੋਟ ਜਿਹੜਾ ਦਿੱਤਾ ਸੀ ਉਹ ਮੁਸਲਿਮ ਲੀਗ ਨੂੰ ਦਿੱਤਾ ਸੀ ਅੱਛਾ ਸਾਡੇ ਗੁੱਜਰ ਲੋਕ ਹੈਗੇ ਆ ਇਹਨਾਂ ਨੇ ਨਹੀਂ ਦਿੱਤਾ ਸੀ ਵੋਟ ਅੱਛਾ ਇਹਨਾਂ ਦਾ ਸੀਗਾ ਚੌਰੀ ਨੂਰ ਮੁਹੰਮਦ ਪੱਸੀ ਵਾਲਾ ਅਤੇ ਸਾਡਾ ਵੀ ਉਹ ਜਾਣੂ ਸੀਗਾ ਇਹ ਉੱਥੇ ਵੀ ਮੈਂ ਇਲੈਕਸ਼ਨ 'ਤੇ ਗਿਆ ਜੁਮਾ ਸੀਗਾ ਉੱਦਣ ਜੁਮਾ ਵੀ ਮੈਂ ਉੱਥੇ ਪੜ੍ਹਿਆ ਪੱਸੀ
ਇਹ ਜਨਾਬ ਇਹਨਾਂ ਨੇ ਸਾਰਿਆਂ ਨੇ ਉਹਨੂੰ ਜਿਹੜੀ ਪਾਰਟੀ ਸੀ ਨਾ ਅੰਗਰੇਜ਼ਾਂ ਦੀ, ਇਹ ਕੀ ਉਹਦਾ ਨਾਂ ਸੀਗਾ, ਕਾਂਗਰਸ, ਨਹੀਂ ਕਾਂਗਰਸ ਯੂਨੀਅਨਿਸਟ ਪਾਰਟੀ, ਉਹਨਾਂ ਕਾਂਗਰਸ ਤਾਂ ਹਿੰਦੂਆਂ ਦੀ ਸੀ ਨਾ, ਇਹਨਾਂ ਨੇ ਯੂਨੀਅਨਿਸਟ ਪਾਰਟੀ ਨੂੰ ਦਿੱਤਾ ਦਿੰਦਾ। ਆਹ ਸਾਡੇ ਪਿੰਡ 'ਚ ਵੀ ਹੈਗੇ ਦੋ ਤਿੰਨ ਕਾਰਗਰ ਉਹਨਾਂ ਦੇ, ਮੈਂ ਕਿਹਾ ਤੁਸੀਂ ਤਾਂ ਗੱਦਾਰ ਮੁਲਕ ਦੇ ਹੁੰਦੇ, ਤਾਂ ਉਹ ਫਿਰ ਗੁੱਸਾ ਬੜਾ ਕਰਦੇ। ਅੱਛਾ, ਅਤੇ ਫਿਰ ਤੁਹਾਨੂੰ ਉੱਥੇ ਕੀ ਹਾਲਾਤ ਪੈਦਾ ਹੋਏ ਜੀ ਕਿ ਤੁਹਾਨੂੰ ਆਪਣਾ ਪਿੰਡ ਜੰਡ ਛੱਡਣਾ ਪਿਆ? ਉੱਥੇ ਜੀ ਇੱਦਾਂ ਹੋਈ ਸੀ ਭਈ, ਇਹ ਉਹ ਅਡਾਈਆਂ ਦੇ ਦਿਨ ਸੀ, ਬਘਾਈਆਂ ਦੇ ਅਡਾਵੇ ਲੈਣ ਗਏ ਆ ਸਾਤੋਂ ਪਿੱਛੋਂ ਪਿੱਛੋਂ ਪਿੰਡ ਤੋਂ ਦੋ ਤਿੰਨ ਪਿੰਡ ਛੱਡ ਕੇ, ਉਹ ਜਿਹੜੇ ਅਡਾਵੇ ਲੈਣ ਗਏ ਤਾਂ ਉਹਨਾਂ ਨੂੰ ਉੱਥੇ ਕਤਲ ਕਰ ਦਿੱਤਾ ਸਿੱਖਾਂ ਨੇ। ਜਿਹੜੇ ਉੱਥੋਂ ਫਿਰ ਲੜਾਈ ਸ਼ੁਰੂ ਹੋ ਪਈ, ਜਿਹੜੇ ਲੜਾਈ ਸ਼ੁਰੂ ਹੋ ਪਈ ਫਿਰ ਤਾਂ ਮਾਰਵਾੜ ਸ਼ੁਰੂ ਹੋਈ। ਮੈਂ ਉਦੋਂ ਟਾਈਪਿਸਟ ਸਿੱਖ ਦਾ ਆਪਦਾ ਟਾਈਪਿਸਟ ਦਾ ਕੰਮ, ਅਤੇ ਇਹ ਹਿੰਦੂ ਜਿਹੜੇ ਸੀਗੇ ਇਹ ਆਪ ਤਾਂ ਲੜਨ ਜੋਗੇ ਨਹੀਂ ਸੀ, ਸਿੱਖਾਂ ਨੂੰ ਚੁੱਕਦੇ ਸੀ ਅਤੇ ਸਿੱਖ ਹੀ ਲੜਦੇ ਸੀ। ਉਹ ਜਨਾਬ ਫਿਰ ਇੱਥੋਂ ਲੜਾਈਆਂ ਸ਼ੁਰੂ ਹੋਈਆਂ। ਫਿਰ ਜਿਹੜੇ ਬਹੁਤਾ ਹੀ ਗਦਰ ਪਿਆ ਅਤੇ ਇੱਧਰ ਪਿੰਡ ਇਕੱਠੇ ਹੋ ਗਏ 22-24 ਪਿੰਡ, ਇਹ ਉੱਥੇ ਪੱਸੀ ਦੇ ਕੋਲ ਦਰਿਆ ਦਾ ਕਿਨਾਰਾ ਸੀ ਅਤੇ ਦਸੂਏ ਤੋਂ ਕੋਈ 7-8 ਮੀਲ ਦੇ ਫਾਸਲੇ 'ਤੇ, ਉੱਥੇ ਅਸੀਂ ਉਹਨੂੰ ਪੰਜਾਬੀ 'ਚ ਢੁੱਸੀ ਸਾਧਦੇ ਸੀ, ਜਿੱਦਾਂ ਸੜਕਪੁਰ ਤੋਂ ਲਾਹੌਰ ਤਾਂ ਸੜਕ ਨਹੀਂ ਉੱਚੀ ਬੱਧੀ ਦਰਿਆ ਰਾਵੀ ਦਾ ਪਾਣੀ ਇੱਧਰ ਇਹ ਉਹ ਸਾਡੇ ਢੁੱਸੀ ਬੱਧੀ ਹੁੰਦੀ ਸੀ। ਉੱਥੇ ਉਹ ਉੱਪਰ ਢੁੱਸੀ ਦੇ ਪਾਣੀ ਜਾਵੇ ਤਾਂ 22 ਫੁੱਟ ਪਾਣੀ ਹੁੰਦਾ ਸੀ ਉੱਥੇ ਢੁੱਸੀ ਦੇ ਨਾਲ। ਇੱਥੇ ਹੁਣ 20-22 ਪਿੰਡ ਇਕੱਠੇ ਹੋ ਗਏ ਅਤੇ ਇਹ ਜਿਹੜੇ ਇਕੱਠੇ ਹੋ ਗਏ ਸਿੱਖਾਂ ਨੇ ਇਹਤੇ ਫਿਰ ਹਮਲਾ ਕੀਤਾ। ਸਿੱਖ ਹੋਊਗਾ 6-7 ਹਜ਼ਾਰ ਬੰਦਾ, ਅਸੀਂ ਨਹੀਂ ਸੀ ਉੱਥੇ, ਲੇਕਿਨ ਅਸੀਂ ਗਏ ਹੋਏ ਸੀਗੇ 7-8 ਬੰਦੇ, ਅਤੇ ਮਤਲਬ ਸਾਡਾ ਪਿੰਡ ਜਿਹੜਾ ਸੀ ਉਹ ਅਸੀਂ ਘਰ 'ਚ ਸੀਗੇ। ਉਹ ਜਿਹੜੇ ਉੱਥੇ ਗਏ ਹੋਏ ਸੀਗੇ ਤਾਂ ਉਹ ਇੱਦਾਂ ਹੋਈ ਭਈ ਦਰਿਆ 'ਚ ਆ ਗਿਆ ਫਲੱਡ। ਦਰਿਆ ਕਿਹੜਾ ਸੀਗਾ? ਬਿਆਸ। ਜਿਹੜੇ ਫਲੱਡ ਆਇਆ ਅਤੇ ਜਿਹੜਾ ਸੀਗਾ ਪਠਾਨ, ਉਹਦਾ ਹੁਣ ਮੇਰੇ ਨਾਮ ਜੇਨ 'ਚੋਂ ਨਿਕਲ ਗਿਆ, ਉਹ ਕਹਿਣ ਲੱਗਾ ਮੁੰਡਿਆਂ ਨੂੰ ਇਕੱਠੇ ਕਰਕੇ ਵੀ ਤੁਸੀਂ ਇੱਦਾਂ ਕਰੋ, ਸਿੱਖ ਆ ਗਏ ਨਹਿਰੋ ਇੱਧਰਲੇ ਪਾਸੇ ਅਤੇ ਇਹ ਲੜਾਈ ਬਹੁਤ ਜ਼ੋਰ 'ਚ ਹੋਣੀ ਆ, ਉਹ ਵੀ 7-8 ਹਜ਼ਾਰ ਬੰਦਾ, ਤੁਸੀਂ ਜਿਹੜਾ ਨਹਿਰ ਦਾ ਪੁਲ ਹੈ ਨਾ ਨਹਿਰ ਦਾ ਇਹਦੇ ਲਾਗੇ ਜਾ ਕੇ ਬਰਸੀਆਂ ਨਾ ਕੁਹਾੜੀਆਂ ਨਾ ਨਾ ਐਡਾ ਕੁ ਮੋਰਾ ਕਰ ਦਿਓ, ਜਿਹੜੇ ਮੋਰਾ ਕਰਨਗੇ ਉਹ ਮਿੱਟੀ ਆਪੇ ਰੁੜ ਜਾਣੀ, ਇਹ ਵਿੱਚੇ ਮੰਨ ਗਏ। ਲਓ ਜੀ ਇੱਦਾਂ ਹੀ ਹੋਈ ਅਤੇ ਅਸੀਂ ਤਾਂ ਚੜ੍ਹ ਗਏ ਟੁੱਸੀ 'ਤੇ ਸਾਰੇ, ਅਤੇ ਉਹ ਪਾਣੀ ਜੋ ਆਇਆ ਨਾ ਉਹਨੇ ਇੱਕ ਵਾਰੀ ਜਿਉਂ ਇੱਥੋਂ ਚੁੱਕੀ ਆ ਮੀਲ ਸਾਰਾ ਟੁੱਠੀ ਢਾਰਤੀ, ਜਿਹੜੇ ਢਾਰਤੀ ਸਿੱਖ ਜੀ ਦੌੜੇ ਆ ਤਾਂ ਨਹਿਰ ਦਾ ਤਾਂ ਹੁਣ ਪਤਾ ਹੀ ਨਾ, ਇਹ ਜਨਾਬ ਇੱਕ ਦੂਜੇ ਹੇਠ ਆਣ ਕੇ ਮਰ ਗਿਆ। ਉਦੋਂ ਤੋਂ ਲੜਾਈ ਖਤਮ, 7-8 ਹਜ਼ਾਰ ਬੰਦਾ ਮਰਿਆ, ਘਰ ਘਰ ਰੋਣਾ ਪਿਆ ਸੀ। ਤਾਂ ਉਦਣ ਫਿਰ ਉਹ ਰੇਡੀਓ ਅਸੀਂ ਤੁਹਾਨੂੰ ਦੱਸਿਆ ਨਾ ਵੀ ਉਹਦੇ ਕੋਲ ਸੁਣਦੇ ਹੁੰਦੇ, ਤਾਂ ਉਹ ਜਿਹੜਾ ਅਨਾਊਂਸਰ ਸੀਗਾ ਉਹਨੇ ਕਿਹਾ ਇਹ ਤਹਿਸੀਲ ਦਸੂਏ ਦੇ ਵਿੱਚ ਮੁਸਲਮਾਨ ਜਿਹੜੇ ਉਹ ਸਿੱਖਾਂ 'ਤੇ ਹਮਲੇ ਕਰਦੇ ਆ ਹਿੰਦੂਆਂ 'ਤੇ, ਅਤੇ ਅਸੀਂ ਉਹਨਾਂ 'ਤੇ ਬੰਬ ਮਾਰਾਂਗੇ, ਡਰਾਇਆ ਹੈ ਤਾਂ ਬੰਬ ਇਹਨਾਂ ਨੇ ਮਾਰਦਾ ਗੁੱਸਾ ਕੀ ਕਰਨਾ ਸੀ ਫਿਰ ਗਾਲੀ ਦੇ ਕਰਕੇ। ਅਤੇ ਉਹ ਜਨਾਬ ਫਿਰ ਲੜਾਈ ਨਹੀਂ ਹੋਈ ਮੁੜ ਕੇ, ਅੱਛਾ ਫਿਰ ਇਕੱਠੇ ਹੋ ਕੇ ਅਸੀਂ ਫਿਰ ਆਪਣੇ ਪਿੰਡ 'ਚ ਰਿਹਾ। ਫਿਰ ਸਾਡੇ ਪਿੰਡ 'ਚ ਆਹ 100 ਚੱਕ ਹੈਗਾ ਝੁੰਬਰੇ ਦੇ ਕੋਲ, ਇੱਥੇ ਦਾ ਰਿਟਾਇਰ ਤਹਿਸੀਲਦਾਰ ਸੀ, ਉਹਦੇ ਨਾਲ ਰਿਸ਼ਤੇਦਾਰ ਸੀ, ਉਹਦੇ ਬੱਚੇ ਸੀਗੇ, ਉਹ ਸਾਡੇ ਘਰ 'ਚ ਗਏ। ਫਿਰ ਕਹਿਣ ਲੱਗੇ ਜੀ ਵਿਸ਼ਾਖ ਆਰਾਮ ਨਾਲ ਰਹੋ, ਅਸੀਂ ਇਸ ਕਮਰੇ 'ਚ ਹੋ ਜਾਵਾਂਗੇ। ਅੱਛਾ ਜਿਹੜੇ ਉਸ ਕਮਰੇ 'ਚ ਹੋ ਰਹੇ 2-3 ਦਿਨ, ਅੱਲਾ ਹਾਜ਼ਰ ਕਿਹਾ ਫਿਰ ਐਲਾਨ ਹੋ ਗਿਆ ਵੀ ਮੁਸਲਮਾਨ ਸਾਰੇ ਜਿਹੜੇ ਇਹ ਪਾਕਿਸਤਾਨ 'ਚ ਜਾਣਗੇ ਤਾਂ ਤੁਸੀਂ ਕੈਂਪ 'ਚ ਆਓ। ਨਹੀਂ ਇਹ ਐਲਾਨ ਰੇਡੀਓ ਤੋਂ ਹੋਇਆ ਸੀਗਾ ਜਾਂ ਉੱਦਾਂ ਹੀ ਸੁਣਿਆ ਵੀ ਕਿਸੇ ਲੋਕਲ ਕਿਸੇ ਬੰਦੇ? ਲੋਕਾਂ ਤੋਂ ਹੀ ਸੁਣਿਆ, ਇਹ ਰੇਡੀਓ 'ਤੇ ਐਲਾਨ ਹੋਇਆ ਸੀ। ਨਹੀਂ ਇਹ ਐਲਾਨ ਤੁਸੀਂ ਨਹੀਂ ਸੁਣਿਆ? ਨਹੀਂ ਅਸੀਂ ਨਹੀਂ ਸੁਣਿਆ, ਲੋਕਾਂ ਤੋਂ ਹੀ ਸੁਣਿਆ। ਅਸੀਂ ਫਿਰ ਚਲੇ ਗਏ ਕੈਂਸੀ। ਅੱਛਾ ਅਸੀਂ ਰਹਿ ਕੈਂਸੀ 5-7 ਦਿਨ, ਉੱਥੇ ਵੀ ਫਿਰ ਉਹਨਾਂ ਨੇ ਮਿਲਟਰੀ ਜਿਹੜੀ ਸੀ ਨਾ ਉਹਨਾਂ ਨੇ ਐਲਾਨ ਕੀਤਾ ਵੀ ਪਿੰਡ 'ਚੋਂ ਨਿਕਲਿਆ ਉਹ ਬਾਹਰ, ਉਹ ਮਿਲਟਰੀ ਆਪ ਆਈ ਸੀ, ਉਹ ਅਸੀਂ ਫਿਰ ਉੱਥੇ ਚਲੇ ਗਏ ਪੜਾਅ 'ਚ, ਉੱਥੇ ਰਹੇ ਅਸੀਂ ਮੇਰਾ ਖਿਆਲ ਆ 10-12 ਦਿਨ। ਪਹਿਲਾ ਕਾਫਲਾ ਜੇਲੇ ਤੁਰਿਆ, ਉਹ ਜੇਲੇ ਤੁਰਿਆ ਤਾਂ ਉਹ ਜਿਹੜੇ ਜੰਦ-ਦਸੂਆ ਨੇ ਸਿੱਖਾਂ ਦੇ ਪਿੰਡ ਝਿੰਗੜਾ ਤਾਂ ਭਵੇਂ ਝਿੰਗੜਾ ਉਹਦੇ 'ਤੇ ਹਮਲਾ ਹੋ ਗਿਆ। ਅੱਛਾ ਮਿਲਟਰੀ ਨਾਲ ਸੀ ਸਿੱਖਾਂ ਹਿੰਦੂ, ਉਹ ਜਨਾਬ ਮੇਰਾ ਖਿਆਲ ਆ ਖਿਆਲ ਕੀ ਵੀ 350 ਬੰਦਾ ਮਿਲਿਆ ਉੱਥੇ ਜਿਹਨਾਂ ਨੇ, ਉਹ ਫਿਰ ਲੋਕ ਕੁਛ ਦੌੜ ਦੌੜ ਕੇ ਪਿੱਛੇ, ਅਸੀਂ ਵੀ ਉੱਥੋਂ ਕੈਂਪ 'ਚ ਉੱਠ ਕੇ ਸਟੇਸ਼ਨ 'ਤੇ ਆ ਗਏ।
ਦੂਜੇ ਦਿਨ ਫਿਰ ਸਾਨੂੰ ਜੇਲ੍ਹ ਕਾਫਲਾ ਤੁਰਨ ਲੱਗਾ, ਫਿਰ ਮੁਸਲਮਾਨ ਟਰੱਕ ਗਏ ਆ ਪੰਜ, ਉਹਨਾਂ ਦੇ ਨਾਲ ਮਿਲਟਰੀ ਸੀਗੀ ਇੱਕ ਇੱਕ ਟਰੱਕ ਦੇ ਪੰਜ ਪੰਜ ਛੇ ਛੇ ਬੰਦੇ, ਉਹ ਕੋਈ ਮੁਸਲਮਾਨ ਔਰਤਾਂ ਸੀਗੀਆਂ ਉਹਨਾਂ ਨੇ ਲਿਆਉਣਾ ਸੀ, ਉਹਨਾਂ ਨੇ ਉਹ ਪਤਾ ਨਹੀਂ ਕਿੱਥੋਂ ਲੱਭੀਆਂ ਜਾਂ ਨਹੀਂ ਲੱਭੀਆਂ, ਉਹ ਫਿਰ ਸਾਨੂੰ ਲੈ ਕੇ ਅਤੇ ਅਲਾਵਲਪੁਰ ਧੋਗੜੀ ਤਾਂ ਹੀ ਆਏ ਆ। ਅੱਛਾ, ਇੱਥੇ ਫਿਰ ਨੌ ਦਸ ਦਿਨ ਅਸੀਂ ਰਹੇ ਹਾਂ, ਤਾਂ ਇੱਥੇ ਲੋਕਾਂ ਤੋਂ ਸੁਣਦੇ ਰਹੇ ਵੀ ਕਸ਼ਮੀਰ 'ਤੇ ਮੁਸਲਮਾਨਾਂ ਨੇ ਹਮਲਾ ਕੀਤਾ ਤਾਂ ਉਹ ਕਹਿੰਦੇ ਅਸੀਂ ਇਹ ਕੈਂਪ ਜਿਹੜਾ ਇਹ ਤਬਾਹ ਕਰ ਦੇਣਾ, ਪਰ ਅੱਲਾ ਦੀ ਕਸਮ ਲੱਗੇ ਤੁਸੀਂ ਯਕੀਨ ਕਰ ਲਿਓ ਆਪਣੇ ਜੇਨ 'ਚ ਨਹੀਂ ਆਈ ਵੀ ਇਹ ਗੋਲੀ ਮਾਰਨਗੇ ਜਾਂ ਨਾ। ਅੱਛਾ, ਅਤੇ ਡੰਗਰ ਸੀਗੇ ਸਾਡੇ ਕੋਲ, ਗੱਡਾ ਸੀ, ਇਹ ਪੱਠੇ ਉਹਨਾਂ ਨੂੰ ਪਾਉਂਦੇ ਸੀ ਸਿੱਖਾਂ ਤੋਂ ਮੁੱਲ ਬਲ ਲੈ ਕੇ, ਅਤੇ ਇੱਕ ਸਿੱਖ ਆਇਆ ਮੈਨੂੰ ਕਹਿੰਦਾ ਵੀ ਜੇ ਪੱਠੇ ਲੈਣੇ ਤਾਂ ਮੇਰੇ ਨਾਲ ਆ, ਇੱਕ ਹੋਰ ਸਿੱਖ ਸੀਗਾ ਉਹ ਦੁੱਧ ਵੇਚਦਾ ਫਿਰਦਾ ਸੀ ਇੱਥੇ ਅਲਾਵਲਪੁਰ ਧੋਗੜੀ ਕੈਂਪ 'ਚ। ਅੱਛਾ, ਉਹ ਮੈਨੂੰ ਕਹਿਣ ਲੱਗਾ ਬਿਲਕੁਲ ਨਾ ਜਾ, ਵੀ ਇਹ ਲੋਕ ਲੈ ਜਾਂਦੇ ਆ ਨਾਲ ਤਾਂ ਉੱਥੇ ਜਾ ਕੇ ਤਾਂ ਕਤਲ ਕਰ ਦਿੰਦੇ ਆ, ਤਾਂ ਪੱਠੇ ਤੈਨੂੰ ਮੈਂ ਲਿਆ ਦਿੰਦਾ, ਤੈਨੂੰ ਕੁਤਰ ਕੇ ਵੀ ਲਿਆਣ ਕੇ ਦਊ। ਲਓ ਜੀ ਉਹ ਲਿਆਣ ਕੇ ਸਾਨੂੰ ਪੰਜ ਸਾਰੀ ਪੱਠਿਆਂ 'ਚ ਛੱਡ ਦਿੱਤੀ, ਦੋ ਤਿੰਨ ਦਿਨ ਅਸੀਂ ਰਹੇ, ਉਹਦੇ ਬਾਅਦ ਫਿਰ ਕਾਫਲਾ ਤੁਰ ਪਿਆ। ਫਿਰ ਜਿਹੜੇ ਸਿੱਖ ਸੀਗੇ ਸਾਡੇ ਬਾਲਕ ਸਾਹਿਬ ਪਟਵਾਰੀ ਸੀ ਨਾ, ਉਹ ਬਹੁਤ ਪਿੰਡਾਂ 'ਚ ਰਹੇ, ਫਿਰ ਸਿੱਖ ਸਾਨੂੰ ਪੱਠੇ ਵੀ ਦੇਣ ਕੇ ਜਾਂਦੇ ਰਹੇ, ਕਣਕ ਵੀ ਦੇ ਕੇ ਜਾਂਦੇ ਰਹੇ, ਆਟਾ ਵੀ ਦੇ ਕੇ ਜਾਂਦੇ ਰਹੇ। ਹਾਂਜੀ, ਉਸ ਵੇਲੇ ਜਿਹੜੇ ਘਰੋਂ ਤੁਰੇ ਹਾਂ ਤਾਂ ਉਸ ਵੇਲੇ ਇਹਨਾਂ ਨੇ ਦੱਸਿਆ ਸੀ ਲੋਕਾਂ ਨੇ ਲੋਕਾਂ ਦੀ ਜ਼ਬਾਨੀ ਸੁਣਿਆ ਵੀ 350 ਰੁਪਈਏ ਤੋਂ ਵੱਧ ਕੋਈ ਪੈਸਾ ਨਹੀਂ ਜਾਣਾ। ਅੱਛਾ, ਅਸੀਂ ਫਿਰ ਜਿਹੜੇ ਪੈਸੇ ਸੀ ਨਾ ਕੁਛ ਮੈਂ ਜਿਹੜੇ ਧਿਆਨ ਦੱਸਿਆ ਵੀ ਉਹ ਦੋ ਮੁੰਡੇ ਭਰਤੀ ਹੋਏ ਸਾਡੀ ਦਾਦੀ ਦੇ ਭੈਣ ਦੇ ਪੁੱਤ, ਉਹਨਾਂ ਨੂੰ ਦਿੱਤੇ, ਉਹ ਪੰਜ ਭਰਾ ਸੀਗੇ, ਮੀਆਂ ਨੇ ਉਹਨਾਂ ਨੂੰ ਦੇ ਦਿੱਤੇ, ਕਹਿਣ ਲੱਗੇ ਆ ਲੈ ਲਓ। ਇੱਥੇ ਫਿਰ ਆ ਗਏ, ਇੱਥੇ ਜੇ ਲਿਆਏ ਹਾਂ ਇਹ ਅਲਾਵਲਪੁਰੋਂ ਤੁਰੇ ਅਤੇ ਖਮੀਰੇਪੁਰ ਦੇ ਖਮੀਰੇ ਮਿਲ 'ਚ ਇੱਥੇ ਕੈਂਪ ਲੱਗਾ, ਰਾਤ ਉੱਥੇ ਰਹੇ, ਦਿਨ ਫਿਰ ਤੁਰ ਪਏ। ਉਹ ਤੋਂ ਅਗਲੇ ਦਿਨ ਬਿਆਸ 'ਤੇ ਚਲੇ ਗਏ, ਬਿਆਸ 'ਤੇ ਦੁਨੀਆ ਬਹੁਤ ਰੁੜੀ ਸੀ। ਇੱਕ ਉਹਦੀ ਵਜ੍ਹਾ ਇਹ ਸੀ ਵੀ 72 ਘੰਟੇ ਬਾਰਿਸ਼ ਹੋਈ, ਉਸ ਬਾਰਿਸ਼ ਦੇ ਵਿੱਚ ਬਾਰਿਸ਼ ਕਾਹਦੀ ਸੀ, ਪਾਣੀ ਸੀ ਜਿੱਦਾਂ ਲਾਜਾ ਸਿੱਟੀ ਜਾਂਦੀ, ਅਤੇ ਰੇਲਵੇ ਲਾਈਨ ਜਿਹੜੀ ਸੀ ਉਹ 20-22 ਫੁੱਟ ਉੱਚੀ ਸੀ, ਉਹਦੇ ਉੱਤੋਂ ਦੀ ਪਾਣੀ ਟੱਪ ਗਿਆ ਅਤੇ ਜਿਹੜਾ ਕਾਫਲਾ ਲੱਗਾ ਸੀ ਉਹਦਾ ਡੁੱਬਣਾ ਸੀ। ਉੱਥੋਂ ਜਨਾਬ ਫਿਰ ਰੇਲਵੇ ਲਾਈਨ ਦੇ ਥੱਲਿਓਂ ਮਿੱਟੀ ਰੁੜ ਗਈ, ਜਿਹੜੇ ਬਚੇ ਫਿਰ ਉਹ ਇੱਦਾਂ ਬਚੇ ਸੀ, ਅਤੇ ਕੁਛ ਜਿਹੜੇ ਪਾਰ ਲੰਘ ਆਇਆ ਸੀ ਨਾ ਉੱਧਰ ਪਹਾੜੀਆਂ ਸੀ ਉੱਚਾ ਥਾਂ ਸੀ ਉੱਧਰ ਉਹ ਬਚੇ। ਲਓ ਜੀ 12-13-14 ਮੀਲਾਂ ਦੇ ਵਿੱਚ ਅੱਲਾ ਦੀ ਕਸਮ ਉੱਥੇ ਨੱਕ ਰਿਸ਼ੀ ਦੇਖਦਾ, ਇੰਨਾ ਬਦਬੋ ਆਉਂਦੀ ਸੀ, ਇੰਨੀ ਦੁਨੀਆ ਮਰੀ ਅਤੇ ਪਸ਼ੂ ਵੀ ਵਿੱਚ ਮਰੇ ਅਤੇ ਗੱਡੇ ਰੋੜ ਰੋੜ ਕੇ ਪਾਸ ਗਏ ਸੀ ਵਿੱਚ। ਇੱਥੋਂ ਆਏ ਫਿਰ ਤਾਂ ਅੰਮ੍ਰਿਤਸਰ ਸਾਡਾ ਕੈਂਪ ਲੱਗਾ। ਅੱਛਾ ਅੱਛਾ, ਜਿਹੜੇ ਅੰਮ੍ਰਿਤਸਰ ਕੈਂਪ ਲੱਗਿਆ ਅਤੇ ਲੱਗਾ ਉਹ ਇਹਨਾਂ ਦਾ ਜਿਹੜਾ ਟੈਂਪਲ ਆ ਉੱਥੇ। ਅੱਛਾ, ਉੱਥੇ ਜਿਹੜੇ ਟੈਂਪ ਲੱਗਾ ਤਾਂ ਇਹਨਾਂ ਨੇ ਕਰਫਿਊ ਲਾ ਦਿੱਤਾ ਸੀ ਵੀ ਬਾਹਰ ਨਾ ਨਿਕਲੇ ਕੋਈ ਵੀ। ਉਹ ਇੱਕ ਸਿੱਖ ਸੀਗਾ, ਉਹਨੂੰ ਮੈਂ ਕਿਹਾ ਯਾਰ ਮੈਨੂੰ ਨਹਾਤੇ ਨੂੰ ਕਈ ਦਿਨ ਹੋਏ, ਜੇ ਤੂੰ ਇਜਾਜ਼ਤ ਦਵੇਂ ਤਾਂ ਤੁਹਾਡੇ ਆ ਮੈਂ ਨਹਾ ਲਵਾਂ। ਉਹ ਕਹਿੰਦਾ ਜੀ ਨਹਾ ਲਓ। ਮੈਂ ਨਹਾ ਕੇ ਜੁੱਤੀ ਪਾਈ, ਮੈਂ ਕਿਹਾ ਯਾਰ ਮੈਂ ਤੁਹਾਡਾ ਟੈਂਪਲ ਵੀ ਦੇਖਣਾ, ਕਹਿੰਦੇ ਆ ਜਾਓ। ਉਹ ਮੈਂ ਗਿਆ, ਉਹਦੇ 'ਚ ਮੂਰਤੀਆਂ ਬਾਤੀਆਂ ਸਾਹਿਬ ਜੀ ਉਹਨੇ ਦਿਖਾ ਲਿਆ, ਆ ਗਿਆ। ਸਵੇਰ ਨੂੰ ਕਾਫਲਾ ਤੁਰ ਪਿਆ, ਇੱਧਰੋਂ ਸਿੱਖਾਂ ਦਾ ਕਾਫਲਾ ਇੱਕ ਜਾ ਰਿਹਾ ਸੀ ਅਤੇ ਇੱਧਰੋਂ ਸਾਡਾ ਇੱਕ ਮੁਸਲਮਾਨਾਂ ਦਾ ਸੀ। ਸਾਡੇ ਨਾਲ ਜਿਹੜਾ ਸੀ ਨਾ ਸਾਡੇ ਤਾਏ ਦਾ ਪੁੱਤ ਗੁਲਾਮ ਸੋਨ ਸੀ ਉਹਦਾ ਨਾਲ, ਉਹਦਾ ਇੱਕ ਟੱਗਾ ਮਾਰਾ ਸੀ, ਉਹ ਵਿਚਾਰਾ ਤੁਰੇ ਦਾ ਬਹੁਤ ਬੁਰਾ ਹਾਲ। ਉਹ ਸੀਗੇ ਜਿਹੜੇ ਹੈਗੇ ਨਾ ਮਰਹੱਟਾ, ਉਹ ਮਿਲਟਰੀ ਵੀ ਨਾਲ ਸੀਗੀ ਅਤੇ ਨਾਲ ਮੁਸਲਮਾਨ ਵੀ ਸੀਗੇ। ਉਹ ਮਰਹੱਟਾ ਕਹਿੰਦਾ ਯਾਰ ਤੁਸੀਂ ਨਾਲੇ ਰੋ ਪਿਆ, ਕਹਿੰਦਾ ਆਹ ਪਹਿਲਾ ਕਾਫਲਾ ਜਿਹਦੇ 'ਚ ਮੈਂ ਜਵਾਨ ਬੰਦੇ ਦੇਖ ਰਿਹਾ, ਨਹੀਂ ਤਾਂ ਇੱਥੇ ਜਿੰਨੇ ਕਾਫਲੇ ਆਏ ਆ ਸਾਰੇ ਬੁੱਢੀਆਂ ਬੱਚੇ ਸੀਗੇ, ਤਾਂ ਇਹਨਾਂ ਨੇ ਆਉਣ ਨਹੀਂ ਦਿੱਤਾ ਸਿੱਖਾਂ ਨੇ, ਤਾਂ ਤੂੰ ਇੱਦਾਂ ਕਰ ਹਿੰਮਤ ਤਿਆਰੀ ਆ ਤਾਂ ਬਾਕੀ ਮੈਂ ਸਾਂਭ ਲੈਣਾ, ਆਪਣਾ ਟੱਗਾ ਖੋਲ੍ਹ ਕੇ ਸਿੱਖ ਦੇ ਕਰਦੇ ਜੂੜੇ ਥੱਲੇ ਤਾਂ ਉਹਦਾ ਆਪ ਆਪਣੀ ਹੱਲ ਕਰ ਲੈ। ਉਹ ਅਸੀਂ 5-7 ਜਣੇ ਸੀਗੇ, ਸਾਡਾ ਬਣੋਈ ਵੀ ਸੀਗਾ ਸਾਡੇ ਨਾਲ, ਉਹ ਕਲਕੱਤੇ ਥਾਣੇ ਦਾ ਰਿਹਾ ਸੀ, ਕਹਿੰਦਾ ਇਹ ਕਿਹੜੀ ਵੱਡੀ ਗੱਲ ਆ। ਅਸੀਂ ਜਨਾਬ ਆਪਣਾ ਟੱਗਾ ਖੋਲ੍ਹਿਆ, ਉਹਨਾਂ ਨੇ ਦੇ ਦਿੱਤਾ ਤਾਂ ਉਹਨਾਂ ਦਾ ਆਪਣੇ ਕਰ ਲਿਆ, ਉੱਥੇ ਰੌਲਾ ਪੈ ਗਿਆ, ਉਹਨਾਂ ਨੇ ਬਿਥੂ ਕਰਤਾ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਠੀਕ ਹੈ ਜੀ, ਬੜਾ ਛੋਟਾ ਤੰਦਰੁਸਤੀ ਅਸੀਂ ਫਿਰ ਆ ਗਏ ਉੱਥੋਂ, ਇੱਦਾਂ ਹੋਏ। ਫਿਰ ਅਸੀਂ ਆਏ ਇੱਥੇ ਬਾਗੇ, ਮਗਰਬ ਤੋਂ ਬਾਅਦ ਕੁਛ ਮਸਾ ਹੋ ਗਿਆ ਸੀ, ਇਹ ਕੁਛ ਬੰਦੇ ਨਾ ਲੱਭਣ, ਸਾਡਾ ਭਾਈ ਸੀ ਤਾਜ਼ਾਦ ਭਾਈ ਮੁਹੰਮਦ ਮੀਰ, ਅਤੇ ਆਹ ਉਹਦੇ ਬੱਚੇ ਸਾਡੇ ਸਾਹਮਣੇ ਹੀ ਹੈ। ਉਹ ਮੈਨੂੰ ਕਹਿੰਦਾ ਵੀ ਗੱਡਾ ਨਹੀਂ ਲੱਭਾ, ਮੈਂ ਕਿਹਾ ਭਾ ਤੂੰ ਇੱਦਾਂ ਕਰ ਵਿੱਚ ਫਿਰ ਤੁਰ ਕੇ ਤਾਂ ਉੱਚੀ ਉੱਚੀ ਬਾਜਾ ਮਾਰ। ਉਹ ਭਾ ਫਿਰਿਆ ਤੁਰਿਆ, ਉਹ ਸਵੇਰ ਨੂੰ ਖੈਰ ਲੱਭ ਪਏ, ਫਿਰ ਸਾਡੇ ਗੱਡੇ ਇਕੱਠੇ ਹੋ ਗਏ ਬਾਬਿਆਂ 'ਤੇ ਵੀ ਇਹ ਸਾਰੇ। ਇੱਥੋਂ ਫਿਰ ਅਸੀਂ ਜਿਹੜੇ
ਉੱਥੇ ਆ ਗਏ ਅਤੇ ਸਾਡਾ ਭਾਈ ਸੀ ਕੋਸਟੋਡੀਅਨ ਉਸ ਵੇਲੇ ਚੌਧਰੀ ਦਫੈ ਖੁਰਸ਼ੀਦ ਚੌਂ ਜ਼ਿਲ੍ਹਿਆਂ 'ਤੇ ਜਲੰਧਰ ਉਹਦਾ ਕਿੱਸਾ ਇਹ ਹੈਗਾ ਵੀ ਉਹ ਬੰਦਾ ਬਹੁਤ ਲਾਇਕ ਸੀ ਜੀ ਅਤੇ ਇਹ ਕਿਸੇ ਅੰਮ੍ਰਿਤਸਰ ਦਾ ਕੋਈ ਸਿੱਖ ਸੀਗਾ ਉਹਨੂੰ ਉਹਦੀ ਦਾਵਤ ਕੀਤੀ ਵੀ ਤੂੰ ਕੱਲ੍ਹ ਨੂੰ ਆਉਣਾ ਇੰਨੇ ਵਜੇ ਅਤੇ ਦਾਵਤ 'ਤੇ ਫਲਾਣੇ ਫਲਾਣੇ ਡਾਕਟਰ ਵੀ ਸੱਦੇ ਹੋਏ ਤਾਂ ਤੁਸੀਂ ਵੀ ਆਓ ਉਧਰੋਂ ਭਾਈ ਦਾ ਦੋਸਤ ਸੀ ਕੋਈ ਡਾਕਟਰ ਸਿੱਖ ਉਹ ਆ ਗਿਆ ਉਹ ਆਏ ਆਉਣ ਕੇ ਤਾਂ ਕਹਿਣ ਲੱਗਾ ਖੁਰਸ਼ੀਦ ਤੇਰੀ ਦਾਵਤਨਾਮਾ ਵੀ ਆਇਆ ਕਹਿੰਦੇ ਜੀ ਆਇਆ ਫਲਾਣੇ ਦਾ ਕਹਿੰਦਾ ਬਿਲਕੁਲ ਨਹੀਂ ਮੈਂ ਗੱਡੀ ਲਿਆ ਕਿਰਾਏ 'ਤੇ ਆਪਣੀ ਗੱਡੀ ਨਹੀਂ ਮੈਂ ਲਿਆਂਦੀ ਇਸ ਵਾਸਤੇ ਕੋਈ ਪਛਾਣ ਨਾ ਲਵੇ ਤਾਂ ਡਿੱਗੀ 'ਚ ਬੈਠ ਜਾ ਭਾਈ ਫਿਰ ਡਿੱਗੀ 'ਚ ਬੜ ਗਿਆ ਕਹਿੰਦਾ ਸਮਾਨ ਸਮੂਨ ਨਾਲ ਨਾ ਦੇਖੀ ਭਾਈ ਡਿੱਗੀ 'ਚ ਬੜ ਗਿਆ ਉਹ ਬਾਗ ਪਾਠ ਪਾ ਕੇ ਗਿਆ ਸੀ ਅਤੇ ਇੱਥੇ ਭਾਈ ਦੇ ਘਰ ਸੀਗੇ ਭਗਵਾਨਪੁਰੇ ਉਹ ਭਗਵਾਨਪੁਰੇ ਛੱਡ ਕੇ ਗਿਆ ਇੱਥੋਂ ਫਿਰ ਭਾਈ ਨੇ ਟਰੱਕ ਭੇਜ ਦਿੱਤਾ ਜਿੰਨੇ ਉੱਥੇ ਬਾਗੇ ਉਹ ਬੁੱਢੀਆਂ ਬੰਦੇ ਜਿੰਨੇ ਸੀ ਉਹ ਆਪਣੇ ਕੋਲ ਸਾਰੇ ਆਪਣੇ ਵਿਹੜੇ ਦੇ ਜਿਹੜੇ ਮੈਂ ਧਿਆਨ ਦਿੱਤੇ ਨਾ ਪਛਾਣੇ ਇੱਕੋ ਬਾਬੇ ਦੀ ਔਲਾਦ ਉਹ ਲੈ ਆਉਂਦੇ ਉਹ ਜਨਾਬ ਇੱਥੇ ਰਹਿ ਫਿਰ ਤਾਂ ਅਸੀਂ ਫਿਰ ਗੱਡਿਆਂ 'ਤੇ ਆ ਗਏ ਬੰਦੇ ਜਿਹੜੇ ਕਿ ਦੋ ਦੋ ਚਾਰ ਚਾਰ ਸੀਗੇ ਅਤੇ ਅਸੀਂ ਜਿਉਂ ਉੱਥੋਂ ਤੁਰੇ ਬਾਗੇ ਅਤੇ ਇੱਥੇ ਛਾਲਾਮਾਰ ਬਾਗ ਕੋਈ ਲਾਇਆ ਕੈਂਪ ਇੱਥੇ ਰਹਿ ਅਸੀਂ ਰਾਤ ਨੂੰ ਸਫ਼ਰ ਕਰਦੇ ਸੀ ਤਾਂ ਦਿਨ ਨੂੰ ਬਹਿ ਲੈਂਦੇ ਸੀ ਫਿਰ ਅਗਲੇ ਦਿਨ ਅਸੀਂ ਰਾਵੀ ਤੋਂ ਉਰਲੇ ਪਾਸੇ ਆ ਗਏ ਇੱਥੇ ਸਾਡੇ ਸ਼ਰੀਫ ਉਹਦਾ ਨਾਂ ਸੀ ਉਹ ਸਾਡੇ ਭੈਣ ਚਾਚੇ ਦੀ ਧੀ ਵਿਆਹੀ ਸੀ ਇਹਨਾਂ ਦੇ ਭਾਈ ਨੂੰ ਉਹ ਸੀ ਹਕੀਮ ਬੜਾ ਕਾਬਲ ਬੰਦਾ ਸੀ ਉਹ ਵੀ ਵਿਚਾਰਾ ਥੋੜ੍ਹੀ ਉਮਰ 'ਚ ਫੌਤ ਹੋ ਗਿਆ ਇੱਥੇ ਆਣ ਕੇ ਉਹ ਫਿਰ ਅਸੀਂ ਇੱਥੇ ਦਾ ਇੱਥੋਂ ਫਿਰ ਅਸੀਂ ਜੇ ਲਿਆ ਨਾ ਸੜਕਪੁਰ ਅਤੇ ਮੈਂ ਕਿਹਾ ਯਾਰ ਅਤੇ ਮੀਆਂ ਮੀਰ ਦੇਖਣਾ ਇਹਨਾਂ ਦਾ ਦਰਬਾਰ ਦੇਖਣਾ ਚਾਹੀਦਾ ਅਤੇ ਸ਼ਰੀਫ ਕਹਿਣ ਲੱਗਾ ਪਾਣੀ ਤਾਂ ਚਾਰ ਸਵੇਰ ਤਾਂ ਪਾਣੀ ਸੀਗਾ ਜੀ ਬਹੁਤ ਚਾਰ ਸਵੇਰੇ ਕਹਿੰਦਾ ਦਰਬਾਰ ਤਾਂ ਇਹ ਤਾਂ ਆ ਹੀ ਉਹਨਾਂ ਦਾ ਦਰਬਾਰ ਹਾਰ ਖੁਜਰਾ ਅਤੇ ਇੱਥੇ ਦੇਖ ਲਿਆ ਉੱਥੇ ਫਿਰ ਅਸੀਂ ਗੱਡੇ 'ਤੇ ਦੇਖਿਆ ਜੀ ਉੱਥੇ ਗਾਹ ਨਹੀਂ ਗਿਆ ਉੱਥੋਂ ਫਿਰ ਅਸੀਂ ਆ ਗਏ ਅਤੇ ਉਹ ਮੈਨੂੰ ਹੁਣ ਪਤਾ ਨਹੀਂ ਸ਼ਹਿਰ ਕਿਹੜਾ ਸੀ ਉੱਥੇ ਅਸੀਂ ਆਏ ਉੱਥੋਂ ਅਗਲੇ ਦਿਨ ਬੁੱਚੇ ਕੀ ਆ ਗਏ ਜਿਹਦੇ ਬੁੱਚੇ ਕੀ ਆਏ ਤਾਂ ਉੱਥੇ ਕਿਸੇ ਨੇ ਕੱਟਾ ਹਲਾਲ ਕੀਤਾ ਆ ਚੰਗਾ ਤਗੜਾ ਸ਼੍ਰੀ ਮੈਨੂੰ ਕਹਿੰਦਾ ਵੀ ਗੋਸ਼ਤ ਲਿਆਵਾਂ ਮੈਂ ਕਿਹਾ ਲੈ ਮੇਰੇ ਕੋਲ ਪੈਸੇ ਲੈ ਜਾ ਦਵਾਨੀ ਨੂੰ ਫੇਰ ਸੀਗਾ ਉਹ ਤਿੰਨ ਚਾਰ ਸਿਰ ਲਿਆਂਦਾ ਹੁਣ ਨਾ ਸ਼ਰੀਫ ਨੇ ਪਕਾਉਣਾ ਆਵੇ ਨਾ ਮੈਨੂੰ ਪਕਾਉਣਾ ਆਵੇ ਐਵੇਂ ਤਲੇ ਤਲੇ ਸੀ ਸਾਡੇ ਨਾਲ ਸੀਗਾ ਜੀ ਇਹਨਾਂ ਦਾ ਮਾਮਾ ਸਾਡੇ ਉਹ ਭਾਈ ਜਿਹੜਾ ਨਾ ਮੁਹੰਮਦ ਮੀਨ ਉਹਦਾ ਸਾਲਾ ਉਹ ਕਹਿਣ ਲੱਗਾ ਲੈ ਤੂੰ ਪਕਾ ਲੈਂਦੇ ਹਾਂ ਮੈਨੂੰ ਆਉਂਦਾ ਉਹ ਰੋਟੀਆਂ ਵੀ ਉਹੀ ਪਕਾਉਂਦਾ ਰੋਟੀਆਂ 'ਚ ਤੰਦੂਰਾਂ ਤੋਂ ਲੈ ਲੈਂਦੇ ਸੀ ਅਤੇ ਹਾਂਡੀ ਉਹ ਪਕਾ ਲੈਂਦਾ ਲਓ ਜੀ ਹੁਣ ਫਿਰ ਪਕਾਇਆ ਉੱਥੋਂ ਅਸੀਂ ਕਾਹਦਾ ਪੀਤਾ ਫਿਰ ਅਸੀਂ ਜੜ੍ਹਾਂ ਵਾਲੇ ਆ ਗਏ ਜੜ੍ਹਾਂ ਵਾਲੇ ਆਏ ਹਾਂ ਇੱਥੋਂ ਅਸੀਂ ਫਿਰ ਰਾਤ ਤੁਰੇ ਹਾਂ ਤਾਂ ਇੱਥੇ ਆ ਗਏ ਝੱਗ ਬਾਜ਼ਾਰ ਜਿੱਥੇ ਆ ਛੋਲੇ ਛਾਲੇ ਪਾਉਂਦੇ ਆ ਉਰਲੇ ਪਾਸੇ ਇੱਥੇ ਇੱਥੇ ਨਾ ਸਾਰਾ ਦਿਨ ਮਾਮਿਆਂ ਦੇ ਗੱਡੇ ਜਿਹੜੇ ਸੀ ਦੋਨੋਂ ਗੱਡੇ ਉਹ ਤਾਂ ਚਲੇ ਗਏ ਉੱਥੇ ਪੱਕੇ ਨੇ ਇੱਥੇ ਇੱਥੇ ਤਾਂ ਅਸੀਂ ਫਿਰ ਸਾਡੇ ਗੱਡੇ ਰਹਿ ਗਏ ਤਿੰਨ ਚਾਰ ਮੈਂ ਕਿਹਾ ਯਾਰ ਕਹਿੰਦੇ ਕੈਥਾ ਲੱਗ ਗਈ ਆ ਅਤੇ ਚਾਰ ਕੁ ਵਜੇ ਚਲਾ ਗਏ ਉਹ ਅਸੀਂ ਜਿਹੜੇ ਤੁਰੇ ਹਾਂ ਤਾਂ ਨਹਿਰੋਂ ਪਾਰ ਆਏ ਤਾਂ ਸਾਡਾ ਫੁੱਫੀ ਦਾ ਭਾਈ ਤਾਗੇ 'ਤੇ ਬੈਠਾ ਸੀ ਉਹ ਮੇਰੀ ਵੱਲ ਦੇਖ ਕੇ ਤਾਂ ਉਤਰਿਆ ਆ ਉਹ ਸਾਡੇ ਨਾਲ ਬਹਿ ਗਿਆ ਅਸੀਂ ਫਿਰ ਇਸ਼ਾ ਤੋਂ ਬਾਅਦ ਇੱਥੇ ਕੈਥੀ ਆ ਗਏ ਅਤੇ ਫਿਰ ਇੱਥੇ ਕੈਥਾ 'ਤੇ ਅਸੀਂ ਰਹਿਣ ਜੀ ਮੇਰਾ ਖਿਆਲ ਮਹੀਨਾ ਡੇਢ ਮਹੀਨਾ ਰਹੇ ਹੋਊਗਾ ਉਹ ਤੋਂ ਬਾਅਦ ਫਿਰ ਇੱਥੇ ਸੀਗੇ ਜਲੰਧਰ ਆਪਣੇ ਅੰਮ੍ਰਿਤਸਰ ਜੀ ਉਹ ਜ਼ਮੀਨ ਤਾਂ ਅਲਾਟ ਹੋ ਚੁੱਕੀ ਸੀ ਸਾਨੂੰ ਉਹ ਅਸੀਂ ਅਜੇ ਬਤਨੀ ਸੀ ਜੇਲੇ ਅਲਾਟ ਕਰਵਾ ਦਿੱਤੀ ਅੱਛਾ ਅਤੇ ਉਹ ਅੰਮ੍ਰਿਤਸਰੀਆਂ ਨੇ ਪਰਚੀਆਂ ਲੈ ਲਈਆਂ ਜਾਂ ਸੀ ਦਲੈਤੀ ਕਾਲਜ ਵਾਲਿਆਂ ਤੋਂ ਅੱਛਾ ਉਹ ਵੀ ਅਲਾਟਮੈਂਟ ਕਰਦੇ ਸੀ ਇਹ ਸਾਨੂੰ ਆਉਣ ਨਹੀਂ ਸੀ ਦਿੰਦੇ ਉਹ ਕੁਦਰਤੀ ਤੌਰ 'ਤੇ ਭਾਈ ਸਾਡਾ ਜਿਹੜਾ ਇਹ ਨੰਬਰਦਾਰ ਸੀ ਚੱਲਦੀ ਬਹੁਤ ਸੀ ਹੈ ਜੀ ਅਤੇ ਨਾਲ ਸੀਗਾ ਆਪਣਾ ਇਫਤਖਾਰ ਇਹ ਚੌਧਰੀ ਸੁਲਤਾਨ ਦਾ ਭਾਈ ਉਹ ਇਹ ਦੋਨੋਂ ਜਣੇ ਤੁਰੇ ਆਉਂਦੇ ਆ ਦਿਜਕੋਟ ਤੋਂ ਅੱਗੇ ਮਿਲਟਰੀ ਦੀ ਮਿਲਟਰੀ ਜਾਂਦੀ ਤੁਰੀ ਉਹਨੂੰ ਅਤੇ ਉਹਦਾ ਮੇਜਰ ਜਾਂ ਕਰਨਲ ਜੇਗਾ ਨਾ ਉਹ ਭਾਈ ਤਫੈ ਅਬਦਲ ਜੀ ਜਾਂ ਦੇਖ ਕੇ ਤਾਂ ਉਹ ਗੱਡੀ ਖੜੀ ਕਰਕੇ ਤਾਂ ਬਾਜ ਮਾਰ ਲਈ ਇਹ ਸਾਈਕਲਾਂ 'ਤੇ ਸੀ ਬਾਜ ਮਾਰ ਕੇ ਤਾਂ ਉਹ ਮਿਲਿਆ ਗਿਆ ਅਤੇ ਉਹਨਾਂ ਨੇ ਕਿਹਾ ਵੀ ਆਓ ਤੁਸੀਂ ਸਾਡੇ ਕੋਲ ਹੁਣ ਅੱਜ ਰਾਤ ਲੈ ਲਓ ਅਸੀਂ ਮਿਲਟਰੀ ਨੂੰ ਵੀ ਰੋਟੀ ਖਿਲਾ ਦਿਆਂਗੇ ਕਹਿਣ ਲੱਗੇ ਨਹੀਂ ਹੁਣ ਚਲੇ ਜਾਣਾ ਫਿਰ ਭਾਈ ਨੇ ਖੁਰੀ ਕਹੀ ਉਹਨੂੰ ਵੀ ਸਾਡੇ ਬੰਦਿਆਂ ਨੂੰ ਜ਼ਮੀਨ ਅਲਾਟ ਹੋ ਚੁੱਕੀ ਅਤੇ ਇੱਥੇ ਅੰਮ੍ਰਿਤਸਰੀ ਉਹ ਨਿਕਲਦੇ ਨੇ ਹੁਣ ਫਿਰ ਉਹ ਆਪਣੀ ਗੈਂਗ ਸਾਰੀ ਮੋੜ ਲਈ ਪਿੰਡ ਦਾ ਕਰਕੇ ਨਾ ਬਾਥਰਾ ਉਹ ਸਾਰੇ ਜਿੰਨੀਆਂ ਹਾਂਡੀਆਂ ਹੁੰਦੀਆਂ ਪੱਕੀਆਂ ਸਾਰੀਆਂ ਮੋੜ ਜਾਂ ਕੇ ਛੱਡ ਕੇ ਆਇਆ
ਤੇ ਸਾਨੂੰ ਫਿਰ ਜਾ ਕਹਿਣ ਲੱਗੇ ਵੀ ਤੁਸੀਂ ਸਵੇਰੇ ਸਵੇਰੇ ਤਿੰਨ ਚਾਰ ਮੁੰਡੇ ਚਲੇ ਜਾਓ। ਇੱਕ ਅਸੀਂ ਬੰਦੂਕ ਲੈ ਲਈ, ਦੋ ਮੁੰਡੇ ਕੈਂਥਾਂ ਦੇ ਵੀ, ਤਿੰਨ ਚਾਰ ਅਸੀਂ ਇੱਥੇ ਆ ਗਏ। ਇੱਥੇ ਆਇਆ ਕੋਈ ਨਹੀਂ, ਫਿਰ ਅਸੀਂ ਫਿਰ ਦਿਨ ਨੂੰ ਇੱਥੇ ਰਹਿਣਾ ਅਤੇ ਸ਼ਾਮ ਰਾਤ ਨੂੰ ਚਲ ਜਾਣਾ। ਫਿਰ ਅਸੀਂ ਬੁੱਢੀਆਂ ਬੰਦੇ ਸਾਰੇ ਲੈ ਆਉਂਦੇ ਇੱਥੇ ਆ ਗਏ। ਅਤੇ ਇੱਥੇ ਮਰਿੰਦਾ ਸੀ ਬਾਬਾ ਇੱਕ ਹਕੀਮ, ਜਿਹੜਾ ਇੰਡੀਆ ਸਿੱਖਾਂ ਦੇ ਜ਼ਮਾਨੇ ਸੀਗਾ, ਉਹ ਵਿਚਾਰਾ ਫੌਤ ਹੋ ਗਿਆ ਦੂਏ ਦਿਨ। ਉਸ ਦਿਨ ਮੁਹਰਮ ਦੀ 10 ਤਰੀਕ ਸੀ ਜਿੱਦਣ ਅਸੀਂ ਇੱਥੇ ਆਏ, ਅਤੇ ਉਹ ਫੌਤ ਹੋ ਗਿਆ। ਹੁਣ ਇੱਥੇ ਨਾ ਕੋਈ ਮੌਲਵੀ ਨਾ ਹੋਰ ਮੀਨੇ ਸਾਡੇ ਨੇ ਜਨਾਜ਼ਾ ਕਰਾਇਆ, ਤਾਂ ਉਹ ਜੋ ਕਬਰਸਤਾਨ ਹੈਗਾ ਪਹਿਲੇ ਵੀ ਉਹ ਮੁਸਲਮਾਨਾਂ ਦਾ ਹੀ ਸੀ, ਇਹ ਸੜਕ ਦੇ ਨਾਲ ਹੀ, ਉੱਥੇ ਉਹਨੂੰ ਦਫ਼ਨ ਫਿਰ ਕੀਤਾ। ਨਹੀਂ ਉਹ ਮਰਨ ਵਾਲਾ ਕੀ ਮੁਸਲਮਾਨ ਸੀ? ਹਾਂਜੀ ਮੁਸਲਮਾਨ ਸੀ, ਅਤੇ ਕਸ਼ਮੀਰੀ ਸੀਗਾ ਉਹ, ਦੱਸੀ ਕਿ ਮੋਚੀ ਸੀ ਮੋਚੀ ਉਹਦਾ। ਅਤੇ ਉਹ ਮਾਈ ਤਾਂ ਚੰਗੀ ਸੀ ਮਾਈ, ਫਿਰ ਮਾਈ ਤਾਂ ਬਾਅਦ 'ਚ ਫੌਤ ਹੋਈ ਕਈ ਸਾਲ ਬਾਅਦ। ਉਹਦੇ ਪੁੱਤ ਸੀ ਦੋ, ਉਹ ਇੱਕ ਤਾਂ ਕਰਾਚੀ ਆ, ਹੁਣ ਰਿਟਾਇਰ ਹੋ ਗਿਆ, ਹੈਗਾ ਨਾ ਕੀ ਉਹਨੇ ਸਾਦੇ ਆ ਆ ਲੁੱਖ ਲੱਖ ਦੇ ਜਿਹੜੇ ਉਹ ਉਹਨਾਂ ਉਸ ਮਹਿਕਮੇ ਸੀਗਾ, ਅਤੇ ਉਹਦੇ ਕਿਤੇ ਕਰਨਲ ਦੇ ਮੁੰਡੇ ਨੂੰ ਪੜ੍ਹਾਉਂਦਾ ਰਿਹਾ। ਹੁਣ ਫਿਰ ਉੱਥੇ ਨੌਕਰ ਕਰਾਤਾ ਸੀ ਮਿਲਟਰੀ 'ਚੋਂ ਰਿਟਾਇਰ ਹਟ ਕੇ, ਹੁਣ ਫਿਰ ਆਪਣਾ ਦੂਆ ਭਰਾ ਵੀ ਉੱਥੇ ਕਰਵਾ ਲਿਆ ਸੀ। ਬਸ ਇੱਦਾਂ ਹੋਈ ਚੰਗੇ ਸਾਹਿਬ ਅਸੀਂ ਥੈ ਗਏ ਇਸ ਵੇਲੇ ਇੱਦਾਂ ਦੇ। ਅਸੀਂ ਤਾਂ ਫਿਰ ਇੱਥੇ ਜ਼ਿਮੀਂਦਾਰੇ ਕੀਤਾ, ਫਿਰ ਜ਼ਿਮੀਂਦਾਰੇ ਕਰਕੇ ਫੂਡ ਗ੍ਰੇਨ 'ਚ ਭਰਤੀ ਹੋ ਗਏ। ਫੂਡ ਗ੍ਰੇਨ 'ਚ ਰਹੇ ਤਿੰਨ ਚਾਰ ਸਾਲ, ਉਹ ਤੋਂ ਫਿਰ। ਅੱਛਾ ਤੁਸੀਂ ਇੱਕ ਵਾਰੀ ਇਹ ਦੱਸਦੇ ਸੀਗੇ ਬਈ ਤੁਸੀਂ ਕਾਇਦ ਆਜ਼ਮ ਨੂੰ ਦੋ ਦਫ਼ਾ ਦੇਖਿਆ। ਹਾਂਜੀ, ਇੱਕ ਦਫ਼ਾ ਤੁਸੀਂ ਟੋਭੇ ਦੇਖਿਆ। ਟੋਭੇ ਦੇਖਿਆ ਇੱਕ ਵਾਰੀ ਮਿੰਟੋ ਪਾਰਕ ਜਿੱਥੇ ਹੁਣ ਪਾਕਿਸਤਾਨ। ਤੁਸੀਂ ਪਹਿਲੇ ਟੋਭੇ ਵਾਲੀ ਗੱਲ ਸੁਣਾ। ਟੋਭੇ ਵਾਲੀ ਗੱਲ ਇੰਨੀ ਆ ਜੀ ਜਿਹੜੀ ਧਿਆਨ ਸੁਣਾਤੀ ਆ, ਭਈ ਬਾਬੇ ਹੁਣੀ ਆਏ ਨਾ ਜੇ ਜਿਹੜੇ ਗੱਡੀ ਖੜੀ ਹੋਈ ਆ, ਤਾਂ ਅੱਠ ਅੱਠ ਕੁ ਨੌ ਡੱਬੇ ਸੀਗੇ, ਅਤੇ ਬਾਬੇ ਹੁਣਾਂ ਦਾ ਇੱਕ ਪੈਰ ਜਿਹੜਾ ਸੀ ਉਹ ਪੈਦਾਨ 'ਤੇ ਸੀ ਅਤੇ ਇੱਕ ਸੀ ਪਲੇਟ ਪਾਲਮ 'ਤੇ। ਸੈਕਟਰੀ ਗਾਂਹ ਹੋਇਆ ਦੌੜ ਕੇ ਹੱਥ ਮਿਲਾਉਣ, ਬਾਬੇ ਹੁਣ ਕਹਿੰਦੇ ਲਾ ਬਾਈ ਆ ਵੀ ਸਾਰੇ ਭਲਾ ਆ, ਜੇ ਮੈਂ ਤੇਰਾ ਹੱਥ ਲਾਇਆ ਤਾਂ ਮੇਰਾ ਤਾਂ ਤੇਰੇ ਇੱਥੇ ਲੱਗਾ ਰਹੂਗਾ, ਤਾਂ ਮੈਨੂੰ ਹੁਣ ਕੰਮ ਆ ਵੀ ਸਾਰੇ ਭਲਾ ਆ ਤਾਂ ਤੇਰੀ ਮਿਹਰਬਾਨੀ। ਬਾਬਾ ਫਿਰ ਗੱਲਾਂ ਬਾਤਾਂ ਕੀਤੀਆਂ ਥੋੜ੍ਹੀਆਂ ਜਿਹੀਆਂ ਕਰ ਕੁਰ ਕੇ, ਤਾਂ ਫਿਰ ਬਾਬੇ ਹੁਣੀ ਗੱਡੀ 'ਚ। ਅੱਛਾ ਬਾਬੇ ਹੁਣੀ ਉਰਦੂ ਬੋਲਦੇ ਸੀਗੇ? ਅੰਗਰੇਜ਼ੀ ਨਹੀਂ, ਅੰਗਰੇਜ਼ੀ 'ਚ ਬੋਲਦੇ। ਠੀਕ ਆ। ਇੱਕ ਬਾਬਾ ਸੀਗਾ, ਉਹਨੂੰ ਬਾਬਾ ਪੁੱਛਿਆ ਵੀ ਇੱਕ ਬੰਦੇ ਨੇ ਵੀ ਬਾਬਾ ਤੈਨੂੰ ਕੀ ਸਮਝ ਆਈ? ਉਹ ਬਾਬਾ ਹੱਸ ਪਿਆ, ਕਹਿੰਦਾ ਜੀ ਸਮਝ ਇਹ ਆਈ ਵੀ ਬਾਬੇ ਨੇ ਜੋ ਕੁਛ ਕਿਹਾ ਸੱਚ ਹੀ ਕਿਹਾ। ਅੱਛਾ ਇਹ ਦੱਸੋ ਕਿ ਫਿਰ ਦੂਸਰੀ ਗੱਲ ਤੁਸੀਂ ਕੀਤੀ ਵੀ ਤੁਸੀਂ ਲਾਹੌਰ ਦੇਖਿਆ। ਹਾਂਜੀ, ਲਾਹੌਰ ਮਿੰਟੋ ਪਾਰਕ। ਹਾਂ ਉਹ ਗੱਲ ਸੁਣਾ। ਉੱਥੇ ਇਹ ਸਾਤੋਂ ਬਾਬੇ ਹੁਣੀ ਉੱਡੀ ਕੁ ਦੂਰ ਸੀਗੇ, ਤਾਂ ਕਿਹੜੇ ਸਪੀਕਰ ਸੀ ਉਦੋਂ ਲੱਗੇ, ਉਹ ਸੈਕਟਰੀ ਨੇ ਚੰਦੇ ਦਾ ਮੰਗਿਆ ਅਤੇ ਗੱਲ ਕੀਤੀ ਨਾ ਵੀ ਜੇ ਸਾਡੇ ਕੋਲ ਪੈਸਾ ਹੈ ਨਹੀਂ ਕੋਈ ਵੀ ਤਾਂ ਸਾਨੂੰ ਹੁਣ ਚੰਦਾ ਚਾਹੀਏ, ਪੈਸੇ ਚਾਹੀਦੇ। ਬਾਬੇ ਹੁਣਾਂ ਨੇ ਕਿਹਾ ਵੀ ਤੁਸੀਂ ਚੰਦਾ ਇਕੱਠਾ ਕਰ ਲਓ ਜਿੰਨੀ ਕਿਸੇ 'ਚ ਹਿੰਮਤ ਆ ਉਹਨਾਂ ਦਿਆ ਲੈਣ। ਉਹ ਫਿਰ ਲੋਕਾਂ ਨੇ ਜਮ੍ਹਾਂ ਕਰਾਇਆ ਬਹੁਤ, ਹਾਂਜੀ ਕਿਸੇ ਨੇ ਕਿੰਨਾ, ਕਿਸੇ ਨੇ ਕਿੰਨਾ, ਕਿਸੇ ਨੇ ਕਿੰਨਾ, ਜੇਲ੍ਹ ਸਾਰੇ ਚੁੱਪ ਕਰ ਗਏ ਅਤੇ ਫਿਰ ਨਵਾਬ ਆਫ ਕਾਲਾ ਬਾਗ ਇਹ ਖੜ੍ਹਾ ਹੋਇਆ। ਇਹ ਇੰਗਲੈਂਡ 'ਚ ਪੜ੍ਹ ਕੇ ਆਇਆ ਸੀ ਉਸ ਵੇਲੇ, ਇਹ ਖੜ੍ਹਾ ਹੋ ਕੇ ਤਾਂ ਕਹਿਣ ਲੱਗਾ ਭਈ ਸੈਕਟਰੀ ਸਾਹਿਬ ਕਿੰਨੇ ਪੈਸੇ ਹੋਏ? ਅਖੇ ਜੀ ਇੰਨੇ ਹਜ਼ਾਰ ਹੋਇਆ। ਕਹਿੰਦਾ ਇਹ ਤਾਂ ਦੁੱਗਣਾ ਮਿਲਿਆ ਨਵਾਬ ਆਫ ਕਾਲਾ ਬਾਗ ਆ। ਬਾਬੇ ਦੇ ਉਹ ਜਨਾਬ ਬਾਬੇ ਨੇ ਫਿਰ ਆਪਣੇ ਕੋਲ ਸੱਦ ਕੇ ਬਿਠਾ ਲਿਆ, ਹੱਥ ਵੀ ਬਣਾਇਆ, ਫਿਰ ਇਹਨਾਂ ਨੇ ਗੱਲਾਂ ਬਾਤਾਂ ਵੀ ਕੀਤੀਆਂ, ਫਿਰ ਉੱਠ ਕੇ ਆਇਆ। ਉਹ ਤੋਂ ਬਾਅਦ ਫਿਰ ਜਦੋਂ ਗਵਰਨਰ ਬਣਿਆ ਮੈਂ ਉਦੋਂ ਵੀ ਦੇਖਿਆ, ਸਾਡਾ ਭਾਈ ਫਿਰ ਕਮਿਸ਼ਨਰ ਸੀ, ਇਨਕਮ ਟੈਕਸ ਕਮਿਸ਼ਨਰ, ਇਹ ਕੋਠੀ ਆਉਂਦਾ ਰਿਹਾ ਸਮਨਾਬਾਦ। ਅਤੇ ਭਾਈ ਨੇ ਕਹਿਣਾ ਵੀ ਭਈ ਇਹ ਨਵਾਬ ਸਾਹਿਬ ਤੁਸੀਂ ਨਾ ਆਇਆ ਕਰੋ, ਤੁਸੀਂ ਪ੍ਰੋਟੋਕੋਲ ਵੀ ਕੋਈ ਨਹੀਂ ਰਹਿੰਦਾ, ਤੁਹਾਡਾ ਬਾਡੀਗਾਰਡ ਵੀ ਕੋਈ ਨਹੀਂ ਹੁੰਦਾ, ਕਹਿਣਾ ਵੀ ਤੁਸੀਂ ਵੱਡੇ ਬੰਦੇ ਹੋ ਤਾਂ ਤੁਸੀਂ ਨਾ ਆਇਆ ਕਰੋ। ਉਹਨਾਂ ਨੇ ਕਹਿਣਾ ਨਹੀਂ ਚੌਧਰੀ ਜੀ ਵੱਡੇ ਤੁਸੀਂ ਹੋ, ਅਤੇ ਮੈਨੂੰ ਆਜ਼ਾਦ ਹੀ ਰਹਿਣ ਦਿਓ। ਮੈਂ ਕਈ ਵਾਰੀ ਮੈਂ ਉੱਥੇ ਵੀ ਦੇਖਿਆ ਇਹਨੂੰ, ਫਿਰ ਇੱਕ ਵਾਰੀ ਉਕਾੜੇ ਦੇਖਿਆ। ਉਕਾੜੇ ਕੁਦਰਤੀ ਪਤਾ ਨਹੀਂ ਕਿਉਂ ਆਇਆ ਸੀ, ਤਾਂ ਅਸੀਂ ਗਏ ਸੀਗੇ ਬਰਫੀ ਲੈਣ, ਉਕਾੜੇ ਦੀ ਬਰਫੀ ਮਸ਼ਹੂਰ ਸੀ, ਮੇਲ ਨੂੰ ਗਏ ਸੀ। ਅਤੇ ਇੱਥੇ ਆਇਆ ਲਬਾਬ, ਉਹ ਜਨਾਬ ਕਿਸੇ ਨੇ ਲੋਕਾਂ ਨੇ ਕਹਿ ਦਿੱਤਾ ਭੇਜੀ ਆਟਾ ਨਹੀਂ ਲੱਭਦਾ, ਅਤੇ ਉਹ ਕਮਿਸ਼ਨਰ ਨੂੰ ਧਿਆਨ ਕਰਕੇ ਨਵਾਬ ਸਾਹਿਬ ਕਹਿੰਦੇ ਆ ਵੀ ਆ ਲੋਕ ਹੀ ਆਉਂਦੇ। ਕਹਿੰਦਾ ਜੀ ਜਿਹੜੇ ਵੱਡੇ ਵੱਡੇ ਆ ਨਾ ਉਹਨਾਂ ਨੇ ਸਟਾਕ ਕਰ ਲਿਆ, ਅੱਲਾ ਦੀ ਕਿਸਮ ਸਾਡੇ ਸਾਹਮਣੇ ਦੀ ਗੱਲ ਆ, ਚਪੇੜ ਮਾਰੀ ਉੱਡੂ ਦੂਰ ਮਾਰ ਲਿਆ ਕਮਿਸ਼ਨਰ ਨੂੰ। ਕਹਿੰਦਾ ਤੇਰੇ ਨਾਲ ਵੀ ਵੱਡੇ ਲਓ ਜੀ ਆਟਾ ਹੀ ਆਟਾ ਹੋ ਗਿਆ ਵੀ ਉੱਥੇ।
ਇੱਦਾਂ ਦਾ ਬੰਦਾ ਸੀ। ਅੱਛਾ ਤੁਸੀਂ ਫਿਰ ਲਾਹੌਰ ਕੈਂਪ ਤਾਂ ਨਹੀਂ ਰਹੇ? ਨਹੀਂ ਜੀ, ਅਸੀਂ ਕੈਂਪ 'ਚ ਨਹੀਂ ਗਏ ਸੀ, ਕਿਉਂਕਿ ਬੁੱਢੀਆਂ ਬੰਦੇ ਤੇ ਚਲੇ ਗਏ ਨਾ ਉੱਥੇ, ਰਿਸ਼ਤੇਦਾਰ ਜਿਹੜਾ ਤੁਹਾਡਾ ਘਰ ਸੀਗਾ ਉੱਥੇ ਪਹੁੰਚ ਗਏ ਸੀ, ਨਾਲ ਹੀ ਸੀਗਾ ਸੜਕ ਤੋਂ, ਇਹ ਫਾਰੂਕ ਸਟਰੀਟ ਦਾ ਨਾਂ ਆ। ਅੱਛਾ ਇਹ ਦੱਸੋ ਵੀ ਤੁਸੀਂ ਇਹ ਦੱਸਦੇ ਸੀਗੇ ਕਿ ਬਈ ਪਾਕਿਸਤਾਨ ਬਣਨ ਤੋਂ ਪਹਿਲੇ ਵੀ ਤੁਸੀਂ ਇਸ ਇਲਾਕੇ 'ਚ ਆਏ ਹੋ? ਹਾਂਜੀ ਮੈਂ ਆਇਆ, ਮੈਂ ਛੁੱਟੀਆਂ ਦੇ ਵਿੱਚ ਆਉਂਦਾ ਰਿਹਾ ਦੋ ਵਾਰੀ। ਕਿਹੜੇ ਪਿੰਡ ਆਏ? ਅੱਠਵੀਂ ਇੱਥੇ 97 ਆਇਆ, ਆ ਕੈਂਥੀ ਵੀ ਆਇਆ, ਮੈਣੀ ਵੀ ਆਇਆ, ਦਸੂਏ ਵੀ ਆਇਆ। ਇੱਥੇ ਰਿਸ਼ਤੇਦਾਰ ਵਸਦੇ ਸੀ? ਹਾਂਜੀ ਇੱਥੇ ਇੱਥੇ ਫੁੱਫੀ ਫੁੱਫੀ ਦੇ ਪੁੱਤ ਸੀਗੇ, ਉਹ ਵੀ ਚੰਗੇ ਪੜ੍ਹੇ ਲਿਖੇ ਬੰਦੇ ਸੀ, ਬੜੇ ਅਫਸਰ ਸੀਗੇ, ਤਾਂ 97 ਤਾਇਆ ਸੀ ਅਤੇ ਉੱਥੇ ਭੈਣ ਵਿਆਹੀ ਸੀ ਅਤੇ ਮਾਸੀ ਵੀ ਸੀਗੀ ਅਤੇ ਭਾਈ ਨੂੰ ਵੀ ਛੁੱਟੀਆਂ ਹੁੰਦੀਆਂ ਸੀ, ਉਹ ਮੈਨੂੰ ਪੜ੍ਹਾਉਂਦਾ ਹੁੰਦਾ ਸੀ ਫਿਰ 3 ਮਹੀਨੇ ਇੱਥੇ, ਤਾਂ ਮੈਂ ਆਉਂਦਾ ਰਿਹਾ ਅਤੇ ਫਿਰ ਉਹ ਦਰੈਤੀ ਇੱਥੇ ਆ ਗਿਆ, ਕਰਨਾਲ 'ਚ ਸੀ ਨਾ ਪਹਿਲਾਂ ਉੱਥੇ ਗਏ ਇੰਡੀਆ ਜ਼ਮਾਨੇ 'ਚ, ਅਤੇ ਇੱਥੇ ਆ ਗਿਆ ਦਰੈਤੀ ਕਾਲਜ 'ਚ ਅਤੇ ਇੱਥੇ ਆ ਗਿਆ ਜਿਸ ਵੇਲੇ, ਤਾਂ ਇੱਥੋਂ ਫਿਰ ਅਸੀਂ ਜਾਂਦੇ ਰਹੇ ਸਿਨੇਮਾ ਦੇਖਣ ਅਤੇ ਤੁਹਾਨੂੰ ਦੱਸਿਆ ਨਹੀਂ ਵੀ ਲਾਲਟਨ ਲਾ ਕੇ ਜਾਣੀ ਤਾਂ ਬਿਜਲੀ ਹਾਈ ਨਹੀਂ ਸੀ ਹੁੰਦੀ ਹੈ, ਤਾਂ ਫਿਰ ਪਿਕਚਰ ਅਸੀਂ ਜਿਹੜੀ ਦੇਖੀ ਸੀ ਮੁਸਲਿਮ ਕਾ ਲਾਲ, ਮੈਨੂੰ ਅਜੇ ਤਾਂ ਵੀ ਯਾਦ ਆ, ਮੈਂ 3 ਜਾਂ 4 ਪਿਕਚਰਾਂ ਸਾਰੀ ਉਮਰ 'ਚ ਦੇਖੀਆਂ, ਇੱਕ ਮੇਲਾ, ਇੱਕ ਮਾਇਟੀ ਜੋ ਜੰਗ ਉਹ ਅੰਗਰੇਜ਼ੀ ਸੀਗੀ, ਇੱਕ ਇਹ ਮੁਸਲਿਮ ਕੀ ਲਾਲ ਅਤੇ ਇੱਕ ਇੰਡੀਆ ਦੀ ਪਿਕਚਰ ਸੀਗੀ ਸੋਨਾ ਚਾਂਦੀ ਕੀ ਕੁਛ ਇਹੋ ਜਿਹਾ ਸੀਗਾ, ਬਸ ਇਹ 4 ਹੀ ਦੇਖੀਆਂ। ਰੇਡੀਓ ਤਾਂ ਸੁਣਦੇ ਹੋਣੇ? ਰੇਡੀਓ ਤਾਂ ਮੈਂ ਕਦੀ ਬੰਦ ਹੀ ਨਹੀਂ ਸੀ ਹੋਣ ਦਿੱਤਾ, ਮੈਂ 20 ਸਾਲ ਜਿਹੜਾ ਵਾਲੇ ਰਿਹਾ ਅਤੇ ਜਿਹੜੇ ਮੈਂ ਡਿਊਟੀ 'ਤੇ ਜਾਣਾ ਉਹਦੇ ਰੇਡੀਓ ਬੰਦ, ਇੱਕ ਬੈਂਡ ਦਾ ਰੇਡੀਓ ਸੀ ਕਿਹੜਾ ਬਹੁਤਾ ਮਹਿੰਗਾ, 35 ਦਾ ਆਉਂਦਾ ਸੀ ਅਤੇ ਉਹ ਲੈ ਕੇ ਮੈਂ ਲਾ ਦੇਣਾ, ਮੈਂ ਕਹਿੰਦਾ ਕੋਈ ਬੰਦਾ ਆਵੇ ਤਾਂ ਬਹਿ ਜਾ, ਹੁੱਕਾ ਮੈਂ ਪੀਂਦਾ ਸੀ, ਫਿਰ ਮੇਰੇ ਕੋਲ ਜਮ੍ਹਾਂ ਹੋ ਜਾਂਦੇ ਸੀ ਬੰਦੇ, ਤਾਂ ਇੱਦਾਂ ਗੱਲਾਂ ਬਾਤਾਂ ਕਰਦੇ ਰਹੇ। ਅੱਛਾ ਫਿਰ ਤੁਸੀਂ ਇਹ ਦੱਸੋ ਵੀ ਜਦੋਂ ਤੁਹਾਨੂੰ ਇਹ ਪਤਾ ਲੱਗਾ ਬਈ ਕਾਜਲ ਨੂੰ ਫੌਤ ਹੋ ਗਏ? ਹਾਂਜੀ ਉਦਣ ਮੈਂ ਟੋਬੇ ਸੀ। ਅੱਛਾ ਉਹ ਗੱਲ ਸੁਣਾਓ ਤਾਂ। ਉਹ ਜੀ ਤਾਏ ਨੇ ਮੈਨੂੰ ਦੱਸਿਆ ਅਤੇ ਤਾਏ ਕੋਲ ਰੇਡੀਓ ਸੀਗਾ, ਇਹਦਾ ਬੇਟਾ ਜਿਹੜਾ ਸੀ ਨਾ ਬਸ਼ੀਰ, ਉਹ ਜਰਮਨ ਪੜ੍ਹ ਕੇ ਆਇਆ ਸੀ। ਅੱਛਾ ਉਹ ਆਉਂਦਾ ਰੇਡੀਆ ਲਿਆ ਸੀ, ਗਰੈਂਡਰ ਰੇਡੀਓ, ਉਹ ਰੇਡੀਓ ਬੜਾ ਚੰਗਾ ਸੀ, ਤਾਂ ਸੀਗਾ ਇੰਨਾ ਕੀ। ਅੱਛਾ ਅਤੇ ਉਹ 'ਤੇ ਖਬਰ ਸੁਣੀ, ਇੰਡੀਆ ਨੇ ਸਭ ਤੋਂ ਪਹਿਲੇ ਖਬਰ ਦਿੱਤੀ ਸੀ ਅਤੇ ਕਾਜਲ ਨੇ ਫੌਤ ਹੋ ਗਿਆ, ਇਹ ਇਹਨਾਂ ਨੇ ਬਾਅਦ 'ਚ ਦਿੱਤੀ। ਅੱਛਾ ਇੱਦਾਂ ਹੋਈ ਸੀ। ਅਤੇ ਜਿਹੜੇ ਉਸ ਉਹਨਾਂ ਨੇ ਗਾਂਧੀ ਨੂੰ ਗੋਲੀ ਮਾਰੀ ਸੀ ਗੋਡਸੇ ਨੇ? ਉਹਦਾ ਨਹੀਂ ਜੀ ਮੈਨੂੰ ਪਤਾ, ਉਹ ਮੈਂ ਬਾਅਦ 'ਚ ਸੁਣਿਆ ਭਈ ਉਹਨ ਕਿਹਾ ਸੀ ਜਿਹੜੇ ਪਾਕਿਸਤਾਨ ਬਣ ਗਿਆ ਨਾ ਤਾਂ ਗਾਂਧੀ ਨੇ ਆਖਿਆ ਸੀ ਵੀ ਜਿਹੜਾ ਇਹਨਾਂ ਦਾ ਹਿੱਸਾ ਬਣਦਾ ਨਾ ਪਾਕਿਸਤਾਨ ਦਾ ਮਿਸਤਰੀ ਦਾ ਜਾਂ ਪੈਸੇ ਦਾ ਜਾਂ ਅਸਲੇ ਦਾ ਵੀ ਉਹਨਾਂ ਨੂੰ ਦਿਓ, ਉਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ ਵੀ ਇਹ ਤਾਂ ਉਹਨਾਂ ਦਾ ਬਹੁਤਾ ਪਾਸ ਕਰਨਾ, ਇੱਦਾਂ ਮਾਰ ਤਾਂ ਮਾਰੀ ਸੀ ਗੋਲੀ। ਅੱਛਾ ਫਿਰ ਇਹ ਦੱਸੋ ਮਾਸ਼ਾਅੱਲਾ ਤੁਸੀਂ ਚੰਗੇ ਭਲੇ ਜਿਵੇਂ ਦੱਸਦੇ ਮੈਟ੍ਰਿਕ ਵੀ ਕੀਤਾ ਹੋਇਆ ਸੀਗਾ, ਸਾਰੀ ਗੱਲਾਂ ਤੁਹਾਡਾ ਸ਼ੋਰ ਬਾਕੀ ਦੇ ਬੱਚਿਆਂ ਨਾਲੋਂ ਕਾਫੀ ਬਿਹਤਰ ਸੀਗਾ, ਇਹ ਤੁਹਾਡੇ ਹਿਸਾਬ ਨਾਲ ਇਹ ਜਿਹੜੀ ਫਸਾਦਾਤ ਸ਼ੁਰੂ ਹੋਏ ਆ, ਹਾਂਜੀ ਤੁਹਾਡੇ ਸੋਚ ਦੇ ਮੁਤਾਬਿਕ ਇਲਮ ਦੇ ਮੁਤਾਬਿਕ ਕਿਹੜੇ ਪਾਸੋਂ ਸ਼ੁਰੂ ਹੋਇਆ? ਯਾਨੀ ਕਿ ਇਹ ਸੁਣਨ 'ਚ ਜਿਹੜਾ ਆਇਆ ਸੀ ਉਹ ਆਇਆ ਸੀ ਜੀ UPCP 'ਚ। ਅੱਛਾ UPCP ਚੋਂ ਪਹਿਲੇ ਚੱਲਿਆ ਇਹ? ਅੱਛਾ ਫਿਰ ਇਹ ਪੰਜਾਬ 'ਚ ਆ ਗਿਆ, ਪੰਜਾਬ 'ਚ ਤਾਂ ਫਿਰ ਚੱਲਿਆ 400 ਇੱਦਾਂ ਹੋਈ ਸੀ। ਅੱਛਾ ਉਹਨਾਂ ਦਿਨ ਸੁਣਦੇ ਆ ਕੋਈ ਟ੍ਰੇਨਾਂ ਵਗੈਰਾ ਵੱਢ ਲੈਂਦੇ ਕੱਟ ਦਿੰਦੇ ਸੀ? ਕੋਈ ਟ੍ਰੇਨ ਪੂਰੀ ਵੱਢੀ ਸੀ ਕਿੱਥੇ? ਇਹ ਆ ਬਿਆਸ ਦੇ ਪੁਲ ਤੇ। ਅੱਛਾ ਹਾਂਜੀ ਮੁਸਲਮਾਨਾਂ ਦੀ ਟ੍ਰੇਨ ਸੀ? ਮੁਸਲਮਾਨਾਂ ਦੀ, ਤਾਂ ਮੁਸਲਮਾਨਾਂ ਨੇ ਜੜਾ ਵਾਲੇ ਜੜਾ 'ਚ ਕੈਂਪ ਸੀਗਾ ਇਹ ਸਿੱਖਾਂ ਦਾ, ਉਹ ਸਾਰਾ ਹੀ ਖਤਮ ਕਰ ਦਿੱਤਾ ਸੀ। ਅੱਛਾ ਜਦੋਂ ਫਿਰ ਤੁਸੀਂ ਇੱਥੇ ਫੈਸਲਾਬਾਦ ਉਸ ਵਕਤ ਲੈਲਪੁਰ ਆਉਂਦਾ ਸੀ, ਲੈਲਪੁਰ ਪਹੁੰਚ? ਹਾਂਜੀ ਲੈਲਪੁਰ। ਇਹ ਦੇਖਣ 'ਚ ਕਿੱਦਾਂ ਦਾ ਸ਼ਹਿਰ ਲੱਗਦਾ, ਕਿੱਡੀ ਇਹਦੀ ਆਬਾਦੀ ਸੀ, ਕਿੱਥੋਂ ਤੱਕ ਦਾ ਇਹਦੀ ਆਬਾਦੀ ਕੀ ਸੀ? ਮੈਂ ਹੁਣ ਤੁਹਾਨੂੰ ਦੱਸ ਦਿੰਦਾ ਸੀ, ਜਿਹੜੇ ਗੱਡੇ ਖੜ੍ਹੇ ਕਰ ਲੈ ਨਾ ਇੱਥੇ ਲਿਆਉਣ ਕੇ, ਉੱਦਾਂ ਤਾਂ ਮੈਂ ਪਹਿਲੇ ਵੀ ਆਇਆ ਸੀ ਨਾ, ਮੈਂ ਤੁਹਾਨੂੰ ਦੱਸਿਆ ਵੀ ਮੈਂ ਦੇਖਿਆ ਸੀ ਇਹ 1-2-3 ਵਾਰੀ, ਅਤੇ ਮੈਨੂੰ ਮਾਮੇ ਦਾ ਪੁੱਤ ਗੁਲਾਮ ਨਬੀ ਕਹਿੰਦਾ ਅਖਬਾਰ ਯਾਰ ਆਹ ਲੈ ਫੜ ਰੁਪਈਆ ਅਤੇ ਅੰਗੂਰ ਲਿਆ। ਮੈਂ ਕਿਹਾ ਮੇਰੇ ਕੋਲ ਹੈਗੇ ਆ 5 ਪੈਸੇ ਰਹਿੰਦੇ, ਕਹਿੰਦਾ ਨਹੀਂ ਨਹੀਂ ਤੂੰ ਸਾਡਾ ਭਾਣ ਜਾਇਆ, ਇਸ ਵਾਰ ਦੇ ਪੈਸੇ ਮੈਂ ਦੇ ਲਏ। ਮੈਂ ਉਹ ਰੁਪਈਆ ਲੈ ਲਿਆ ਜੀ, ਜੇਬ 'ਚ ਪਾ ਲਿਆ, 8 ਬਜ਼ਾਰਾਂ 'ਚ ਫਿਰ ਅੰਗੂਰ ਲੈ ਲੱਭੇ, ਜਦੋਂ ਲਾ ਲੱਭੇ ਤਾਂ ਮੁੜ ਕੇ ਮੈਂ ਕਚਹਿਰੀ ਬਾਜ਼ਾਰ ਚੱਲ ਲਿਆ। ਕਚਹਿਰੀ ਬਾਜ਼ਾਰ 'ਚ ਫਿਰ ਮੇਰੇ ਦਿਲ 'ਚ ਆਈ, ਮੈਂ ਕਿਹਾ ਵੀ ਹੁਣ ਮੈਂ ਕਚਹਿਰੀਆਂ ਹੀ ਦੇਖਦਾ ਸ਼ਾਇਦ ਕੋਈ ਰੇਹੜੀ ਵਾਲਾ ਲੱਭ ਪਵੇ। ਉੱਥੇ ਮੈਂ ਗਿਆ ਤਾਂ ਉਹ ਕਚਹਿਰੀਆਂ 2, ਉਹਨੂੰ ਮੈਂ ਕਿਹਾ ਯਾਰ 1 ਰੁਪਈਏ ਦੇ ਅੰਗੂਰ ਦੇ ਦਿਓ। ਕਹਿੰਦਾ ਤੂੰ ਇੰਨੇ ਕਰਨੇ ਆ? ਮੈਂ ਕਿਹਾ ਅਸੀਂ ਬੰਦੇ 8-10 ਆ, ਉਹਨੇ ਇੰਨੇ ਸਾਰੇ ਅੰਗੂਰ ਪਾ ਦਿੱਤੇ।
ਹਾਂਜੀ ਪਤਾ ਨਹੀਂ ਦੋ ਪੈਸੇ ਸੀ ਜਾਂ 6 ਰੁਪਏ ਹੁਣ ਪਾਤੇ ਮੈਂ ਉਹ ਚਾਦਰ 'ਚ ਪਾ ਕੇ ਲਿਆੜ ਕੇ ਲਿਆ ਦੇ ਅੱਗੇ ਰੱਖ ਦਿੱਤੇ ਭਾਈ ਮੈਨੂੰ ਕਹਿੰਦਾ ਵੀ ਇੰਨੇ ਕਰਨੇ ਮੈਂ ਕਿਹਾ ਬਾਕੀ ਤਾਂ ਬਹੁਤ ਦਿਨ ਪਾ ਲਿਆ ਹਾਂਜੀ ਇੰਨੇ ਸਸਤੇ ਸੀ ਉਹ ਤਾਂ ਹੁਣ ਤਾਂ ਇਹ ਹਰ ਚੀਜ਼ ਜਿਹੜੀ ਉਹਨੂੰ ਅੱਗ ਲੱਗੀ ਹੋਈ ਆ ਇਹ ਹਾਲ ਆ ਇੱਥੇ ਅੱਛਾ ਹੁਣ ਕਦੀ ਤੁਹਾਨੂੰ ਆਪਣਾ ਪਿੱਛੇ ਪਿੰਡ ਦੇਖਣ ਨੂੰ ਜਾਂ ਦਿਲ ਕਰਦਾ ਜਾਂ ਬਹੁਤ ਦਿਲ ਕੀਤਾ ਹਾਂਜੀ ਹੁਣ ਮੈਂ ਰਾਤ ਨੂੰ ਜੇ ਸ਼ਾਹੀ ਨਮਾਜ਼ ਪੜ੍ਹ ਕੇ ਸੁਣ ਲੈਂਦਾ ਫਿਰ ਪਹਿਲਾਂ ਮੈਂ ਪਿੰਡ 'ਚ ਪੈਂਦਾ ਹੁੰਦਾ ਹਾਂਜੀ ਜਿਹਦੇ ਤੌਰ 'ਤੇ ਸਾਰਾ ਪਿੰਡ ਦੇਖ ਕੇ ਫਿਰ ਮੈਂ ਪੜ੍ਹਦਾ ਇਹ ਤਿੰਨ ਵਾਰੀ ਆਤਲ ਕੁਰਸੀ ਤਿੰਨ ਵਾਰੀ ਅਲਹਮਦ ਸ਼ਰੀਫ ਪੰਜੀ ਵਾਰੀ ਗੁਲਬੱਲਾ ਅਤੇ ਫਿਰ ਅਗਲੀਆਂ ਜਿਹੜੀਆਂ ਸਹੂਲਤਾਂ ਹੈਗੀਆਂ ਨੇ 12 ਤੀਵੇਂ ਸਪਾਰੀਆਂ ਉਹ ਪੜ੍ਹ ਕੇ ਆਪਣੇ ਮਾਂ ਬਾਪ ਨੂੰ ਚਾਚਿਆਂ ਤਾਇਆਂ ਨੂੰ ਸਾਰਿਆਂ ਨੂੰ ਬਖਸ਼ ਕੇ ਫਿਰ ਮੈਂ ਸੁਣਨਾ ਭਾਵੇਂ ਮੈਂ ਕਿਤੇ ਵੀ ਹੋਵਾਂ ਉਦੋਂ ਮੈਂ ਨੀਂਦ ਨਹੀਂ ਆਉਂਦੀ ਅੱਛਾ ਤੁਸੀਂ ਇੱਦਾਂ ਕਰੋ ਇੱਕ ਥੋੜ੍ਹੀ ਜਿਹੀ ਮਿਹਰਬਾਨੀ ਇਹ ਕਰੋ ਕਿ ਜਿਵੇਂ ਤੁਸੀਂ ਕਹਿ ਰਹੇ ਕਿ ਮੈਂ ਜ਼ਿਹਨੀ ਤੌਰ 'ਤੇ ਆਪਣੇ ਪਿੰਡ ਫਿਰ ਕੇ ਸੁਣਦਾ ਤੁਸੀਂ ਹੁਣ ਇੱਦਾਂ ਹੀ ਸਮਝੋ ਕਿ ਤੂੰ ਮੇਰੇ ਸਾਹਮਣੇ ਨਾ ਉੱਦਾਂ ਹੀ ਪਿੰਡ 'ਚ ਮੈਨੂੰ ਫਿਰ ਕੇ ਦਿਖਾਓ ਜ਼ਿਹਨੀ ਤੌਰ 'ਤੇ ਅੱਛਾ ਮੈਂ ਸਾਡੀ ਗਲੀ ਜਿਹੜੀ ਆ ਨਾ ਜੀ ਇਸ ਗਲੀ ਦੇ ਵਿੱਚ ਸਾਡੇ ਘਰ ਸੀਗੇ ਇੱਦਾਂ ਚਾਲ ਬਰਾਬਰ 'ਤੇ ਸੀ ਇੱਥੇ ਸਾਡਾ ਸੀ ਇੱਥੇ ਭਾਈ ਦਾ ਸੀ ਇੱਥੇ ਮਾਸਟਰ ਅਮਰਦੀਨ ਦਾ ਅੱਗੇ ਜੇ ਬਾਬੇ ਲਾਨੇ ਦਾ ਅੱਛਾ ਇੱਧਰਲੀ ਸਾਈਡ ਜਿਹੜੀ ਸੀਗੀ ਇੱਥੇ ਚਾਚੇ ਮਹਿੰਗੇ ਦਾ ਸੀ ਲੇਕਿਨ ਇਹ ਚਾਚਾ ਮਹਿੰਗਾ ਜਿਹੜਾ ਸੀ ਨਾ ਇਹਦਾ ਨਾਂ ਤਾਂ ਸੀ ਅਸਮੇਲ ਇਹ ਪੰਜਾਂ ਛਿਆਂ ਭੈਣਾਂ ਤੋਂ ਇੱਕ ਪੁੱਤ ਜੰਮਿਆ ਤਾਂ ਉਹਦਾ ਨਾਮ ਮਹਿੰਗਾ ਰੱਖ ਲਿਆ ਸੀ ਉਹ ਜਨਾਬ ਕੀ ਹੋਇਆ ਵੀ ਉਹ ਦੋ ਤਿੰਨ ਇੱਥੇ ਮਲੱਬੇ ਮਿਲ ਗਿਆ ਅਤੇ ਇੱਥੇ ਆ ਗਏ ਇਹਦਾ ਹੱਥ ਹੀ ਬੜਾ ਖੁੱਲ੍ਹਾ ਸੀਗਾ ਬਲਕਿ ਡੰਗਰ ਡੁੰਗਰ ਤਾਂ ਸਾਡੇ ਜਿਹੜੇ ਹੁੰਦੇ ਸੀ ਬਾਹਰ ਹਵੇਲੀਆਂ 'ਚ ਹੁੰਦੇ ਸੀ ਔਰ ਕੁਛ ਸੁੱਤਾ ਵੀ ਨਹੀਂ ਜੀ ਸਾਰੀ ਉਮਰ ਉੱਥੇ ਨਾ ਕੋਈ ਚੋਰੀ ਹੁੰਦੀ ਸੀ ਅੱਛਾ ਅੱਗੇ ਬਾਬਾ ਮੀਰਾ ਸੀ ਅਤੇ ਸਾਈ ਸੂਫੀ ਦਾ ਜਿਹੜਾ ਮੈਂ ਧਿਆਨ ਦੱਸਿਆ ਵੀ ਤਾਇਆ ਸਾਡਾ ਸੀ ਇਹ ਇਹ ਘਰ ਸੀਗੇ ਸਾਡੇ 4, 5, 6, 7, 7, 5, 12, 13, 14, 15, 16 ਘਰ ਸੀ ਹਾਂਜੀ ਇੱਕ ਬਾਬੇ ਦੀ ਔਲਾਦ ਸੀ ਅੱਛਾ ਅੱਗੇ ਆ ਗਿਆ ਮਲਾਣਿਆਂ ਦੇ ਇੰਨੇ ਹੀ ਉਹਨਾਂ ਦੇ ਸੀ ਉਹ ਵੀ ਗਲੀ ਜਿਹੜੀ ਸੀ ਨਾ ਪਿੱਛੋਂ ਸਿੱਧੀ ਆਉਂਦੀ ਸੀ ਅੱਗਿਓਂ ਗਲੀ ਜਿਹੜੀ ਸੀ ਐਂ ਹੋ ਜਾਂਦੀ ਸੀ ਅਤੇ ਜਿੰਨਾ ਸਾਡੀ ਐਂ ਮੁੜ ਜਾਂਦੀ ਸੀ ਇਹਨਾਂ ਦੇ ਖੱਬੇ ਹੱਥ ਨੂੰ ਮੁੜ ਜਾਂਦੀ ਸੀ ਉਹਦੇ ਵਿੱਚ ਇਹਨਾਂ ਦੇ ਘਰ ਸੀਗੇ ਦੋ ਘਰ ਜਿਹੜੇ ਸੀ ਉਹ ਸਾਡੇ ਜਿਹਦੇ ਘਰ ਸੀ ਨਾ ਉਹਨਾਂ ਤੋਂ ਪਿਛਵਾੜ ਸੀਗੇ ਚੜ੍ਹਦੇ ਪਾਸੇ ਅਤੇ ਚੜ੍ਹਦੇ ਵੀ ਕਾਹਦੇ ਕੁਤਬ ਨਮਾਜ਼ ਸੀਗੇ ਕਿਸਮ ਦਾ ਵੀ ਕੁਤਬ ਦੇ ਪਾਸੇ ਨੂੰ ਉੱਥੇ ਉਹਨਾਂ ਤਿੰਨ ਘਰ ਤਾਂ ਨੈਤ ਲੰਘੇ ਦੀ ਹੱਟੀ ਹੁੰਦੀ ਸੀ ਉੱਥੋਂ ਦੁਨੀਆ ਸੌਦਾ ਸੁਦਾ ਲੈਂਦੀ ਹੁੰਦੀ ਸੀ ਲਓ ਇੱਦਾਂ ਦਾ ਸੀ ਤਾਂ ਅੱਗੇ ਆ ਗਿਆ ਇਹ ਭੁੱਖੜਾਂ ਦੀ ਗਲੀ ਉਹਨਾਂ ਨੂੰ ਭੁੱਖੜਾਂ ਦੇ ਤਾਂ ਸਾਧਦੇ ਸੀਗੇ ਉਹਨਾਂ ਨੇ ਜੇ ਕਿਸੇ ਦਾ ਬਣਾਇਣ ਲੈ ਗਏ ਨਾ ਖੂਹ 'ਤੇ ਗੁਸਲ ਕਰਨੇ 'ਤੇ ਉਹ ਵੀ ਚੁੱਕ ਕੇ ਲੈ ਜਾਣੀ ਜੇ ਕਿਸੇ ਦੀ ਹੋਰ ਚੀਜ਼ ਹੋਣੀ ਉਹ ਵੀ ਹੋਰ ਚੋਰੀ ਚਾਰੀ ਤਾਂ ਹੈ ਨਹੀਂ ਸੀ ਇਹ ਇਹ ਉਹਨਾਂ ਚੁੱਕ ਲੈਣਾ ਕੱਪੜਾ ਕਿਸੇ ਦਾ ਉਹਨਾਂ ਨੂੰ ਸਾਰੇ ਫਿਰ ਭੁੱਖੜਾਂ ਦੀ ਗਲੀ ਸੱਦਣ ਲੱਗ ਪਏ ਉਹਦੇ 'ਚ ਵੀ ਅਰਦਾਸ ਕਰ ਸੀਗੇ ਉਹ ਤੋਂ ਅੱਗੇ ਲੋਲੇ 'ਚ ਉਹ ਬੜੇ ਸਾਫ਼ ਸਾਫ਼ ਸੁਥਰੇ ਸੀਗੇ ਜਿਹਦਾ ਮੈਂ ਧਿਆਨ ਦੱਸਿਆ ਨਾ ਵੀ ਬਾਬਾ ਸੁਲਤਾਨ ਬਖਸ਼ ਦਿੱਤਾ ਅਤੇ ਇਹਨਾਂ ਦੇ ਪੰਜ ਘਰ ਸੀ ਅੱਗੇ ਆ ਗਿਆ ਜਲਾਇਆਂ ਦੇ ਘਰ ਜਲਾਇਆਂ ਦੇ ਪੰਜ ਚਾਰ ਘਰ ਤਿੰਨ ਕੁ ਇੱਧਰ ਤਾਂ ਤਿੰਨ ਕੁ ਇੱਧਰ ਸੀ ਅੱਗੇ ਲੰਬੜਾਂ ਦਾ ਘਰ ਸੀਗਾ ਦੋ ਘਰ ਲੰਬੜ ਭਰਾ ਸੀ ਇੱਕ ਬਾਬਾ ਮਾੜਾ ਹੁੰਦਾ ਸੀ ਬਾਬੇ ਮਾੜੇ 'ਚ ਵੀ ਇੱਕ ਨੁਕਸ ਸੀਗਾ ਜ਼ਮੀਨ ਵੀ ਬੜੀ ਇੱਥੇ ਵੀ ਉਹਨੂੰ ਮਲੱਬਾ ਮਿਲਿਆ ਸੀ ਹੁਣ ਕੀ ਕਰਨਾ ਲੋਕਾਂ ਦੇ ਮੱਝਾਂ ਦੇ ਸੰਗਲ ਲਾ ਲੈਣੇ ਸੰਗਲ ਲਾ ਕੇ ਉਹ ਪੈਸੇ ਦੋ ਪੈਸਿਆਂ ਦਾ ਵੇਚ ਲੈਣਾ ਵੇਚ ਕੇ ਤੇ ਫੀਮ ਲੈ ਕੇ ਖਾਂਦਾ ਹੁੰਦਾ ਲੋਕਾਂ ਦੀ ਉਹਦੀ ਬੇਇੱਜ਼ਤੀ ਵੀ ਕਰਨੀ ਹੁਣ ਮੂੰਹ 'ਚ ਬੋਲਣਾ ਹੁਣ ਕਹਿੰਦਾ ਯਾਰ ਮੇਰੀ ਜ਼ਮੀਨ ਥੋੜ੍ਹੀ ਆ ਮੈਨੂੰ ਤੁਸੀਂ ਕਹਿੰਦੇ ਚੋਰ ਆ ਹਾਂਜੀ ਕਈ ਵਾਰੀ ਉਹਨੂੰ ਫੜਨਾ ਉਹਨੇ ਰਸਾ ਸਿੱਟ ਕੇ ਦੌੜ ਜਾਣਾ ਇੱਦਾਂ ਦਾ ਸ਼ੌਕੀਆ ਅੱਗੇ ਆ ਜਾਣੇ ਬਲੀਮਾ ਦੇ ਪੰਜ ਚਾਰ ਘਰ ਤਿੰਨ ਚਾਰ ਘਰ ਇੱਕੋ ਦਾਦੇ ਦੀ ਔਲਾਦ ਅੱਗੇ ਫਿਰ ਆ ਗਏ ਉਹ ਪੰਜ ਛੇ ਘਰ ਸੀਗੇ ਉਹਨਾਂ ਨੂੰ ਵੀ ਬਲੀਮਾ ਦੇ ਛੱਡਦੇ ਸੀਗੇ ਉਹ ਵੀ ਇੱਕ ਦਾਦੇ ਦੇ ਤਿੰਨ ਤੇ ਬਾਕੀ ਇੱਕ ਅੱਛਾ ਇੱਕ ਘਰ ਜੱਟਾਂ ਦਾ ਹੁੰਦਾ ਸਾਡੇ ਮਾਮਿਆਂ ਦੇ ਪਿੰਡ ਦੇ ਵਿੱਚ ਇੱਕੋ ਘਰ ਬਾਕੀ ਸਭ ਰਾਜ ਸੀ ਉਹਨੂੰ ਅਸੀਂ ਮਾਸੀ ਛੱਡਦੇ ਹੁੰਦੇ ਸੀ ਉਹ ਨੰਬਰਦਾਰ ਸੀ ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਮਰ ਗਿਆ ਉਹਦਾ ਉਹ ਕੀ ਉਹਨੂੰ ਚੱਲਦੇ ਹੈਗੇ ਜਿਹੜਾ ਬਣਾ ਦਿੰਦੇ ਆ ਮੁੜ ਕੇ ਅਤੇ ਉਹਦੇ ਥਾਂ ਉਹ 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 ਨੰਬਰਦਾਰ ਸੀ ਬਾਬਾ ਮੌਲਾ ਉਹ ਆਉਂਦਾ ਹੁੰਦਾ ਸੀ ਸਾਡੇ ਘਰ ਤਾਂ ਜਾਂ ਮਾਸੀ ਫਤਿਆਂ ਨੇ ਆਉਣਾ ਬਸ ਇੰਨੇ ਹੀ ਸੀਗੇ ਘਰ ਇੱਦਾਂ ਸੈਰ ਕਰਕੇ ਅਤੇ ਫਿਰ ਹਾਂਜੀ ਫਿਰ ਕੀ ਮਹਿਸੂਸ ਹੁੰਦਾ ਇੱਦਾਂ ਸਫ਼ਰ ਕਰਕੇ ਦਿਲ 'ਚ ਸਕੂਨ ਆਉਂਦਾ ਜਾਂ ਤਲਖੀ ਆਉਂਦੀ ਤਲਖੀ ਤਾਂ ਆਉਣੀ ਹੋਈ ਜੀ ਵੀ ਉੱਥੇ ਆਰਾਮ ਹੀ ਇੰਨਾ ਸੀ ਆਬੋ ਹਵਾ ਹੀ ਇੰਨੀ ਸੋਹਣੀ ਸੀ ਜਿਹਦੀ ਅੰਥਾ ਕੋਈ ਨਹੀਂ ਇੱਥੇ ਤਾਂ ਇਹ ਗੁੱਜਰ ਜਿਹੜੇ ਇਹ ਦੀ ਦੇ ਜਨਮ 'ਚ ਆਏ ਇਹਨਾਂ ਨੂੰ ਤਾਂ ਇੱਕ ਇੱਕ ਦੋ ਦੋ ਪੈਲੀਆਂ ਤਿੰਨ ਤਿੰਨ ਪੈਲੀਆਂ ਪਈਆਂ ਇਹਨਾਂ ਨੂੰ ਸਾਰਿਆਂ ਨੂੰ ਸਾਡੇ ਇੱਥੇ ਇਹ ਆ ਗੁੱਜਰ ਚਾਰ ਘਰ ਹੈਗੇ ਆ ਲੇਕਿਨ ਉੱਥੇ ਇਹਨਾਂ ਦੇ ਕੋਲ ਸੀ ਦੇਗਸਤਾਨ ਇਹ ਤਾਂ ਆਉਂਦੇ ਸੀ ਵਾਢੀਆਂ ਕਰਨ ਸਾਡੇ ਪਿੰਡਾਂ 'ਚ
ਲਾਭਦਿਆਂ ਕਾਰਨ ਮੂੰਜੀਆਂ ਵੀ ਵੱਢਣੀਆਂ ਤੇ ਕਣਕਾਂ ਵੀ ਵੱਢਣੀਆਂ ਹਾਂਜੀ ਇਹ ਖੋਦੇ ਸੀਗੇ ਤੇ ਉਹਨਾਂ ਨੂੰ ਸਾਦੇ ਸੀਗੇ ਬਣ ਗੁਜਰ ਉਹਨਾਂ ਨੇ ਇੱਕ ਕੁੱਲੀ ਬਣਾਈ ਸੀ ਜਿੱਦਾਂ ਆਹ ਸਾਡਾ ਥਾਂ ਹੈ ਨਾ ਆਹ ਆਹ ਸਾਡੇ ਧੀ ਦਾ ਹੈਗਾ ਉਹ ਪਰਲਾ ਜਿੱਥੇ ਕੁੱਕਰਾਂ ਕੁੱਕਰਾਂ ਉਹ ਚਾਰ ਉਹ ਸਾਡਾ ਹੈਗਾ ਚਾਰ ਕਨਾਲ ਉਹ ਵੀ ਅਸੀਂ ਮੁੱਲ ਲਿਆ ਸੀ ਇੱਕ ਲੱਖ ਅਤੇ ਆਹ ਮਾਸਟਰ ਮਨਜ਼ੂਰ ਹੈ ਸਾਡਾ ਮੇਰਾ ਭਤੀਜਾ ਲੱਗਦਾ ਆ ਇਹ ਇਹ ਬਾਕੀ ਜ਼ਮੀਨ ਉਹਦੀ ਆ ਉੱਧਰ ਲਈ ਵੀ ਦੋ ਲਾਈਨਾਂ ਤਾਂ ਇੱਧਰ ਲਈ ਵੀ ਅਤੇ ਉਹ ਜਨਾਬ ਇਹਨਾਂ ਨੂੰ ਤਾਂ ਉਹਨੂੰ ਯੂਨਿਟ ਵਧਾਏ ਸੀ ਉਹਦਾ ਬੋਰਡ ਦੇ ਰੈਵਨਿਊ ਬੋਰਡ ਦੇ ਵਿੱਚ ਸੀਗਾ ਮੈਂ ਉੱਥੇ ਵੀ ਜਾਂਦਾ ਰਿਹਾ ਦੇਖਿਆ ਸਭ ਕੁਛ ਅਲਫ ਤੋਂ ਜੇ ਤਾਂ ਮੈਨੂੰ ਇਹ ਸਾਰੇ ਪਤੇ ਆ ਜਿੱਦਾਂ ਜਿੱਦਾਂ ਜ਼ਮੀਨ ਅਲਾਟ ਹੋਈ ਆ ਜਿੱਦਾਂ ਜਿੱਦਾਂ ਬੜੀ ਆ ਜਿੱਦਾਂ ਜਿੱਦਾਂ ਫਾਰਮ ਦਿੱਤੇ ਅਤੇ ਇਹਨਾਂ ਦੇ ਤਾਂ ਇਹ ਤਾਂ ਆ ਗਏ ਜੀ ਨੇ ਜਾਂ ਨਹੀਂ ਤਾਂ ਇਹਨਾਂ ਨੇ ਤਾਂ ਬੇਰੀਆਂ ਦੇ ਪੱਤੇ ਝਾੜ ਕੇ ਤਾਂ ਮੱਝਾਂ ਨੂੰ ਪਾਉਂਦੇ ਹੁੰਦੇ ਸੀ ਤਾਂ ਦੁੱਧ ਵੇਚ ਕੇ ਆਉਂਦੇ ਹੁੰਦੇ ਸੀ ਗੜ ਅੱਛਾ ਇਹ ਦੱਸੋ ਕਿ ਬਈ ਜਦੋਂ ਤੁਸੀਂ ਇਸ ਗੰਗਾ ਸਿੰਘ ਵਾਲੇ 'ਚ ਆਏ ਸੀਗੇ ਇਹ ਕਿੱਡਾ ਤੱਕ ਕਿੱਡਾ ਪਿੰਡ ਸੀਗਾ ਇਹ ਜਦੋਂ ਅਸੀਂ ਆਏ ਹਾਂ ਜੀ ਹੁਣ ਮੈਂ ਚੁਣ ਲਓ ਦੋ ਤਿੰਨ ਘਰ ਸਾਡੇ ਸੀ ਪਿਕ ਅਤੇ ਦੋ ਤਿੰਨ ਘਰ ਸਾਡੇ ਅਤੇ ਤਿੰਨ ਸਾਡੇ ਦੋ ਸਾਡੇ ਫੁੱਫੀ ਦਾਸ ਭਾਈ ਉਹਨਾਂ ਦੇ ਅਤੇ ਇੱਕ ਉਹਨਾਂ ਦੀ ਭਰਜਾਈ ਸੀ ਇੱਕ ਇਹ ਮਾਸਟਰ ਮਨਜ਼ੂਰ ਦੇ ਹੈਗੇ ਕਠਾਣਿਆਂ ਦੇ ਅੱਛਾ ਇੱਕ ਸੀਗਾ ਬਟਾਲੇ ਦਾ ਉਹ ਘਰ ਅੱਛਾ ਇਹ ਦੋ ਫਿਰ ਗੁਜਰਾਂ ਦੇ ਇੱਧਰ ਸੀਗੇ ਇੱਧਰਲੇ ਪਾਸੇ ਫਿਰ ਇੱਕ ਗੁਜਰਾਂ ਦਾ ਘਰ ਸੀ ਅੱਗੇ ਚਲੇ ਜਾਓ ਤਾਂ ਬਈ ਵਾਲਾ ਦੇ ਉਹ ਇੱਕ ਘਰ ਸੀਗਾ ਤਾਂ ਦੋ ਘਰ ਬਟਾਲੇ ਹੋਰ ਸੀਗੇ ਕੈਂਥਾਂ ਦੇ ਇੱਕ ਉਹ ਰੂਸੀ ਬਾਟ ਸਦਾਉਂਦੇ ਹੁੰਦੇ ਸੀ ਅਤੇ ਪਤਾ ਨਹੀਂ ਉਹ ਮੈਨੂੰ ਨਾਂ ਭੁੱਲ ਗਿਆ ਉਹਨਾਂ ਦੇ ਪਿੰਡ ਦਾ ਉਹਦੇ ਮੁੰਡੇ ਹੁਣ ਮਸ਼ੀਨਾਂ ਉਹਨਾਂ ਨੇ ਲਾਈਆਂ ਜਾਂ ਪਤਲੂਣਾ ਪਤਲਾਨਾ ਸੀਦੇ ਆ ਇੱਕ ਦਿਨ ਮੈਨੂੰ ਪਤਾ ਲੱਗਾ ਵੀ ਉਹ ਮੁੰਡਾ ਜਿਹੜਾ ਨਾ ਆਪਣੇ ਬਾਪ ਦਾ ਨਾਂ ਫਰਮਾਨਾ ਉਹ ਫਿਰ ਇੱਥੇ ਮੈਂ ਦੁਕਾਨ 'ਤੇ ਬੈਠਾ ਸੀ ਤਾਂ ਉਹਨੂੰ ਮੈਂ ਸੱਦਿਆ ਮੈਂ ਉਹਨੂੰ ਕਿਹਾ ਸੀ ਮੈਂ ਕਿਹਾ ਕਾਕਾ ਮਾਂ ਦਾ ਦਰਜਾ ਅੱਲਾ ਨੇ ਆਪਣੇ ਬਰਾਬਰ 'ਤੇ ਰੱਖਿਆ ਤਾਂ ਪੇ ਦਾ ਦਰਜਾ ਵੱਡਾ ਜੇ ਉਹਨੂੰ ਬਦਦੁਆ ਦੇਤੀ ਨਾ ਤਾਂ ਤੇਰਾ ਬੇੜਾ ਹੋ ਜਾਣਾ ਗਰਕ ਤਾਂ ਤੂੰ ਉਹਦੀ ਤਾਬੇਦਾਰੀ ਕਰ ਲਾ ਤਾਂ ਨਾ ਉਹ ਤੋਂ ਮਾਫ਼ੀ ਮੰਗ ਲਾ ਕਹਿੰਦਾ ਜੀ ਅੱਛਾ ਮੰਨ ਲਊਗਾ ਮੈਂ ਨਹੀਂ ਮੁੜ ਕੇ ਪੁੱਛਿਆ ਉਹਨੂੰ ਕਿੰਨੇ ਦਿਨਾਂ ਦੀ ਗੱਲ ਆ ਵੀ ਮੰਗੀ ਮਾਫ਼ੀ ਜਾਂ ਨਹੀਂ ਮੰਗੀ ਇਹ ਸੀਗੇ ਤਾਂ ਇੱਕ ਨੰਬਰਦਾਰਾਂ ਦਾ ਘਰ ਸੀ ਧੋਬਿਆਂ ਦੇ ਘਰ ਸੀ ਹੈਂਜੀ ਅਤੇ ਦੋ ਘਰ ਤਿੰਨ ਜੱਟਾਂ ਦੇ ਸੀਗੇ ਬਸ ਇੰਨੇ ਪੰਜ ਸੱਤ ਦਸ ਘਰ ਸੀਗੇ ਹੁਣ ਤਾਂ ਇਹ ਹੋ ਗਿਆ ਸੌ ਘਰ ਇੱਕ ਦਿਨ ਮੇਰੀ ਬੱਚੀ ਪਿੰਡ 'ਚ ਵਿਆਹੀ ਹੋਈ ਆ ਉਹ ਆਈ ਮੈਂ ਉਮਰਾ ਕਰਕੇ ਹੁਣ ਇੱਕ ਘਰ ਦੇ ਵਿੱਚ ਚਾਰ ਚਾਰ ਖਜੂਰਾਂ ਅਤੇ ਇੰਨੀਆਂ ਸ਼ੀਸ਼ੀ ਇੱਕ ਉਹਦੀ ਆਬੇ ਦਮਦਮ ਦੀ ਅਤੇ ਉਹ ਸੱਦਿਆ ਮੁੰਡਿਆਂ ਨੂੰ ਦੇਣਾ ਚਾਹੁਣ ਕਹਿਣ ਲੱਗੇ ਵੀ ਇਹ ਫਲਾਇਆ ਸੁਗੜੀ ਫਲਾਨੇ ਫਲਾਨੇ ਦਿਓ ਫਿਰ ਜਿਹੜੇ ਘਰ ਗਏ ਨੇ ਮੈਂ ਪੁੱਛਿਆ ਮੈਂ ਕਹਿੰਦੀ ਸਰ ਕਿੰਨੇ ਘਰ ਆ ਕਹਿੰਦੀ 103 ਘਰ ਆ ਚਲੋ ਉਦੋਂ 12.5-13 ਘਰ ਸੀ ਜਦੋਂ ਆਏ ਇੰਨੀ ਆਬਾਦੀ ਵਧੀ ਆ ਨਹੀਂ ਇਹ ਪਿੰਡ ਸਿੱਖਾਂ ਦਾ ਸੀਗਾ ਹਾਂਜੀ ਸਿੱਖਾਂ ਦਾ ਸਾਰਾ ਹੀ ਸਿੱਖਾਂ ਦਾ ਨਾਂ ਹੈਗਾ ਗ੍ਰੰਥਪੁਰਾ ਗ੍ਰੰਥਪੁਰ ਹਾਂਜੀ ਦਾਲੋ ਵਾਲੋ ਤੁਰਦਾ ਤਾਂ ਆਹ ਅਖੀਰਲੀ ਆਬਾਦੀ ਆ ਆਬਾਦੀਆਂ ਇੰਨੀਆਂ ਹੈਗੀਆਂ ਗੰਗਾ ਸਿੰਘ ਕਾਂਸੀਆ ਸ਼ਾਂਤੀਪੁਰਾ ਭੁੱਖਪੁਰਾ ਆਲਾ ਸਿੰਘ ਮਜ਼ਬੀ ਵਾਲਾ ਆਪਣਾ ਬੰਗਲਾ ਪੱਕੀ ਖੂਹੀ ਅਤੇ ਚੀਚਾ ਨੌ ਆਬਾਦੀਆਂ 85 ਮਰੱਬੇ ਆ ਇਹਦੇ ਅਤੇ ਇਹ ਯਾਨੀ ਕਿ ਇਸ ਪਿੰਡ ਇਹ ਤਾਂ ਜਿਵੇਂ ਤੁਸੀਂ ਮਾਸ਼ਾਅੱਲਾ ਬੜੇ ਇਸ ਇਲਾਕੇ ਦਾ ਯਾਨੀ ਸਭ ਤੋਂ ਬੜਾ ਜ਼ਿੰਮੇਦਾਰ ਕਿਹੜਾ ਸੀ ਮਸ਼ਹੂਰ ਕੋਈ ਪਤਾ ਸਿੱਖਾਂ 'ਚੋਂ ਪਹਿਲੇ ਹਾਂਜੀ ਸਾਡੇ ਆਉਣ ਤੋਂ ਹਾਂਜੀ ਇਹ ਇਹੋ ਸੀਗੇ ਜਿਹੜੇ ਮਹਿਲ ਹੈਗੇ ਆ ਕੈਥਾਂ ਵਾਲੇ ਅੱਛਾ ਚੌੜੀ ਸੁਲਤਾਨ ਨਹੀਂ ਇਹ ਤਾਂ ਮੁਸਲਮਾਨ ਹੋ ਗਏ ਨਾ ਹਾਂਜੀ ਹਿੰਦੂਆਂ ਦਾ ਨਹੀਂ ਮੈਨੂੰ ਪਤਾ ਇੱਥੇ ਜਿਹੜੇ ਅਸੀਂ ਆਏ ਤਾਂ ਉਹਲੇ ਇੱਕ ਮਲਾਸੀ ਸੀ ਅਤੇ ਇੱਕ ਤੇਲੀ ਸੀ ਉਹ ਲੰਬਰਦਾਰੀ ਕਰਦੇ ਸੀ ਤਾਂ ਪਰ ਅਸੀਂ ਉਹਨਾਂ ਨੂੰ ਉੱਦਾਂ ਚਾਲੂ ਕਰ ਲਿਆ ਸੀ ਕਿਉਂ ਅਸੀਂ ਆਪ ਚਾਹੁੰਦੇ ਸੀ ਸਹੀ ਗੱਲ ਸਾਡੇ ਘਰ ਦੇ ਨਾਲ ਦੇ ਘਰ ਦੇ ਨਾ ਮੰਜੇ ਤਾਂ ਦਾਣੇ ਸਭ ਕੁਛ ਇਕੱਠਾ ਕੀਤਾ ਹੁਣ ਅਸੀਂ ਕਿਹੜੇ ਮੰਜੇ ਲੈ ਕੇ ਆਏ ਸੀ ਮੈਂ ਸ਼ਰੀਫ ਨੂੰ ਉਰਲੇ ਪਾਸੇ ਖੜਾ ਕਰ ਲਿਆ ਤਾਂ ਗੰਧ ਸੀ ਹੈ ਨਹੀਂ ਮੈਂ ਕਿਹਾ ਮੈਂ ਤੈਨੂੰ ਮੰਜੇ ਫੜਾਈ ਜਾਣੇ ਆ ਤਾਂ ਤੂੰ ਫੜੀ ਇੱਥੇ ਮੰਜੇ ਬਹੁਤ ਸੀ ਮੈਂ ਉਹਨੂੰ ਫੜਾਈ ਗਿਆ ਅਸੀਂ ਇੱਧਰ ਸਾਰੇ ਦਿਨ ਦੋ ਤਿੰਨ ਘਰ ਸੀਗੇ ਨਾ ਮੰਜੇ ਪੂਰੇ ਕਰ ਲਏ ਉਹ ਸਵੇਰ ਨੂੰ ਦੌੜਾ ਫਿਰੇ ਮੈਂ ਠਾਣੇ ਜਾਣਾ ਮੈਂ ਕਿਹਾ ਤੂੰ ਠਾਣੇ ਛੱਡ ਕੇ ਭਾਵੇਂ ਐਸ ਪੀ ਕੋ ਜਾ ਅਸੀਂ ਪੁੱਤ ਸਾਰਦਿਆਂ ਜਾਣਦੇ ਹਾਂ ਮੈਂ ਕਿਹਾ ਚੰਦ ਦਿਨ ਹੈਗੇ ਆ ਤਾਂ ਅਖੀਰ 'ਚ ਉੱਧਰ ਸਾਡੇ ਹੀ ਆਉਣੀ ਹੈ ਜੀ ਫਿਰ ਉਹ ਚੁੱਪ ਉਹ ਉੱਦਾਂ ਹੀ ਹੋ ਗਈ ਫਿਰ ਉਹ ਸਾਡੇ ਹੀ ਹੈ ਤੂੰ ਹੋਏ ਠੀਕ ਹੋ ਗਿਆ ਅੱਛਾ ਹੁਣ ਜਿਹੜਾ ਤੁਹਾਡੇ ਤੁਸੀਂ ਬੇਲੀਆਂ ਦਾ ਨਾਲ ਐਸੇ ਦੋ ਸਿੱਖਾਂ ਦੇ ਜਿਹੜੇ ਤੁਹਾਡੇ ਨਾਲ ਹਾਂਜੀ ਜਾਗਰ ਸਿੰਘ ਤੇ ਕਰਤਾਰ ਸਿੰਘ ਹਾਂਜੀ
ਪਲਾਵਾ ਸਿੰਘ, ਪਲਾਵਾ ਸਿੰਘ ਕਰਤਾਰ ਸਿੰਘ ਦਾ ਉਹਨਾਂ ਨੂੰ ਮਿਲਣ ਦਾ ਦਿਲ ਕਰਦਾ। ਮੈਂ ਜੀ ਉਹਨਾਂ ਨੂੰ ਮਿਲਣੇ ਤਾਂ ਜੀ ਕੀਤਾ ਸੀ, ਲੇਕਿਨ ਉਹ ਮੁੜ ਕੇ ਆਏ ਨੇ। ਬਾਕੀ ਮੈਨੂੰ ਇੱਕ ਕਲਾਸ ਵੱਲੋਂ ਮਿਲਿਆ ਸੀ, ਉਹਦਾ ਨਾਂ ਸੀ ਹਫੀਜ਼ੁੱਲ੍ਹਾ ਖਾਨ ਨਾਂ ਸੀ ਉਹਦਾ, ਅਤੇ ਉਹ ਸੀ ਕਾਲੇ ਬੱਕਰੇ ਦਾ ਨੰਬਰਦਾਰ ਦਾ ਪੁੱਤ ਸੀ। ਉਹ ਮੇਰੀ ਵਾਲਦਾ ਬਿਮਾਰ ਸੀ, 1962 ਦੀ ਗੱਲ ਹੈ, ਅਤੇ 2 ਫਰਵਰੀ 1962 'ਚ ਵਾਲਦਾ ਫੌਤ ਹੋਈ, ਤਾਂ ਉਹ ਤੋਂ ਪਹਿਲਾਂ ਉੱਥੇ ਮੈਨੂੰ ਮਿਲਿਆ, ਕਿਉਂ ਵਾਲਦਾ ਦਾਖਲ ਕਰਾਈਏ ਸੀ ਅਸੀਂ ਜਿੱਥੇ ਹੁਣ ਹੈਗਾ ਨਾ ਨੂਰ ਹਸਪਤਾਲ, ਇੱਥੇ ਪਹਿਲਾਂ ਹੁੰਦਾ ਸੀ ਚੌਰੀ ਫੈਦਲਦੀਨ ਮਿਆਣੀ ਦਾ ਸੀਗਾ, ਸਿੱਖਾਂ ਦੇ ਜ਼ਮਾਨੇ 'ਚ ਇੱਕ ਸਿੱਖ ਡਾਕਟਰ ਹੁੰਦਾ ਸੀ, ਨਾ ਉਹਦੇ ਹੀ ਕੋਈ ਇਲਾਜ ਸੀ ਅਤੇ ਨਾ ਫਿਰ ਚੌਰੀ ਫੈਦਲਦੀਨ ਦਾ ਹੀ ਹੋਈ। ਹੁਣ ਨੂਰ ਹੈਗਾ ਹਸਪਤਾਲ, ਉਹ ਵੀ ਪਿੰਡ ਦਾ ਭਾਣਜਾ ਹੀ ਆ ਸਾਡੇ ਦਾ, ਲੇਕਿਨ ਉਹਦੇ ਵੀ ਔਲਾਦ ਹੈ ਨਹੀਂ। ਅਤੇ ਇੱਥੇ ਮੈਨੂੰ ਸ਼ਹਿਰ 'ਚ ਮਿਲਿਆ, ਉਹਨੂੰ ਮੈਂ ਚਾਹ ਵੀ ਪੜਾਈ, ਮੈਨੂੰ ਕਹਿੰਦਾ ਇਕਬਾਲ ਯਾਰ ਮੈਨੂੰ 4-5 ਮਰੱਬੇ ਲਾਟ ਹੋਏ ਆ, ਹੁਣ ਚੱਕ ਵੀ ਆਪਣਾ ਮੈਨੂੰ ਦੱਸਿਆ। ਲੇਕਿਨ ਮੇਰੀ ਪਰੇਸ਼ਾਨੀ ਉਹਦੇ ਦੇਹ 'ਚ ਸੀ, ਮੇਰੀ ਵਾਲਦਾ ਬਹੁਤ ਸਖਤ ਬਿਮਾਰ ਸੀ, ਉਹਦੇ ਦੋਨੋਂ ਲੰਗਜ ਜਿਹੜੇ ਸੀ ਨਾ ਉਹ ਖਤਮ ਹੋ ਗਏ ਸੀ, ਅਤੇ ਮੈਂ ਇਹਨੂੰ ਕਹਿੰਦਾ ਵੀ ਤੂੰ ਆ, ਮੈਂ ਤੇਰੇ ਨਾਲ 1-2 ਮਰੱਬੇ ਲਵਾ ਦੇਵਾਂ। ਮੈਂ ਕਿਹਾ ਅੱਛਾ ਮੈਂ ਕਿਤੇ ਆਵਾਂਗਾ। ਹਾਂਜੀ, ਮੁੜ ਕੇ ਨਾ ਜਾ ਹੋਇਆ, ਵਾਲਦਾ ਫੌਤ ਹੋ ਗਈ, ਫਿਰ ਮੁੜ ਕੇ ਦੇਹ 'ਚੋਂ ਨਿਕਲ ਗਿਆ। ਫਿਰ ਮੈਂ ਜਦੋਂ ਇੱਥੇ ਆਇਆ ਨਾ, ਇੱਥੇ ਮੈਂ ਬੜਾ ਲੱਭਿਆ ਵੀ ਇਸ ਨਾਂ ਦੇ ਬੰਦੇ ਦਾ ਕੋਈ ਪਠਾਣਾ ਦਾ ਚੱਕ, ਉਹ ਕੋਈ ਨਹੀਂ ਲੱਭਾ ਹੀ ਨਹੀਂ ਮੈਨੂੰ। ਅਤੇ ਇੱਕ ਬੰਦਾ ਮਿਲਿਆ ਸੀ ਏਅਰਫੋਰਸ 'ਚ, ਲਤੀਫ ਸੀਗਾ ਉਹਦਾ ਨਾਂ, ਇਹ ਉਹ ਮਾਸਟਰ ਵਾਰੰਟ ਆਫਿਸਰ ਸੀ, ਉਹ ਪਿੱਛੋਂ ਸੀਗੇ ਉੱਥੇ ਦੇ ਬੇਰਸ਼ੇ ਦੇ, ਹਾਂਜੀ ਬੇਰਸ਼ਾ ਪਿੰਡ ਸੀ, ਸਕੂਲ ਤੋਂ ਲੱਗ ਗਏ ਸੀ। ਉਹ ਮਿਲਿਆ, ਬਸ ਆਹ 3-4 ਹੀ ਮੁੰਡੇ ਮਿਲੇ ਜਿਹੜੇ ਕਲਾਸ ਫੈਲੋ ਸੀਗੇ, ਬਾਕੀ ਮਿਲਿਆ ਕੋਈ ਨਹੀਂ। ਕੋਈ ਵਿਚਾਰਾ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਇੱਦਾਂ ਹੋ ਗਿਆ। ਇਹ ਬੇਰਸ਼ਾ ਦੇ ਵਿੱਚ ਕੋਈ ਸੈਯਦ ਵੀ ਰਹਿੰਦੇ ਸੀਗੇ? ਹਾਂਜੀ, ਬੇਰਸ਼ਾ ਦੇ ਵਿੱਚ ਸੈਯਦਾਂ ਦੇ ਘਰ ਵੀ ਸੀਗੇ? ਬੇਰਸ਼ਾ ਦੇ ਸੈਯਦਾਂ ਦਾ ਇਹ ਨਹੀਂ ਜੀ ਮੈਨੂੰ ਪਤਾ, ਲੇਕਿਨ ਹੈਡਮਾਸਟਰ ਜਿਹੜੇ ਸੈਕਿੰਡ ਹੈਡਮਾਸਟਰ ਸੀ, ਮਾਸਟਰ ਦਿਲ ਮੁਹੰਮਦ ਸੀ, ਏਡਾ ਕਾਬਿਲ ਬੰਦਾ ਸੀ, ਅਲਜਬਰਾ ਅਤੇ ਮੈਥੇਮੈਟਿਕ ਉਹਦਾ ਬਣਿਆ, ਪੰਜਾਬ ਯੂਨੀਵਰਸਿਟੀ 'ਚ ਲੱਗਾ ਸੀ। ਸਿਰ 'ਤੇ ਉਹ ਟੋਪੀ ਪਾਉਂਦਾ ਹੁੰਦਾ ਸੀ, ਸਿਗਰਟ ਪੀਂਦਾ ਸੀ, ਲੇਕਿਨ ਪੀਣੀ ਹੁਣ ਤਫਰੀ ਦੇ ਤਹਿਤ ਤਾਂ ਹੈਡਮਾਸਟਰ ਦੇ ਸਾਹਮਣੇ ਨਹੀਂ। ਸਕੂਲ ਇੱਦਾਂ ਹੈਗਾ, ਇੱਥੋਂ ਸੜਕ ਜਾਂਦੀ ਸੀ ਕੱਚੀ, ਇੱਕ ਅੱਗੇ ਜੱਟਾਂ ਦਾ ਬਾਗ ਸੀ, ਉੱਥੇ ਸੀ ਫਾਲਸੇ ਬਹੁਤ, ਅਸੀਂ ਉਹ ਬਹੁਤ ਚੋਰੀ ਖਾਂਦੇ ਵਿੱਚ ਵੜ ਕੇ, ਅਤੇ ਹੁਣ ਕਹਿਣਾ ਯਾਰ ਨਾ ਨਾ ਲਿਓ ਹੈਡਮਾਸਟਰ ਸਾਹਿਬ ਦੇ ਕੋਲ, ਸਕੂਲ ਦੇ ਪਿੱਛੇ ਜਾ ਕੇ ਸਿਗਰਟ ਪੀ ਲਈ, ਸਿਗਰਟ ਪੀ ਕੇ ਅਤੇ ਪਾਣੀ ਦੇ 2 ਗਲਾਸ ਪੀ ਕੇ ਜਾਣਾ, ਕਹਿਣਾ ਮੂੰਹ ਜੋ ਵੀ ਨਾ ਆਵੇ, ਇੰਨਾ ਅਬੇ ਲੋਹਾ ਕਰਦੇ ਹੁੰਦੇ। ਅੱਛਾ, ਫਿਰ ਜਦੋਂ ਕਾਇਦੇ ਆਜ਼ਮ ਫੌਤ ਹੋ ਗਿਆ, ਜਦੋਂ ਕਾਇਦੇ ਆਜ਼ਮ ਫੌਤ ਹੋ ਗਿਆ, ਹਾਂਜੀ, ਉਸ ਤੋਂ ਬਾਅਦ ਮੁਲਕ ਦੇ ਵਜ਼ੀਰ ਆਜ਼ਮ ਬਣੇ ਲਿਆਕਤ ਅਲੀ। ਲਿਆਕਤ ਅਲੀ, ਅੱਛਾ, ਉਹਨਾਂ ਦੇ ਦੌਰ ਦੇ ਵਿੱਚ ਉਹਦੇ ਵੇਲੇ ਦੀ ਕੋਈ ਯਾਦਗਿਰੀ? ਉਹਨਾਂ ਦੇ ਵੇਲੇ ਦੀ ਜੀ, ਇਹ ਸੈਕਟਰੀ ਆਇਆ ਸੀ, ਉਹਨਾਂ ਆਣ ਕੇ ਆਖਿਆ ਪਈ ਜੀ ਤੁਹਾਨੂੰ ਜ਼ਮੀਨ ਅਲਾਟ ਕਰਦੇ ਜੀ, ਤਾਂ ਬਾਬੇ ਉਹ ਕਹਿਣ ਲੱਗੇ ਵੀ ਬਿਲਕੁਲ ਝੂਠ, 1 ਤੋਲਾ ਨਹੀਂ ਮੇਰੀ ਜ਼ਮੀਨ ਚਾਹੀਦੀ, ਕਿਉਂ ਜਿੰਨਾ ਚਿਰ ਆਖਰੀ ਬਹਾਦਰ ਜਿਹੜਾ ਉਹ ਜ਼ਮੀਨ ਨਾਲ ਲੈ ਲਊਗਾ ਮੈਂ ਉਹਨਾਂ ਚਿਰ ਨਹੀਂ ਜਾਣਾ। ਅੱਛਾ, ਤਾਂ ਫਿਰ ਇਹ ਇੱਕ ਜਿਹੜਾ ਇਹਨੂੰ ਹੋਇਆ ਸੀਗਾ, ਇਹ ਆਇਆ ਸੀ ਜਦੋਂ ਕਸ਼ਮੀਰ 'ਚ ਲੜਾਈ ਲੱਗੀ ਹੋਈ ਸੀ, ਅਤੇ ਮੀਟਿੰਗ ਹੋਈ ਸੀ ਇਹਨਾਂ ਦੀ ਜਰਨੈਲਾਂ ਦੀ ਇੱਥੇ ਇਸਲਾਮ ਪਿੰਡੀ 'ਚ, ਅਤੇ ਇਹਨੇ ਲਿਆਕਤ ਅਲੀ ਨੇ ਕਿਹਾ ਸੀ ਭਈ ਮੈਂ ਕਰਨਾ ਚਾਹੁੰਦਾ ਹੈਗਾ ਸੀਜ਼ ਫਾਇਰ, ਅਤੇ ਜਨਰਲ ਅਕਬਰ ਸੀ ਉਸ ਵੇਲੇ, ਉਹਨੇ ਕਿਹਾ ਭਾਈ ਜੀ ਸੀਜ਼ ਫਾਇਰ ਕਰ ਪਿਆ, ਪਹਿਲਾਂ ਇਹ ਦੱਸੋ ਵੀ ਆਹ ਔਰਤ ਕੌਣ ਆ ਤੁਹਾਡੇ ਨਾਲ? ਹੁਣ ਕਿਹਾ ਮੇਰੀ ਬੀਵੀ, ਕਹਿੰਦਾ ਇਹ ਤਾਂ ਭੇਤ ਮਾਨ ਨੂੰ ਵੀ ਨਹੀਂ ਦੇਈਦਾ, ਤਾਂ ਤੁਸੀਂ ਬੀਵੀ ਲੈ ਆਉਂਦੀ ਆ, ਇਹਨੂੰ ਉਠਾਲੋ ਇੱਥੋਂ, ਉਹਨੂੰ ਗੁੱਸਾ ਵੀ ਲੱਗਾ। ਅੱਛਾ, ਉਹਦੇ ਬਾਅਦ ਉਹਨੂੰ ਤਾਂ ਕਰ ਦਿੱਤਾ, ਫਿਰ ਉਹਨੇ ਕਿਹਾ ਵੀ ਮੈਂ ਸੀਜ਼ ਫਾਇਰ ਕਰਨੀ ਆ, ਕਹਿੰਦਾ ਜੀ ਕਰਨੀ ਆ ਜਾਂ ਕਰਕੇ ਆਏ ਹੋ? ਹੁਣ 3 ਵਾਰੀ ਪੁੱਛਿਆ, ਕਹਿੰਦਾ ਨਹੀਂ ਮੈਂ ਕਰਨੀ ਆ, ਹੁਣ ਕਾਗਜ਼ ਛੇੜ ਦਿੱਤੇ ਅੱਗੇ। ਉਹ ਫਿਰ ਜਿਹੜੇ ਕਾਗਜ਼ ਅੱਗੇ ਛੇੜ ਦਿੱਤੇ, ਲਿਆਕਤ ਅਲੀ ਨੂੰ ਗੁੱਸਾ ਆਇਆ, ਉਦੋਂ ਜਿਹੜੇ ਕਮਿਊਨਿਸਟ ਪਾਰਟੀ ਸੀ ਇਹਨੂੰ ਫੜ ਲੈਂਦੇ ਸੀ, ਉਹ ਫਿਰ ਜਨਰਲ ਅਕਬਰ ਨੂੰ ਕਮਿਊਨਿਸਟ ਕਰਕੇ ਫੜ ਕੇ ਤਾਂ ਦੇ ਦਿੱਤਾ। ਇਹ ਫਿਰ ਲਿਆਕਤ ਅਲੀ ਨੂੰ ਜਿਹੜੇ ਗੋਲੀ ਲੱਗੀ ਨਾ, ਤਾਂ ਉਹਦੇ ਬਾਅਦ ਉਹ ਨਿਕਲਿਆ, ਫਿਰ ਤਾਂ ਬਚਿਆ ਸੀ, ਇੱਦਾਂ ਹੋਈ ਸੀ। ਅੱਛਾ, ਅਤੇ ਅਸੀਂ ਇਹ ਸੁਣਦੇ ਹਾਂ ਕਿ ਫਿਰ, ਅੱਛਾ, ਉਸ ਤੋਂ ਬਾਅਦ ਫਿਰ ਮੁਲਕ ਦਾ ਗਵਰਨਰ ਜਨਰਲ ਬਣਿਆ ਗੁਲਾਮ ਅਹਿਮਦ।
ਗੁਲਾਮ ਮੁਹੰਮਦ ਨੂੰ ਤਾਂ ਬੰਦ ਚੰਗਾ ਬੰਦੇ ਬਹੁਤ ਚੰਗੇ ਸੀ ਤਿੰਨ ਚਾਰ ਪੰਜ ਜਿਹੜੇ ਗਵਰਨਰ ਆਏ ਆ ਇਹ ਮੁਲਕ ਦੇ ਖੈਰ ਖਾਹ ਸੀ ਇਹਨੂੰ ਤਾਂ ਵਿਚਾਰੇ ਨੂੰ ਹੋ ਗਿਆ ਸੀਗਾ ਲਕਬਾ ਨਾ ਤੋ ਫਾਲਜ ਹੋ ਗਿਆ ਸੀ ਇਹ ਫਾਲਜ ਹੋ ਗਿਆ ਮੰਜੇ 'ਚ ਪਾ ਕੇ ਲਿਆਉਂਦੇ ਸੀ ਤਾਂ ਮੰਜੇ 'ਤੇ ਪਾ ਕੇ ਲੈ ਜਾਂਦੇ ਸੀ ਅੱਲਾ ਹਾਜ਼ਰ ਕਿਆਸ ਪਤਾ ਨਹੀਂ ਮਿਲਟਰੀ ਦੇ ਕੀ ਦੇਰ 'ਚ ਆਏ ਆ ਅਤੇ ਕੀ ਨਹੀਂ ਇਹਨਾਂ ਨੇ ਚੁੱਕ ਕੇ ਇੰਗਲੈਂਡ ਭੇਜ ਦਿੱਤਾ ਵੀ ਜੀ ਤੁਹਾਡਾ ਇਲਾਜ ਕਰਾਉਣਾ ਜਨਰਲ ਅਯੂਬ ਨੇ ਹਕੂਮਤ ਸਾਹਮਣੇ ਇਹਦਾ ਤਾਂ ਮੈਨੂੰ ਵੀ ਪਤਾ ਨਾ ਪੂਰਾ ਅੱਛਾ ਫਿਰ ਜਨਰਲ ਅਯੂਬ ਖਾਨ ਆ ਗਿਆ ਜਨਰਲ ਅਯੂਬ ਖਾਨ ਨੇ ਬਹੁਤ ਤਰੱਕੀ ਕੀਤੀ ਸੀ ਨਹਿਰਾਂ ਹੁਣ ਬਣਾਈਆਂ ਰੇਲਵੇ ਹੁਣ ਬਣਾਈ ਹੈ ਜੀ ਹਿੰਦੁਸਤਾਨ ਨੇ ਉਹ ਨਹੀਂ ਸੀ ਰੋਕ ਲਿਆ ਕੀ ਉਹਦਾ ਨਾਂ ਹੈਗਾ ਹੈਡ ਉਹਨਾਂ ਦਾ ਮੁਲਕ ਦੇ ਵਿੱਚ ਜਾਂ ਬਾਬਲਪੁਰ ਦਾ ਹਾਂ ਸੁਲੇਮਾਨ ਕੀ ਉੱਥੋਂ ਰੋਕ ਲਈਆਂ ਇਹ ਫਿਰ ਨਹਿਰ ਕੱਢ ਕੇ ਜਨਰਲ ਅਯੂਬ ਨੇ ਇੱਥੇ ਇਹਦੇ 'ਤੇ ਹੀ ਆ ਸਾਹਿਬਾਦ ਤਾਂ ਬਾਬਲਪੁਰ ਦੇ ਆਬਾਦ ਆ ਜਿਹਦਾ ਕੱਲ੍ਹ ਨਿਕਲਣਾ ਅਜੇ ਅੱਛਾ ਫਿਰ ਸੰਨ 65 ਦੀ ਜੰਗ ਵੀ ਲੱਗੀ ਸੰਨ 65 ਦੀ ਲੜਾਈ ਦਾ ਬੜਾ ਮੈਨੂੰ ਪਤਾ ਉਦੋਂ ਮੈਨੂੰ ਟਾਈਫਾਈਡ ਵੀ ਹੋਇਆ ਸੀ ਹਾਂਜੀ ਨਹੀਂ ਉਹ ਲੰਬੀ ਗੱਲ ਹੈ ਉਹ ਇਹ ਦੱਸੋ ਵੀ ਉਹ ਜੰਗ ਅਸੀਂ ਜਿੱਤੀ ਕਿ ਹਾਰੀ ਉਹ ਜਿੱਤੀ ਸੀ ਅੱਛਾ ਹਿੰਦੁਸਤਾਨ ਤੋਂ ਉੱਦਾਂ ਹੀ ਰੋ ਗਿਆ ਸੀ ਜੇ ਕਮਾਮੇ ਮੈਂ ਦੱਸਦਾ ਤਾਂ ਇਹੋ ਹੀ ਨਾ ਦੌੜੇ ਸੀ ਕਿ ਵੀ ਸਾਨੂੰ ਮਾਰ ਛੱਡਿਆ ਤਾਂ ਸਾਡੀ ਸੀਸ ਫਾਇਰ ਕਰਵਾਓ ਇਹ ਫਿਰ ਤਦੇ ਸੀਸ ਫਾਇਰ ਹੋਈ ਸੀ ਇਹ ਜਨਾਬ ਇਹ ਸਾਡੇ ਪਿੰਡੋਂ ਜਾਂਦੇ ਰਹੇ ਅਸੀਂ ਆਪ ਮੈਂ ਤਾਂ ਨਹੀਂ ਗਿਆ ਆ ਮੁੰਡੇ ਜਾਂਦੇ ਰਹੇ ਅਤੇ ਅਸਲਮ ਵਗੈਰਾ ਇਹਨਾਂ ਦੀ ਮੋਟਰ ਹੁੰਦੀ ਸੀ ਇੱਥੋਂ ਅਸੀਂ ਦੇਗਾਂ ਲਾ ਕੇ ਪਕਾ ਕੇ ਦੇਣੀਆਂ ਅਤੇ ਮਿਲਟਰੀ ਨੂੰ ਜਾ ਕੇ ਦੇਣੀਆਂ ਅਤੇ ਉਹਨਾਂ ਨੇ ਖਾਣਾ ਤਾਂ ਇਹ ਮਿਲਟਰੀ ਨੂੰ ਪਿੱਛੇ ਕਰ ਦੇਣਾ ਤਾਂ ਆਪ ਅਸੀਂ ਉਹਨਾਂ ਨੇ ਬੰਦੂਕਾਂ ਚਲਾਉਣੀਆਂ ਫਿਰ ਜਿੰਨੇ ਨੇ ਸੀਸ ਫਾਇਰ ਹੋਈ ਆ ਅਤੇ ਇਹਨੇ ਐਲਾਨ ਕੀਤਾ ਜੋ ਆਪਣੇ ਨੇ ਕੀ ਸੀ ਉਹਦਾ ਨਾਂ ਉਸ ਵੇਲੇ ਦਾ ਸੀ ਐਮ ਸੀ ਉਹਦਾ ਨਾਂ ਹੀ ਭੁੱਲ ਗਿਆ ਜਨਰਲ ਮੂਸਾ ਸੀ ਕੰਨੀ ਜਨਰਲ ਮੂਸਾ ਸੀ ਆਹੋ ਉਹਨੂੰ ਕਿਹਾ ਵੀ ਜਿਹਦੇ ਕੋਲ ਲਾਠੀ ਆ ਜਿਹਦੇ ਕੋਲ ਬਰਸੀ ਆ ਸਭ ਲੈ ਕੇ ਆ ਜਾਓ ਗੋਲੀ ਨਹੀਂ ਚਲਾਉਣੀ ਲਓ ਜੀ ਇੱਥੇ 5-7 ਹਜ਼ਾਰ ਦਾ ਬੰਦਾ ਇਹਨਾਂ ਦਾ ਮਾਰ ਸੁੱਟਿਆ ਸੀ ਉੱਦਾਂ ਹੀ ਹਾਂਜੀ ਅੱਛਾ ਇਹ ਦੱਸੋ ਕਿ ਸੰਨ 65 ਜੰਗ ਤੋਂ ਪਹਿਲੇ 1960 ਦੇ ਵਿੱਚ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਮੁਕਾਬਲੇ ਹੋਏ ਸੀ ਖੇਡਾਂ ਦੇ ਹੋਏ ਸੀ ਅਤੇ ਉਸ ਵੇਲੇ ਦੀ ਕੋਈ ਯਾਦ ਜੀ ਉਦਾਂ ਮੈਨੂੰ ਯਾਦ ਨਹੀਂ ਸੁਣੀਆਂ ਸੁਣਾਈਆਂ ਗੱਲਾਂ ਹੈਗੀਆਂ ਨਹੀਂ ਉਹਨਾਂ ਦਿਨੇ ਸੁਣਿਆ ਉੱਥੋਂ ਕੋਈ ਇੱਧਰੋਂ ਪਾਕਿਸਤਾਨ ਦਾ ਇੱਕ ਖਿਡਾਰੀ ਸੀਗਾ ਅਬਦਰ ਖਾਲਕ ਅਤੇ ਸਿੱਖ ਸੀਗਾ ਅਤੇ ਮਲਖਾ ਸਿੰਘ ਸੀਗਾ ਨਹੀਂ ਦੌੜਨ ਦੇ ਵਿੱਚ ਜਿਹੜਾ ਲਾਹੌਰ ਮੁਕਾਬਲੇ ਹੋਏ ਸੀਗੇ ਨਹੀਂ ਉਹ ਨਹੀਂ ਮੈਨੂੰ ਪਤਾ ਅੱਛਾ ਉਹਦਾ ਨਹੀਂ ਪਤਾ ਉਹ ਜਿਹੜੀ ਲਾਹੌਰ ਖੇਡਾਂ ਹੋਈ ਤੁਹਾਨੂੰ ਉਹਦਾ ਨਹੀਂ ਪਤਾ ਮੈਂ ਉਹਦਾ ਲਾਹੌਰ ਨਹੀਂ ਸੀ ਫਿਰ ਜਦੋਂ ਸੰਨ 65 ਦੀ ਜੰਗ ਤੋਂ ਬਾਅਦ ਫਿਰ ਜੰਗ ਲੱਗੀ ਆ 1971 ਦੀ 71 ਦੀ ਜੰਗ ਦਾ ਮੈਨੂੰ ਪਤਾ ਉਹਦੇ 'ਚ ਤੁਹਾਡਾ ਮਤਲਬ ਇੰਨਾ ਅਸਲ 'ਚ ਗੱਲ ਇਹ ਨਹੀਂ ਪੁੱਛਣੀ ਸਿਰਫ ਇਹ ਪੁੱਛਣਾ ਤੁਹਾਡੇ ਖਿਆਲ ਦੇ ਮੁਤਾਬਕ ਉਸ ਜੰਗ ਦਾ ਰਿਜ਼ਲਟ ਕਿਉਂ ਇੱਦਾਂ ਨਿਕਲਿਆ ਜਿੱਦਾਂ ਮੁਲਕ ਅਲੱਗ ਹੋ ਗਏ ਸਾਡਾ ਹਿੱਸਾ ਸੀ ਉਹਦਾ ਜਿਹੜਾ ਰਿਜ਼ਲਟ ਨਿਕਲਿਆ ਨਾ ਜੀ ਉਹ ਇਹ ਸੀ ਵੀ ਮੁਜੀਬ ਰਹਿਮਾਨ ਨੇ ਆਪਣੇ 9 ਨੁਕਾਤ ਪੇਸ਼ ਕੀਤੇ ਸੀ 6 ਅੱਛਾ ਉਹ ਜਿਹਨਾਂ 'ਚੋਂ ਉਹ ਪੂਰੇ ਨਹੀਂ ਸੀ ਹੋ ਸਕਦੇ ਅੱਛਾ ਅਤੇ ਫਿਰ ਇਹਨਾਂ ਨੇ ਇਹ ਵੀ ਕਿਹਾ ਵੀ ਤੂੰ ਇਹ ਛੱਡ ਦੇ ਤੂੰ ਹਕੂਮਤ ਸਾਂਭ ਲਾ ਹਾਂਜੀ ਹੁਣ ਕਿਹਾ ਮੈਂ ਇੱਦਾਂ ਦੀ ਹਕੂਮਤ ਸਾਂਭਲੀ ਹਿੰਦੁਸਤਾਨ ਦੀ ਉਹਨੂੰ ਹੱਥ ਸੀ ਸਾਰਾ ਇੰਦਰਾ ਗਾਂਧੀ ਦਾ ਉਹ ਹੀ ਕਰਵਾ ਰਹੇ ਸੀ ਇਹ ਫਿਰ ਲੜਾਈ ਹੋ ਗਈ ਜਿਹਦੀ ਮੁਕਤੀ ਬਾਂਬਣੀ ਸੀ ਉਹ ਮੁਕਤੀ ਬਾਂਬਣੀ ਨਹੀਂ ਸੀ ਹਿੰਦੁਸਤਾਨ ਦੀ ਫੌਜ ਸੀਗੀ ਹਾਂਜੀ ਉਹ ਭੈਣ ਚੋਦ ਇਹ ਲੜਕੀਆਂ ਗਾਲ ਕੱਢ ਲਿੱਤਾ ਉਹ ਲੜਕੀਆਂ ਨੂੰ ਵੀ ਇਸਤੇਮਾਲ ਕਰਦੇ ਸੀ ਅਤੇ ਉੱਦਾਂ ਵੀ ਉਹ ਅਗਵਾ ਕਰਦੇ ਸੀ ਤਾਂ ਮਾਰਦੇ ਵੀ ਸੀਗੇ ਹਾਂਜੀ ਅਤੇ ਉਹ ਜਨਾਬ ਇਹ ਇਸੇ ਤੋਂ ਹੀ ਇਹ ਫਿਰ ਜਿਹੜੀ ਆਪਣੀ ਮਿਲਟਰੀ ਇਹ ਬਦਨਾਮ ਹੋ ਗਈ ਸੀ ਅੱਛਾ ਚਲੋ ਇਹ ਬਦਨਾਮ ਹੋਣ ਦੇ ਨਾਲ ਹੀ ਸਭ ਕੁਛ ਹੋਇਆ ਚਲੋ ਜੀ ਬਹੁਤ ਅੱਛਾ ਲੱਗਾ ਤੁਹਾਡੇ ਨਾਲ ਗੱਪਸ਼ਪ ਲਾ ਕੇ ਅਤੇ ਇਨਸ਼ਾਅੱਲਾ ਕਦੀ ਜ਼ਿੰਦਗੀ 'ਚ ਮੌਕਾ ਮਿਲਿਆ ਤਾਂ ਫਿਰ ਤੁਹਾਡੇ ਨਾਲ ਹੱਥ ਮਿਲਣ ਲਈ ਆਵਾਂਗੇ ਹੁਣ ਖਾਣਾ ਖਾ ਕੇ ਜਾਓਗੇ ਮੌਲਵੀ ਗੁਲਾਮ ਰਸੂਲ ਸਾਹਿਬ ਹੋਏ ਜੀ ਗੁੱਜਰ ਕੌਮ ਦੇ ਇਹ ਸਾਡੇ ਦਾਦੇ ਦੇ ਪੀਰ ਭਾਈ ਸੀ
ਇਹ ਹੁਣ ਇਹਨਾਂ ਨੇ ਆਪਣੀ ਉਹਨਾਂ ਦੀ ਮੈਂ ਸਟੋਰੀ ਉਹਨਾਂ ਦੀ ਜ਼ਬਾਨੀ ਸੁਣਾ ਦਿੰਦਾ। ਸਾਡੀ ਦਾਦੀ ਜਿਹੜੀ ਸੀ ਨਾ, ਇਹ 107-8 ਸਾਲ ਦੀ ਉਮਰ ਦੀ ਹੋ ਕੇ ਫੌਤ ਹੋਈ ਸੀ ਅਤੇ ਅਸਰ ਦੀ ਨਮਾਜ਼ ਦੇ ਤੀਸਰੀ ਰਕੂ ਸਜਦੇ ਗਈ ਨਾ, ਅਤੇ ਤੀਸਰੀ ਰਕਾਤ ਦੇ ਸਜਦਿਓ ਹੀ ਨਹੀਂ ਉੱਠੀ ਸੀ ਅਤੇ ਉਹਨ ਮੈਨੂੰ ਗੱਲ ਸੁਣਾਈ ਸੀ ਵੀ ਮੌਲਵੀ ਸਾਹਿਬ ਪੜ੍ਹਨੇ ਪੈ ਗਏ, ਜੇਲੇ ਪੜ੍ਹਨੇ ਪੈ ਗਏ ਤਾਂ 3 ਸਾਲ ਕੱਚੀ ਜਮਾਤ 'ਚ ਹੀ ਰਹੇ ਅਤੇ 3 ਸਾਲ ਮਾਸਟਰ ਨੇ ਮਾਰਨਾ ਬਥੇਰਾ, ਘਰ ਆਉਣਾ ਤਾਂ ਲਾਲੇ ਨੇ ਮਾਰਨਾ ਭਰਾਣਾ ਨਾ, ਉਹ ਦੁਨੀਆ ਹੀ ਇੱਦਾਂ ਦੀ ਸੀ ਉਦੋਂ। ਅੱਛਾ, ਜੇਲੇ ਇੱਦਾਂ ਮਾਰਨਾ ਤਾਂ ਉਹਨਾਂ ਨੇ ਇੱਕ ਦਿਨ ਮਾਸਟਰ ਨੇ ਜਿਹੜੀ ਖਾਣਾ ਖੜਿਆ ਸੀ ਨਾ ਸਕੂਲੇ ਖਾਣ ਨੂੰ, ਉਹ ਜੇਬ 'ਚ ਪਾ ਦਿੱਤਾ, ਜੇਬ 'ਚ ਪਾ ਕੇ ਅਤੇ ਕਿਹਾ ਸਕੂਲੋਂ ਕੱਢ ਦਿੱਤਾ ਵੀ ਮੁੜ ਕੇ ਨਾ ਆਈ ਸਕੂਲੇ, ਤੈਨੂੰ ਆਉਂਦਾ ਤਾਂ ਕੁਛ ਵੀ ਨਹੀਂ, 3 ਸਾਲ ਹੋ ਗਏ ਤੈਨੂੰ ਕੱਚੀ ਚੀਆਂ। ਮੌਲਵੀ ਸਾਹਿਬ ਇਹਨਾਂ ਦੇ ਲਾਗੇ ਹੁੰਦੀ ਇੱਕ ਬੇਈ ਚੱਲਦੀ ਸੀ, ਬੇਈ ਅਸੀਂ ਉਹਨੂੰ ਕਹਿੰਦੇ ਸੀ, ਜਿਹਦੇ ਉੱਥੋਂ ਚਸ਼ਮਾ ਇੱਕ ਨਿਕਲਦਾ ਸੀ ਅੱਧਾ ਉੱਧਰੋਂ ਫੁੱਟਦਾ ਸੀ ਉਹਦੇ, ਉਹ ਬੜੀ ਵੱਡੀ ਨਹਿਰ ਬਣ ਜਾਂਦੀ ਸੀ ਇੱਕ ਕਿਸਮ ਦੀ, ਉਹਦੇ ਦੁਆਲੇ ਉੱਗੇ ਸੀ ਬੈਂਤ ਦੇ ਦਰਖਤ। ਅੱਛਾ, ਜਿੱਦਾਂ ਯੂਕਲੈਪਟਸ ਨੇ ਇੱਦਾਂ ਦੇ, ਤਾਂ ਬੜੇ ਗੂੜੇ, ਤਾਂ ਮੌਲਵੀ ਸਾਹਿਬ ਉੱਥੇ ਬਹਿ ਕੇ ਤਾਂ ਰੋਈ ਜਾਣ। ਜੇਲੇ ਰੋਂਦੇ ਸੀ ਤਾਂ ਰੋਂਦਿਆਂ ਰੋਂਦਿਆਂ ਹੀ ਨਾ ਇੱਕ ਬਜ਼ੁਰਗ ਆਏ, ਉਹਨਾਂ ਨੇ ਆਣ ਜੇਲੇ ਬਾਲਿਆ ਅਤੇ ਉੱਥੇ ਜਾਵੇ ਕਹਿੰਦੇ, ਉੱਥੇ ਬਜ਼ੁਰਗ ਆਏ ਆ ਤਾਂ ਉਹ ਪੁੱਛਦੇ ਵੀ ਕਾਕਾ ਕਿਉਂ ਰੋਣਾ, ਉਹ ਬੜੀ ਮੁਸ਼ਕਿਲ ਨਾਲ ਉਹਨਾਂ ਨੇ ਚੁੱਪ ਕਰਾਇਆ, ਉਹਨਾਂ ਨੇ ਹਿਚਕੀ ਬੱਧੀ ਹੋਈ ਸੀ ਅਤੇ ਉਹ ਕਹਿੰਦੇ ਵੀ ਤੂੰ ਦੱਸ ਤਾਂ ਸਹੀ। ਉਹਨਾਂ ਨੇ ਕਿਹਾ ਜੀ ਵੀ ਘਰ ਜਾਣਾ ਲਾਲਾ ਮਾਰਦਾ, ਤਾਂ ਸਕੂਲੇ ਜਾਂਦਾ ਤਾਂ ਮਾਸਟਰ ਮਾਰਦੇ ਆ, 3 ਸਾਲ ਹੋ ਗਏ ਆ ਭਾਈ ਕੱਚੀ ਜੀ ਆ। ਕਹਿੰਦੇ ਲੈ ਇਹ ਕਿਹੜੀ ਗੱਲ ਆ, ਕਹਿੰਦੇ ਜੀ ਥੋੜ੍ਹੀ ਜਿਹੀ ਗੱਲ ਆ, ਰੋਜ਼ ਮੇਰੇ ਮੌਰ ਸੇਕ ਹੁੰਦੇ, ਕਹਿੰਦੇ ਮੂੰਹ ਅੱਡ, ਉਹਨਾਂ ਮੂੰਹ ਅੱਡਿਆ, ਉਹਨਾਂ ਲਾ ਮੁਬਾਰਕ ਮੂੰਹ 'ਚ ਪਾਇਆ। ਮੌਲਵੀ ਸਾਹਿਬ ਕਹਿੰਦੇ ਉਹੋ ਹੀ ਸਕਿੰਟ ਤਾਂ ਉਹੋ ਹੀ ਘੜੀ ਤਾਂ ਮੈਨੂੰ ਸਾਰੇ ਇਲਮ ਹਾਸਿਲ ਹੋ ਗਿਆ। ਮੈਂ ਜਨਾਬ ਅਤੇ ਉਹ ਤੁਰ ਪਏ ਤਾਂ ਮੈਂ ਦੌੜ ਕੇ ਜਾ ਕੇ ਤਾਂ ਉਹਨਾਂ ਨੇ ਲੱਤਾਂ 'ਚ ਜੱਫਾ ਮਾਰ ਦਿਆ, ਲੱਤਾਂ ਸੇਧ ਦੇ ਰਿਹਾ। ਮੈਂ ਕਿਹਾ ਜੀ ਫੇਰ ਕਿਤੇ ਜ਼ਰੂਰਤ ਪਈ ਤਾਂ ਫੇਰ, ਕਹਿੰਦੇ ਬੇਟਾ ਇੱਥੇ ਹੀ ਆ ਜਾਏ, ਉੱਥੇ ਹੀ ਮਿਲਦੇ ਰਹੇ। ਫਿਰ ਬਾਹਰ ਹਾਲ ਇੱਥੋਂ ਤਾਂ ਗੱਲ ਮੁੱਕੀ ਨਾ, ਇਸ ਪਿੰਡ 'ਤੇ ਹਮਲਾ ਕੀਤਾ ਸੀ, ਪਹਿਲੋਂ ਹੋਇਆ ਸੀ, ਆ ਮਾਸਟਰ ਮਨਜ਼ੂਰ ਨੇ ਬੈਠਾ ਸੀ ਇਹਨਾਂ ਦੇ ਪਿੰਡ 'ਤੇ ਸ਼ਾਮ ਨੂੰ ਮਗਰ ਵੇਲੇ, ਅਸੀਂ ਉੱਥੋਂ ਸਾਰਾ ਪਿੰਡ 2-3-4 ਪਿੰਡ ਦੌੜ ਗਏ, ਜਾ ਕੇ ਤਾਂ ਮੁਕਾਬਲਾ ਕੀਤਾ, ਉੱਥੋਂ ਇੱਕ ਸਿੱਖ ਮਾਰਿਆ, ਉਹ ਮਾਰਿਆ, ਆਹ ਸਾਡੇ ਫੁੱਫੀਦਾਰ ਭਾਈ ਹੈਗੇ ਇੱਥੇ ਬੈਠੇ, ਕੀ ਤਾਂ ਆਪਣੇ ਉਹ ਮਰ ਗਿਆ ਵਿਚਾਰੇ ਬੋਗਣਾ 'ਚ ਉਹਨਾਂ ਨੇ। ਅੱਛਾ, ਸਿੱਖ ਦੌੜ ਗਏ, ਜੇਲੇ ਦੌੜ ਗਏ ਤਾਂ ਫਿਰ ਜਨਾਬ ਇਹਨਾਂ ਨੇ ਇਹ ਕਠਾਣੇ ਰਾਤ ਨਿਕਲ ਕੇ ਤਾਂ ਇੱਥੇ ਆ ਗਏ ਆਲਮਪੁਰ ਕੋਟਲੇ। ਅਸੀਂ ਹੁਣ ਲੱਭਦੇ ਫਿਰੀਏ ਇਹਨਾਂ ਨੂੰ ਸਵੇਰ ਨੂੰ ਵੀ ਉਹ ਕਿੱਧਰ ਗਏ, ਇਹ ਲੱਭ ਹੈ, ਇੱਥੋਂ ਅਸੀਂ 10-12 ਮੁੰਡੇ ਗਏ ਸੀ ਆਪਣੇ ਪਿੰਡੋਂ, ਇਹ ਖੈਰ ਲੱਭ ਹੈ। ਉਹਨਾਂ ਚਿਰਾਂ ਨੂੰ ਇਹ 2 ਲਬਾਣੇ ਅਤੇ ਇੱਕ ਉਹ ਕੁੜੀ ਆਈ, ਉਹ ਇਹਨਾਂ ਨੇ ਉਹਨੇ ਬਰਛਾ ਇੱਦਾਂ ਸਿੱਧਾ ਮਾਰਿਆ ਲਬਾਣੇ ਨੇ, ਪਰ ਬੰਦੇ ਬਚ ਗਏ। ਅੱਛਾ, ਇਹ ਫਿਰ ਇਹੋ ਸ਼ਰੀਫ ਜਿਹੜਾ ਸੀ ਜਿਹਨੇ ਸਿੱਖ ਮਾਰਿਆ ਸੀ, ਇਹ ਦੌੜ ਕੇ ਜਾ ਕੇ ਤਾਂ ਬਰਛਾ ਮਾਰਿਆ ਅਤੇ ਉਹਦੇ ਇੱਥੇ ਲੱਗਾ, ਆ ਸ਼ਾਹ ਰੱਖਦੇ ਉਹ ਡਿੱਗ ਪਿਆ। ਅੱਛਾ, ਦੂਏ ਦੇ ਦੂਏ ਨੇ ਮਾਰ ਦਿੱਤਾ, ਉਹ ਮਰ ਗਿਆ, ਹੋਰ ਕੁੜੀ ਬਚੜੀ ਸੀ। ਕੁੜੀ ਜਿਹੜੀ ਸੀ ਉਹਨੂੰ ਇਹਨਾਂ ਨੇ ਕਿਹਾ ਵੀ ਤੈਨੂੰ ਅਸੀਂ ਕਹਿੰਦੇ ਕੁਛ ਨਹੀਂ, ਤੇਰੇ ਮਾਪਿਆਂ ਦੇ ਪਹੁੰਚਾ ਦਿੰਦੇ, ਲੇਕਿਨ ਉਹਨੇ ਕਹਿੰਦਿਆਂ ਖੂਹ ਛਾਲ ਮਾਰ ਦਿੱਤੀ, ਉਹ ਖੂਹ ਛਾਲ ਮਾਰ ਕੇ ਤਾਂ ਮਰ ਗਏ। ਏਦਾਂ ਹੋਈ ਤਾਂ ਅਸੀਂ ਵੀ ਇਹਨਾਂ ਲੈ ਕੇ ਆਪਣੇ ਪਿੰਡ ਆ ਗਏ ਸੀ। ਆਹ ਇੰਨਾ ਹੀ ਕਿੱਸਾ ਸੀ।